ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ PBC ਤੇ ਮੈਂ ਹਾਂ ਜਗਜੀਤ ਸਿੰਘ ਜੀਤਾ। ਜ਼ਬਰ ਤੇ ਜ਼ੁਲਮ ਦੇ ਖਿਲਾਫ ਜੋ ਕਿ ਜੇ ਆਪਾਂ ਗੱਲ ਕਰਦੇ ਹਾਂ ਸਿੱਖ ਕੌਮ ਦਾ ਇਤਿਹਾਸ, ਸਾਨੂੰ 10ਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਜਾਂ ਆਪਾਂ ਗੁਰੂ ਇਤਿਹਾਸ ਦੀ ਗੱਲ ਕਰੀਏ, ਜ਼ੁਲਮ ਦੇ ਅਗੇਂਸਟ ਜ਼ਾਲਮਾਂ ਦਾ ਨਾਸ਼ ਕਰਨ ਲਈ 5ਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ, 6ਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਪਹਿਨੀ ਤੇ ਨਾਲ ਜੰਗਾਂ ਯੁੱਧਾਂ ਲੜੀਆਂ। ਉਸ ਤੋਂ ਬਾਅਦ 10ਵੇਂ ਪਾਤਸ਼ਾਹ ਨੇ, ਉਹ ਤੋਂ ਬਾਅਦ ਖਾਲਸਾ ਪੰਥ ਸਿੱਖ ਰਾਜ ਆਇਆ। ਉਹਦੇ ਤੋਂ ਬਾਅਦ ਰਾਜ ਤੋਂ ਬਾਅਦ ਸਾਡਾ ਰਾਜ ਕਿਵੇਂ ਗਿਆ, ਉਸ ਤੋਂ ਬਾਅਦ 1947 ਦੇਸ਼ ਦੀ ਵੰਡ, ਉਹਦੇ ਤੋਂ ਬਾਅਦ ਕਈ ਮੋਰਚੇ ਲੱਗਦੇ ਨੇ। ਮੋਰਚਿਆਂ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ 20ਵੀਂ ਸਦੀ ਦੇ ਮਹਾਨ ਗੁਰਸਿੱਖ ਜਿਹੜੇ ਕਿ 1978 ਦੇ ਵਿੱਚ 13 ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਸਿੱਖ ਕੌਮ ਤਹਈਆ ਕਰਦੀ ਹੈ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੁੰਦਾ ਹੈ ਕਿ ਸਾਨੂੰ ਸਾਡਾ ਵੱਖਰਾ ਰਾਜ ਚਾਹੀਦਾ। ਰਾਜ ਭਾਗ ਦੀ ਲੜਾਈ ਜਦੋਂ ਜਦ ਚੱਲ ਰਹੀ ਹੈ, ਪਰ ਸਰਕਾਰਾਂ ਤਾਕਤਵਰ ਹੁੰਦੀਆਂ ਕਿਉਂਕਿ ਉਹਨਾਂ ਦੇ ਨਾਲ ਸਾਡੇ ਲੋਕ ਮਿਲੇ ਹੁੰਦੇ ਨੇ। ਸੋ ਅੱਜ ਜੇ ਗੱਲ ਆਪਾਂ ਕਰਦੇ ਹਾਂ 2024 ਦੇ ਵਿੱਚ, ਜਿਹੜਾ ਕਿ ਪਿਛਲੇ ਸਾਲ ਜਿਹੜਾ ਕਿ ਪੰਜਾਬ ਦੀ ਧਰਤੀ ਤੋਂ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਜਾਂਦਾ, ਭਾਈ ਅਮਰਤਪਾਲ ਸਿੰਘ ਖਾਲਸਾ ਉਹਨਾਂ ਦੇ ਨਾਂ, ਅਤੇ ਨਾਲ 2021 ਦੇ ਵਿੱਚ ਕਿਸਾਨੀ ਸੰਘਰਸ਼ ਫਸਲਾਂ ਦੇ ਨਾਲ ਨਸਲਾਂ ਦਾ ਨਾਅਰਾ ਭਾਈ ਦੀਪ ਸਿੰਘ ਸਿੱਧੂ ਨੇ ਦਿੱਤਾ। ਉਹਦੇ ਤੋਂ ਬਾਅਦ ਜੇ ਗੱਲ ਆਪਾਂ ਕਰੀਏ ਤਾਂ ਕਿਸਾਨੀ ਸੰਘਰਸ਼ ਹੁਣ ਫਿਰ ਇੱਕ ਵਾਰ ਦਿੱਲੀ ਨੂੰ ਕੂਚ ਕਰ ਰਿਹਾ ਸੀ ਕਿਉਂਕਿ ਉਸ ਵੇਲੇ ਸਰਕਾਰ ਨੇ ਵਾਅਦੇ ਕੀਤੇ, ਵਾਅਦਾ ਖਿਲਾਫੀ ਕੀਤੀ। ਪਰ ਪਿਛਲੇ ਦਿਨੀ ਇੱਕ ਨੌਜਵਾਨ ਸ਼ੁਭਕਰਨ ਸਿੰਘ, ਜਿਹਦੇ ਕਿ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹਦੇ ਸਿਰ ਦੇ ਪਿੱਛੇ ਗੋਲੀ ਮਾਰਦੀ ਹੈ, ਉਹਦੇ ਪਿੱਠ ਪਿੱਛੇ ਗੋਲੀ ਮਾਰਦੀ, ਉਹਦਾ ਕਤਲ ਕਰਦੀ ਆ, ਅਤੇ ਪ੍ਰੀਤਪਾਲ ਸਿੰਘ ਜਿਹੜਾ ਉਹਨੂੰ ਚੱਕ ਕੇ ਜਿਹੜਾ ਉਹ ਲੈ ਜਾਂਦੇ ਨੇ, ਉਹਦੀ ਕੁੱਟਮਾਰ ਕਰਦੇ ਨੇ ਰੋਹਤਕ ਦੇ ਹਸਪੀਟਲ ਦੇ ਵਿੱਚ। ਉਹ ਜਿਹੜਾ ਪਹਿਲਾਂ ਉਹਨੂੰ ਭਰਤੀ ਕੀਤਾ ਜਾਂਦਾ, ਮੁੜ ਕੇ ਉਹੀ ਨੌਜਵਾਨ ਜਿਹੜਾ ਮੁੜ ਕੇ ਹੁਣ ਉਹਨੂੰ ਬਿਕਰਮ ਸਿੰਘ ਮਜੀਠੀਏ ਹੋਣੀ ਆਪਣੇ ਰਸੂਖ ਵਰਤ ਕੇ ਪੰਜਾਬ ਦੀ ਸਰਕਾਰ, ਚੀਫ ਮਿਨਿਸਟਰ ਫੇਲ ਹੁੰਦਾ, ਉਹਨੂੰ ਪੰਜਾਬ 'ਚ ਲੈ ਕੇ ਆਉਂਦੇ ਨੇ। ਇਸ ਗੱਲ ਨੂੰ ਲੈ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਇੰਗਲੈਂਡ ਦੀ ਜੇ ਗੱਲ ਕਰਦੇ ਹਾਂ FSO ਦੇ ਬੈਨਰ ਥੱਲੇ ਇੱਥੇ ਇੱਕ ਮੁਜ਼ਾਹਰਾ ਭਾਰਤ ਦੀ ਸਰਕਾਰ ਦੇ ਅਗੇਂਸਟ ਜਿਹੜਾ ਇਹ ਰੱਖਿਆ ਗਿਆ। ਡਿਬਰੂਗੜ੍ਹ ਦੇ ਵਿੱਚ ਜਿਹੜਾ ਕਿ ਜ਼ਬਰਦਸਤੀ ਉਹਨਾਂ ਦੇ ਸਿੱਲਾਂ ਦੇ ਵਿੱਚ ਕੈਮਰੇ ਜਿਹੜੇ ਆ ਉਹ ਲਾਏ ਗਏ ਨੇ। ਇਸ ਰੋਹ ਨੂੰ ਲੈ ਕੇ ਪੰਜਾਬ 'ਚ ਵੱਖ-ਵੱਖ ਥਾਵਾਂ 'ਤੇ ਮੋਰਚੇ ਲੱਗੇ ਹੋਏ ਨੇ। ਇਸ ਗੱਲ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ। ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਆਪਾਂ ਭਾਰਤੀ ਹਾਈ ਕਮਿਸ਼ਨ ਦੇ ਅੱਗੇ ਆਏ ਆ ਜੀ? ਦੇਖੋ ਜੀ, ਇਹ ਜਿਹੜਾ ਜ਼ੁਲਮ ਹੈ ਇਹ ਹੁਣ ਦਾ ਨਹੀਂ ਆ, ਇਹ ਜ਼ੁਲਮ ਬਹੁਤ ਪੁਰਾਣਾ ਹੈ। ਪਰ ਇਹਨਾਂ ਜਿਹੜਾ ਹੁਣ ਪੰਜਾਬ ਦੀ ਗੌਰਮੈਂਟ, ਜਿਹਨਾਂ ਨੂੰ ਭਗਵੰਤ ਮਾਨ, ਜਿਹਨਾਂ ਨੂੰ ਲੋਕਾਂ ਨੇ ਇੱਥੋਂ ਫੋਨ ਕਰ ਕੇ ਅਸੀਂ ਵੀ ਕੀਤੇ ਵੀ ਅਸੀਂ ਇਹਨੂੰ ਚੁਣਨਾ ਵਾ, ਉਹਨੇ ਜਿੰਨਾ ਜ਼ੁਲਮ ਹੁਣ ਕੀਤਾ ਆ ਉਹ ਥਾਹ ਕਰ ਦਿੱਤਾ। ਜੇ ਭਾਈ ਅਮਰਤਪਾਲ ਸਿੰਘ ਇਹਨਾਂ ਨੇ ਗ੍ਰਿਫਤਾਰ ਕਰਨਾ ਸੀ ਨਾ, ਉਹਦੇ ਘਰੇ ਬੈਠਾ ਸੀ, ਕਰ ਸਕਦੇ ਸੀ। ਪਰ ਇਹਨਾਂ ਨੇ ਜਾਣ ਕੇ ਉਹੋ ਜਿਹਾ ਇੱਕ ਸਵਾਂਗ ਰਚਿਆ ਕਿ ਉਹਨਾਂ ਕੋਈ ਨਾ ਕੋਈ ਐਸਾ ਕੰਮ ਕਰ ਦਿੱਤਾ ਜੇ ਉਹਦੀ ਜਾਨ ਵੀ ਅਸੀਂ ਲੈ ਲਈਏ। ਪਰ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦਾ ਬਚਾਅ ਆ। ਫਿਰ ਜਦੋਂ ਪੇਸ਼ ਹੋ ਗਿਆ ਤਾਂ ਉਹਨੂੰ ਪੰਜਾਬ ਛੱਡ ਕੇ ਕਿੱਥੇ ਦੂਜਾ ਆਪਣਾ ਦੇਸ ਨਿਕਾਲਾ ਦੇ ਦਿੱਤਾ, ਅਤੇ ਉੱਥੇ ਵੀ ਅੱਜ ਉਹਨਾਂ 'ਤੇ ਜ਼ੁਲਮ ਹੋਣ ਡੇ ਆ। ਲੋਕਾਂ ਨੂੰ ਬੜਾ ਅਸੀਂ ਪਿੱਟੇ ਬਈ ਇਹ ਜਿਹੜਾ ਸਰਕਾਰ ਆ ਇਹ ਪਹਿਲੀਆਂ ਨਾਲੋਂ ਕਿਤੇ ਜ਼ਾਲਮ ਹੋਵੇਗੀ, ਪਰ ਲੋਕਾਂ ਨੇ ਨਹੀਂ ਮੰਨੀ। ਹੁਣ ਕੁੱਟ ਵੀ ਪੈਂਦੀ ਆ, ਮੀਡੀਆ ਖਰੀਦਿਆ ਹੋਇਆ, ਜਿਹੜੇ ਕੋਈ ਸਾਡੇ ਤੁਹਾਡੇ ਵਰਗੇ ਬੰਦੇ ਗੱਲ ਕਰਦੇ ਆ ਉਹਦੀਆਂ ਦੀ ਉਹ ਆਵਾਜ਼ ਪੰਜਾਬ 'ਚ ਜਾਣ ਨਹੀਂ ਦਿੰਦੇ। 5 ਮੋਰਚੇ ਪੰਜਾਬ 'ਚ ਲੱਗੇ ਹੋਏ ਨੇ। ਇੱਕ ਕਿਸਾਨਾਂ ਦਾ, ਇੱਕ 1.5 ਸਾਲ ਹੋ ਗਿਆ ਬੰਦੀ ਸਿੰਘਾਂ ਦਾ ਦਿੱਲੀ ਆਪਣੇ ਚੰਡੀਗੜ੍ਹ ਲੱਗਿਆ ਹੋਇਆ ਮੋਹਾਲੀ। ਤੀਜਾ ਮੋਰਚਾ ਭਾਈ ਅਮਰਤਪਾਲ ਸਿੰਘ ਦੇ ਮਾਤਾ ਜੀ ਹੁਣੀ ਸਿੰਘਾਂ ਦਾ ਡਿਬਰੂਗੜ੍ਹ ਵਾਲੇ ਹੋ ਗਿਆ। ਚੌਥਾ ਮੋਰਚਾ ਜਿਹੜਾ ਜਸਵੀਰ ਸਿੰਘ ਸਾਹਿਬ, ਦਾਦੂਵਾਲ ਹੋਣੀ, ਮੋਹਕਮ ਸਿੰਘ ਹੋਣੀ, ਭਗਵੰਤ ਮਾਨ ਦੀ ਜਿਹੜੀ ਕੋਠੀ ਦਾ ਘਰੋ ਕਰਨਾ। 5ਵਾਂ ਮੋਰਚਾ ਜਿਹੜਾ ਇੱਕ ਹੋਰ ਮੋਰਚਾ ਜਿਹੜਾ ਉਹਦੇ ਹੁਣ ਮੈਨੂੰ ਯਾਦ ਭੁੱਲ ਗਈ। 5 ਮੋਰਚੇ ਨੇ ਪੰਜਾਬ ਦੇ ਵਿੱਚ। ਜੇ ਆਪਾਂ ਗੱਲ ਕਰੀਏ ਤਾਂ ਲੋਕ ਜਾਣ ਕਿੱਥੇ, ਜਾਣਾ ਕਿੱਥੇ ਆ? ਇਹ ਸਾਡੀਆਂ ਗਲਤੀਆਂ, ਸਾਡੇ ਲੋਕਾਂ ਨੇ ਵੋਟਾਂ ਪਾਈਆਂ ਨੂੰ। ਉਹ 92 ਦੇ 92 ਜਿਹੜੇ ਇਹਨੂੰ 92 ਜਿਤਾਏ ਸੀ, ਉਹ ਮੂਕ ਦਰਸ਼ਕ ਬਣ ਕੇ ਹੋਏ ਦੇਖਣ ਡੇ ਆ। ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ। ਹੁਣ ਇਹਨਾਂ ਥੋੜ੍ਹਾ ਲੋਕਾਂ 'ਚ ਜਾਗਰੂਕਤਾ ਭਾਈ ਦੀਪ ਸਿੰਘ ਸਿੱਧੂ ਕਰਕੇ ਆਈ ਆ। ਉਹ ਲੋਕ ਇਹਨਾਂ ਨੂੰ ਪੁੱਛਦੇ, ਹੁਣ ਪਿੰਡਾਂ 'ਚ ਜਾਂਦੇ ਆ ਅਤੇ ਹੁਣ ਇਹ ਜਾਂਦੇ ਨੇ, ਮੂੰਹ ਲਗਾਉਂਦੇ ਫਿਰਦੇ ਆ। 5ਵਾਂ SKM ਦਾ ਮੋਰਚਾ ਸੀ ਜਿਹੜਾ। ਜੇ ਗੱਲ ਆਪਾਂ ਦੀਪ ਸਿੱਧੂ ਦੀ ਕਰਦੇ ਹਾਂ, ਇੱਥੇ ਭਾਈ ਅਵਤਾਰ ਸਿੰਘ ਖੰਡਾ ਨੌਜਵਾਨ ਅੱਜ ਉਹਨੇ ਇੱਥੇ ਸਾਰਿਆਂ ਨੂੰ ਮੂਹਰੇ ਹੋਣਾ ਸੀ। ਹਾਂਜੀ। ਨੌਜਵਾਨਾਂ ਦੀ ਮੌਤ ਹੀ ਕਿਉਂ ਹੁੰਦੀ ਆ? ਜਦੋਂ ਪੰਥ ਦੀ ਗੱਲ ਜਾਂ ਗਵਾਹੀ ਦੀ ਗੱਲ ਕਰਦੇ ਹਾਂ, ਆਪਾਂ ਇੱਕ ਸਵਾਲ ਤੇ ਬਣਦਾ ਹੈ, ਪੰਥ ਦੀ ਗੱਲ ਤੇ ਅਸੀਂ ਬਹੁਤ ਸਾਰੇ ਕਰਦੇ ਹਾਂ, ਉਹੀ ਨੌਜਵਾਨ ਕਿਉਂ ਜਾਂਦੇ ਨੇ ਕਿ ਜਿਨ੍ਹਾਂ ਤੋਂ ਜਿਹੜੇ ਅਗਵਾਈ ਕਰਦੇ ਨਾ ਜਾਂ ਲੀਡਰ ਕੁਆਲਿਟੀ ਹੁੰਦੀ ਲੀਡਰਸ਼ਿਪ ਦੀ। ਭਾਜੀ ਜਿਹੜਾ ਇਹਨਾਂ ਨੂੰ ਰੜਕਦਾ ਹੋਊਗਾ ਨਾ, ਉਹਨੂੰ ਪਤਾ ਵੀ ਇਹਨਾਂ ਦੀ ਅੰਦਰਲੇ ਭੇਤ ਜਾਣ ਗਿਆ, ਸਭ ਕੁਝ ਜਾਣ ਗਿਆ, ਉਹਨੂੰ ਸੋਝੀ ਆ ਗਈ ਆ, ਉਹ ਇਹਨਾਂ ਦੀ ਅੱਖ 'ਚ ਰੜਕਣਾ ਹੀ ਆ।
ਤੇ ਉਹਦਾ ਇਹਨਾਂ ਨੇ ਨੁਕਸਾਨ ਕਰਨਾ ਹੀ ਕਰਨਾ, ਚਾਹੇ ਜਿੱਦਾਂ ਮਰਜ਼ੀ, ਕਿਸੇ ਜ਼ਹਿਰ ਦੇ ਕੇ ਮਰਵਾ ਦੇਣ, ਚਾਹੇ ਇਹਨੂੰ ਉੱਦਾਂ ਮਰਵਾ ਦੇਣ, ਜਾਂ ਇੰਡੀਆ ਜਾਣ 'ਤੇ ਪਾਬੰਦੀਆਂ ਲਾ ਦੇਣ, ਕੁਛ ਵੀ ਤਰ੍ਹਾਂ ਕਰਨ, ਉਹਨੇ ਪਰਿਵਾਰ ਦਾ ਨੁਕਸਾਨ ਕਰ ਦੇਣ, ਉਹਨੂੰ ਡਰਾਉਂਦੇ ਆ, ਧਮਕਾਉਂਦੇ ਆ, ਜਾਂ ਉਹਨੂੰ ਪੈਸੇ ਨਾ ਖਰੀਦਣਾ ਚਾਹੁੰਦੇ, ਨਹੀਂ ਸੀਦਾ ਉਹਨੂੰ ਫਿਰ ਮਾਰ ਦਿੰਦੇ ਆ। ਬੋਲੇ ਸੋ ਨਿਹਾਲ। ਬੰਦੀ ਸਿੰਘ, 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 ਬੰਦੀ ਸਿੰਘ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ। ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ। ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ। ਅੱਜ ਅਸੀਂ ਸਾਰੀਆਂ ਜਥੇਬੰਦੀਆਂ, ਸਾਰੇ ਗੁਰਦੁਆਰਾ ਸਾਹਿਬ ਤੋਂ ਸੰਗਤਾਂ ਪਹੁੰਚੀਆਂ ਪੂਰੇ ਇੰਗਲੈਂਡ ਤੋਂ ਬਰਮਿੰਘਮ ਕੌਂਸਲੇਟ ਦੇ ਸਾਹਮਣੇ। ਇਹ ਜਿਹੜਾ ਸਾਡਾ ਅੱਜ ਰੋਸ ਮੁਜ਼ਾਹਰਾ ਹੈਗਾ, ਇਹ ਜਿਹੜਾ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਘੇਰਿਆ ਹੋਇਆ, ਉਹਨਾਂ ਤੇ ਤਸ਼ੱਦਦ ਹੋ ਰਿਹਾ, ਤੇ ਖਨੌਰੀ ਬਾਰਡਰ ਦੇ ਉੱਤੇ ਇੱਕ ਸਿੰਘ ਸ਼ਹੀਦ ਹੋ ਗਿਆ ਸੀ, ਹੁਣ ਤਾਂ 3 ਸਿੰਘ ਸ਼ਹੀਦ ਹੋ ਗਏ ਤੇ 100 ਤੋਂ ਉੱਤੇ ਜ਼ਖਮੀ ਹੋ ਗਏ। ਅਸੀਂ ਸਾਡੀ ਸਾਰੀ ਉਹਨਾਂ ਨਾਲ ਹਮਦਰਦੀ ਆ, ਤੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਚਾਹੁੰਦੇ ਹਾਂ ਅਸੀਂ ਕਿ ਜਿਹੜੀ ਹਰਿਆਣੇ ਦੀ ਸਰਕਾਰ ਦੇ ਮੁਲਾਜ਼ਮਾਂ ਨੇ ਆਣ ਕੇ ਇੱਥੇ ਹਮਲਾ ਕੀਤਾ ਸ਼ਾਂਤਮਈ ਕਿਸਾਨਾਂ ਦੇ ਉੱਤੇ, ਬੈਠਿਆਂ ਦੇ ਉੱਤੇ, ਉਹਨਾਂ ਦੇ ਟਰੈਕਟਰ ਭੰਨੇ ਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਸਾਰਿਆਂ ਦੇ ਉੱਤੇ ਮੁਕੱਦਮੇ ਦਰਜ ਕੀਤੇ ਜਾਣ, ਤਾਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ, ਜਾਂ ਤਾਂ ਉਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ, ਤੇ ਜਾਂ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਕੇ ਤਾਂ ਉਹਨਾਂ ਦਾ ਮੋਰਚਾ ਸਮਾਪਤ ਕਰਾਇਆ ਜਾਵੇ। ਸੋ ਜਿਹੜਾ ਉਹਨਾਂ ਦੇ ਨਿਹੱਤਿਆਂ ਦੇ ਉੱਤੇ ਜਿਹੜਾ ਤਸ਼ੱਦਦ ਹੋ ਰਿਹਾ ਹੈ, ਤੇ ਉਹਨਾਂ ਦੀ ਮੰਗ ਕੋਈ ਮੰਗੀ ਨਹੀਂ ਜਾ ਰਹੀ, ਤੇ ਨਾ ਹੀ ਪੰਜਾਬ ਦੀ ਸਰਕਾਰ ਉਹਨਾਂ ਦੀ ਕੋਈ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ, ਸਗੋਂ ਡਰਦੀ ਆ ਪੰਜਾਬ ਦੀ ਸਰਕਾਰ। ਚਾਹੀਦਾ ਤਾਂ ਇਹ ਸੀਗਾ ਵੀ ਕਿਸਾਨਾਂ ਨੂੰ, ਜਿਹੜੇ ਜ਼ਖਮੀ ਬੰਦੇ ਆ, ਉਹ ਬਹੁਤ ਸਾਰੇ ਹਾਲੇ ਉਹਨਾਂ ਨੇ ਹਰਿਆਣੇ ਦੇ ਹਸਪਤਾਲਾਂ ਵਿੱਚ ਰੱਖੇ ਹੋਏ ਆ, ਉਹ ਸਾਰੇ ਬੰਦੇ ਜਿਹੜੇ ਆ, ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਉੱਥੋਂ ਮੂਵ ਕਰਕੇ ਪੰਜਾਬ ਦੇ ਹਸਪਤਾਲਾਂ ਵਿੱਚ ਜਾਂ ਚੰਡੀਗੜ੍ਹ ਹਸਪੀਟਲ ਵਿੱਚ ਭੇਜਿਆ ਜਾਵੇ, ਜਿੱਥੇ ਉਹਨਾਂ ਦਾ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ। ਤੇ ਜਿਹੜੇ ਜਿੰਨਿਆਂ ਬੰਦਿਆਂ ਨੇ ਵੀ ਜਿਹੜੇ ਸਿਵਲ ਵਰਦੀ ਵਿੱਚ ਆਣ ਕੇ ਬੰਦਿਆਂ ਤੇ ਅਟੈਕ ਕਰਕੇ ਹਮਲੇ ਕੀਤੇ ਆ, ਉਹਨਾਂ ਸਾਰੇ ਬੰਦਿਆਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ, ਕਤਲ ਦਾ ਪਰਚਾ ਦਰਜ ਕੀਤਾ ਜਾਵੇ। ਸੋ ਜਿਹੜਾ ਹੰਝੂ ਗੈਸ ਉਹਨਾਂ ਨੇ ਸਿੱਟੀ ਆ, ਉਹ ਵੱਡੇ ਵੱਡੇ ਬੰਬ ਮਾਰ ਕੇ ਸਾਰੇ ਸਿੱਖਾਂ ਨੂੰ ਜ਼ਖਮੀ ਕੀਤਾ ਹੈਗਾ। ਸੋ ਇਹਦੀ ਅਸੀਂ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। MSP ਲਾਗੂ ਕਰੋ, MSP ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, MSP ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, MSP ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਰਿਹਾ ਕਰੋ, ਰਿਹਾ। ਹਲੋ ਜੀ, ਸਾਰੇ ਕਰਦੇ ਆ ਇੰਗਲਿਸ਼ ਚ ਜਿੱਦਾਂ ਮਰਜ਼ੀ ਖਿੱਚ ਲਓ। ਬੋਲੇ ਸੋ ਨਿਹਾਲ। We are gathered here today because for the last 70 years we have been persecuted by the murderous Indian state. The leaders of the Sikh nation have tried their best to get the rights from the Indian state. But instead of giving them rights, they are put in prison, they are killed, genocide being committed on the Sikh nation. There's no other way left. Sikh nation had enough. We are calling for our separate state called Khalistan. There's no... ਉਹ ਮੈਂ ਆਪਣੀ ਵੱਖਰੀ ਗੱਲ ਹੈ।
everything from the farmers' dispute and the Sikhs in prison, they are not being released because they have gone on a hunger strike in 2,500 miles from Punjab, in Dibrugarh. They said, either take us to a prison in Punjab or we are gonna die here, sacrifice ourselves by not eating or drinking anything. So they are, over a week ago, they are in hunger till death, or either to a prison in Punjab. But the authorities in Punjab or the Indian state is doing nothing to free them. And the farmers, this is their second protest. But 2 years ago, as everybody knows, they sat on the outsides of Delhi for over a year, where over 700 farmers sacrificed their lives. Before the Prime Minister of India, Mr. Modi, agreed that he will take back the black laws on farming. And he did that, and he also promised whatever the farmers are asking. But instead of fulfilling that promise to the farmers, they took it, Mr. Modi took it as a joke. He did nothing. He did not fulfill a single promise he made to the farmers. So the farmers have tried in the last 2 years to get what the Indian state, Mr. Modi, has promised. But instead of giving them, they didn't even take them seriously. So the farmers had no chance but to go on a second major protest, which you probably have seen in the last 2 weeks. Instead of letting them go on the highways to Delhi with their tractor and trolleys and cars and everything, they have blocked the roads with big spikes, concrete walls, barbed wire, anything they could find. And behind that, they have put the Indian Army and the police, which you probably have seen, have been shooting rubber bullets at first, then the real bullets. They have killed a Ban farmer who was peacefully protesting. Over the days or over the weeks, the Indian state at the Haryana and Punjab border has been firing smoke bombs at the farmers, blinding them, injuring them. 3 or 4 farmers had to give their lives because they cannot stand the stress there and the smoke. The smoke killed them. And the Indian authorities are, instead of peacefully letting the farmers pass to Delhi, which is their democratic right, which is the Constitution of India gives them the right to protest peacefully anywhere in India. That's what the farmers are trying to do. But instead of letting them peacefully into Delhi, they are treating them as an enemy state from another state who are like somebody is attacking India. They are the nationals, they are the citizens of India who feed India, whose families and sons protect the borders in the armies. Yet the Indian state is treating them like criminals, shooting at them smoke bombs, rubber bullets, real bullets, and they are doing that to disperse the farmers, to forget what Mr. Modi had promised 2 years ago. But the farmers are determined to have their rights or die there. They have no choice. If they come back to the Punjab or their fields, they will lose everything. They will have nothing left for their families. The Indian state is a compulsive liar and a murderer whose reputation worldwide has been ruined
by the lies and murdering Sikhs across the world. All the world now knows what sort of democratic state India really is. They are not democratic state, they are demon state, they are dictatorship state who want to keep the minorities as a prisoner just for work for them. Well, they fill the pockets of the mega rich allies, their partners, people from the cooperation. But the farmers have no choice. As you probably know, the brave farmers of Punjab, Haryana and UP, they will not back down. They will fight to the last breath to get the rights, or they will sacrifice themselves. So please, wherever you are listening, do your best to help the farmers get their rights so they can live like a peaceful citizens themselves. The fault lies with Indian state, the government of India and the Punjab government, which are playing in the hands of Mr. Modi. The farmers are on their own. They are looking to the worldwide community for justice and rightful rights. That's all I have to say at the moment. Thank you for listening. Bole so nihal, Sri Akal. ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਸੀ ਬੋਲਣਾ। ਸਾਰੇ ਛੱਡ 4-5 ਗੱਲ ਕਰ ਲਈਏ। ਕੋਈ ਆ ਲਿਆ ਫੜਾ ਯਾਰ ਬੋਲੀਏ 2 ਮਿੰਟ ਆ ਲਿਆ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, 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 ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਭਾਰਤ ਸਰਕਾਰ ਮੁਰਦਾਬਾਦ, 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 ਭਾਰਤ ਸਰਕਾਰ ਮੁਰਦਾਬਾਦ। Who is the terrorist? ਇੰਡੀਅਨ ਗਵਰਨਮੈਂਟ, Who is the terrorist? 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 ਇੰਡੀਅਨ ਗਵਰਨਮੈਂਟ, Who is the terrorist? Who is the terrorist? ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਦੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ। Who is the terrorist? ਇੰਡੀਅਨ ਗਵਰਨਮੈਂਟ, Who is the terrorist? ਇੰਡੀਅਨ ਗਵਰਨਮੈਂਟ। ਅੱਜ ਅਸੀਂ ਇੰਡੀਅਨ ਜਨਰਲ ਕੌਂਸਲੇਟ ਹੈ ਜੋ ਇੱਥੇ ਬਰਮਿੰਘਮ ਦੇ ਵਿੱਚ ਇਸ ਨੂੰ ਇਹ ਸੁਨੇਹਾ ਦੇਣ ਆਏ ਆ ਕਿ ਤੁਸੀਂ ਜਿਹੜਾ ਰਵੱਈਆ ਕਿਸਾਨਾਂ ਦੇ ਨਾਲ ਅਪਣਾਇਆ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਵਿੱਚ, ਉਹ ਇੱਕ ਬਹੁਤ ਹੀ ਇਹੋ ਜਿਹਾ ਤੁਹਾਡਾ ਕਾਲਾ ਕਾਰਨਾਮਾ ਆ ਕਿ ਜਿਹੜਾ ਕਿ ਤੁਹਾਡੇ ਲੋਕਤੰਤਰ ਦੀਆਂ ਧੱਜੀਆਂ ਉਡਾਉਂਦਾ। ਤੁਸੀਂ ਕਿਸਾਨਾਂ ਤੇ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾਣ ਵਾਸਤੇ ਚੱਲਦੇ ਜਿਨ੍ਹਾਂ ਨੇ ਪਾਏ ਸੀ, ਉਹਨਾਂ ਨੂੰ ਰੋਕਣ ਵਾਸਤੇ ਸਿੱਧੀਆਂ ਗੋਲੀਆਂ ਚਲਾ ਰਹੇ ਹੋ, ਉਹਨਾਂ ਤੇ ਅਥਰੂ ਗੈਸ ਛੱਡ ਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਦੇ ਫਲਸਰੂਪ 4 ਕਿਸਾਨ ਆਪਣੀ ਜਾਨ ਗਵਾ ਚੁੱਕੇ ਹਨ। ਪਰ ਸਾਡਾ ਤੁਹਾਨੂੰ ਇਹ ਸੁਨੇਹਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ। ਦੁਨੀਆ ਭਰ ਵਿੱਚ ਵਸਦੇ ਜਿੰਨੇ ਵੀ ਸਿੱਖ ਹਨ ਉਹ ਸਾਰੇ ਕਿਸਾਨਾਂ ਦੇ ਨਾਲ ਖੜੇ ਹਨ। ਕਿਸਾਨ ਭਾਵੇਂ ਸਿੱਖ ਹੋਣ ਜਾਂ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਦੀਆਂ ਆਰਥਿਕ ਮੰਗਾਂ ਜਿਹੜੀਆਂ ਕਿ ਹਰ ਪੱਖ ਤੋਂ ਜਾਇਜ਼ ਹਨ, ਉਹ ਆਪਣੀਆਂ ਆਰਥਿਕ ਹੱਕੀ ਮੰਗਾਂ ਵਾਸਤੇ ਜੋ ਸੰਘਰਸ਼ ਕਰ ਰਹੇ ਹਨ, ਉਹ ਸੰਘਰਸ਼ ਦਾ ਸਮੁੱਚੀ ਸਿੱਖ ਕੌਮ ਹਮਾਇਤ ਕਰਦੀ ਆ। ਜਿਹੜੇ ਸਾਡੇ ਭਰਾ 30 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹਨ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਜੱਗੀ ਜੌੜ, ਭਾਈ ਹਰਦੀਪ ਸਿੰਘ ਸ਼ੇਰਾ, ਭਾਈ ਰਮਨਦੀਪ ਸਿੰਘ ਬੱਗਾ,
ਜਿਨ੍ਹਾਂ ਨੇ ਸਿੱਖ ਕੌਮ ਦੇ ਦੁਸ਼ਟਾਂ ਦੋਖੀਆਂ ਨੂੰ ਸੋਧਣ ਵਾਸਤੇ ਯਤਨ ਕੀਤੇ ਔਰ ਕਾਮਯਾਬ ਹੋਏ ਅਤੇ 30 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹਨ। ਜਦ ਕਿ ਤੁਹਾਡਾ ਅਸਾਰ ਸਰਸੇ ਵਾਲਾ ਜਿਹੜਾ ਕਿ ਬਲਾਤਕਾਰ ਦੇ ਕੇਸਾਂ ਦੇ ਵਿੱਚ, ਕਤਲ ਦੇ ਕੇਸਾਂ ਵਿੱਚ ਉਮਰ ਕੈਦ ਕੱਟ ਰਿਹਾ, ਤੁਸੀਂ ਉਸ ਨੂੰ 10ਵੀਂ ਵਾਰ ਪੈਰੋਲ ਦੇ ਦਿੱਤੀ, ਜਦ ਕਿ ਸਾਡੇ ਇਹਨਾਂ ਸਿੱਖ ਯੋਧਿਆਂ ਨੂੰ ਪੈਰੋਲ ਤੱਕ ਨਹੀਂ ਤੁਸੀਂ ਦੇ ਰਹੇ ਇੱਕ ਮਿੰਟ ਦੀ ਵੀ। ਸੋ ਇਸ ਕਰਕੇ ਸਾਡਾ ਤੁਹਾਨੂੰ ਸੁਨੇਹਾ ਹੈ ਕਿ ਸਮੁੱਚੀ ਸਿੱਖ ਕੌਮ ਆਪਣੇ ਇਹਨਾਂ ਬੰਦੀ ਸਿੰਘਾਂ ਦੇ ਨਾਲ ਖੜੀ ਆ ਜਿਹੜੇ ਸਾਡੇ ਭਰਾ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ, ਜਿਹੜੇ ਭੁੱਖ ਹੜਤਾਲ 'ਤੇ ਹਨ। ਭਾਈ ਅਮਰਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਰੇ ਹੀ ਸਾਥੀ ਜਿਹੜੇ ਕਿ ਆਪਣੀ ਜੇਲ੍ਹ ਤਬਦੀਲੀ ਕਰਾਉਣ ਵਾਸਤੇ ਭੁੱਖ ਹੜਤਾਲ 'ਤੇ ਹਨ। ਸੋ ਅਸੀਂ ਸਾਰੇ ਉਹਨਾਂ ਦੇ ਨਾਲ ਹਾਂ ਔਰ ਜੋ ਤੁਸੀਂ ਅਤਿਆਚਾਰਾਂ ਦਾ ਇਹ ਸਿਲਸਿਲਾ ਆਰੰਭ ਕੀਤਾ ਉਸ ਦੀ ਅਸੀਂ ਵਿਰੋਧਤਾ ਕਰਦੇ ਹਾਂ, ਆਲੋਚਨਾ ਕਰਦੇ ਹਾਂ ਔਰ ਇਹ ਸਪਸ਼ਟ ਸਾਡਾ ਐਲਾਨ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਬੰਦੀ ਸਿੰਘਾਂ ਦੇ ਨਾਲ ਹਾਂ। ਭਾਈ ਜਗਤਾਰ ਸਿੰਘ ਹਵਾਰਾ ਵਰਗੇ ਯੋਧੇ ਸਿੱਖ ਕੌਮ ਦੇ ਨਾਇਕ ਹਨ ਅਤੇ ਨਾਇਕ ਹੀ ਰਹਿਣਗੇ। ਬੰਦੀ ਸਿੰਘ ਰਿਹਾ ਕਰੋ, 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 ਬੰਦੀ ਸਿੰਘ ਰਿਹਾ ਕਰੋ। ਕਿਸਾਨਾਂ ਦੇ ਅਤਿਆਚਾਰ ਬੰਦ ਕਰੋ, ਕਿਸਾਨਾਂ ਦੇ ਅਤਿਆਚਾਰ ਬੰਦ ਕਰੋ, ਕਿਸਾਨਾਂ ਦੇ ਅਤਿਆਚਾਰ ਬੰਦ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਬਰਮਿੰਘਮ ਦੇ ਵਿੱਚ ਭਾਰਤੀ ਕੌਂਸਲੇਟ ਦੇ ਸਾਹਮਣੇ ਇੰਗਲੈਂਡ ਭਰ ਤੋਂ ਸਾਰੀਆਂ ਹੀ ਪੰਥਕ ਜਥੇਬੰਦੀਆਂ ਅਤੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਸਾਹਿਬਾਨ ਜੋ ਅੱਜ ਉੱਥੇ ਭਾਰਤ ਦੀ ਹਿੰਦੂ ਤਵੀ ਸਰਕਾਰ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ ਗਿਆ ਔਰ ਉੱਥੋਂ ਦੀ ਹਰਿਆਣਾ ਦੀ ਖੱਟਰ ਸਰਕਾਰ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਉੱਥੇ ਸ਼ਹੀਦ ਕੀਤਾ ਗਿਆ ਔਰ ਨਾਲ ਹੀ ਭਾਈ ਅਮਰਤਪਾਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਜੋ NSA ਦੇ ਅਧੀਨ ਪੰਜਾਬ ਤੋਂ 2500 ਕਿਲੋਮੀਟਰ ਦੂਰ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ ਨਜ਼ਰਬੰਦ ਹਨ। ਉਹਨਾਂ ਨੇ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ ਪੰਜਾਬ ਦੇ ਵਿੱਚ ਜੇਲ੍ਹ ਸ਼ਿਫਟ ਕਰਨ ਦੇ ਵਾਸਤੇ ਭੁੱਖ ਹੜਤਾਲ ਰੱਖੀ ਹੋਈ ਆ। ਅੱਜ ਉਹਨਾਂ ਅਤੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਇੰਗਲੈਂਡ ਭਰ ਤੋਂ ਪਹੁੰਚੇ ਸਿੱਖ ਜਿਹੜੇ ਉਸ ਦੁਸ਼ਟ ਭਾਰਤੀ ਸਰਕਾਰ ਦੇ ਕੌਂਸਲੇਟ ਦੇ ਸਾਹਮਣੇ ਖੜੇ ਆ। ਅਸੀਂ ਉੱਥੋਂ ਦੀ ਭਾਰਤ ਦੀ ਉਸ ਮੋਦੀ ਸਰਕਾਰ ਅਤੇ ਨਾਲ ਹੀ ਪੰਜਾਬ ਦੀ ਉਸ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਸਿੱਧੀ ਚੇਤਾਵਨੀ ਦਿੰਦੇ ਆ ਕਿ ਉਹ ਕਿਸਾਨਾਂ ਦੇ ਉੱਤੇ ਅਤਿਆਚਾਰ ਬੰਦ ਕਰੇ। ਜਿੱਥੇ ਅੱਜ ਉਸ ਭਾਰਤ ਦੀ ਉਹ ਸਰਕਾਰ ਕਿਸਾਨਾਂ ਦੇ ਉੱਤੇ ਡਾਂਗਾਂ ਲਾਠੀਆਂ ਤੇ ਗੋਲੀਆਂ ਚਲਾ ਰਹੀ ਆ, ਉੱਥੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਉਹ ਵੀ ਅੱਜ ਕਿਸਾਨਾਂ ਦੇ ਨਾਲ ਦੋਗਲੀ ਨੀਤੀ ਬਣਾ ਰਹੀ ਆ। ਔਰ ਇੱਕ ਪਾਸੇ ਉਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਦੇ ਨਾਲ ਮੀਟਿੰਗਾਂ ਦੇ ਵਿੱਚ ਬੈਠ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚੋਂ ਸਮੁੱਚੇ ਇੰਟਰਨੈਟ ਬੰਦ ਕਰਕੇ ਔਰ ਨਾਲ ਜੋ ਉੱਥੇ ਨੌਜਵਾਨ ਦੇ ਮੱਥੇ ਦੇ ਵਿੱਚ ਸਿੱਧੀਆਂ ਗੋਲੀਆਂ ਮਾਰ ਕੇ ਉਹਨੂੰ ਉੱਥੇ ਕਤਲ ਕਰ ਦਿੱਤਾ ਗਿਆ, ਜਿਹਦਾ ਅਜੇ ਤੱਕ ਸੰਸਕਾਰ ਨਹੀਂ ਕੀਤਾ ਗਿਆ। ਔਰ ਭਗਵੰਤ ਮਾਨ ਦੀ ਸਰਕਾਰ ਔਰ ਭਗਵੰਤ ਮਾਨ ਦੇ ਵਿੱਚ ਇੰਨੀ ਵੀ ਹਿੰਮਤ ਨਹੀਂ ਪਈ ਕਿ ਉਸ ਹਰਿਆਣਾ ਦੀ ਜਿਹੜੀ ਹਿੰਦੂ ਤਵੀ ਖੱਟਰ ਦੀ ਸਰਕਾਰ ਆ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ। ਅੱਜ ਉੱਥੋਂ ਦੀਆਂ ਦੋਨਾਂ ਅਤੇ ਤਿੰਨੇ ਹੀ ਸਰਕਾਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੂਰੀ ਦੁਨੀਆ ਭਰ ਦੇ ਸਿੱਖ ਆਪਣੇ ਕਿਸਾਨਾਂ ਦੇ ਨਾਲ ਖੜੇ ਆ ਅਤੇ ਆਪਣੇ ਬੰਦੀ ਸਿੰਘ ਜਿਨ੍ਹਾਂ ਨੇ ਸਿੱਖ ਕੌਮ ਦੇ ਹੱਕਾਂ ਤੇ ਹਿੱਤਾਂ ਦੀ ਖਾਤਰ ਉਹ ਭਾਰਤ ਦੀਆਂ ਕਾਲ ਕੋਠੜੀਆਂ ਅੰਦਰ ਨਜ਼ਰਬੰਦ ਆ, ਉਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਆ। ਔਰ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅਗਰ ਸਾਡੇ ਕਿਸੇ ਵੀ ਸਿੰਘ ਦਾ ਨੁਕਸਾਨ ਹੋਇਆ ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਅਤੇ ਉੱਥੋਂ ਦੀ ਹਿੰਦੂ ਤਵੀ ਮੋਦੀ ਸਰਕਾਰ ਜ਼ਿੰਮੇਵਾਰ ਹੋਏਗੀ। ਉੱਥੋਂ ਦੀਆਂ ਸਰਕਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜੇ ਅੱਜ ਕਿਸਾਨਾਂ ਦੇ ਉੱਤੇ ਡਾਂਗਾਂ ਚਲਾ ਰਹੇ ਆ, ਨੌਜਵਾਨਾਂ ਦੇ ਉੱਤੇ NSA ਲਾ ਕੇ ਜੇਲ੍ਹਾਂ 'ਚ ਸੁੱਟ ਰਹੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਗੱਲ ਸਮਝ ਲੈਣੀ ਚਾਹੀਦੀ ਆ
ਕਿ ਬਹੁਤ ਵੱਡੀਆਂ ਸਰਕਾਰਾਂ ਇੱਥੇ ਆਈਆਂ, ਬਹੁਤ ਸਰਕਾਰਾਂ ਗਈਆਂ ਸਿੱਖਾਂ ਨੂੰ ਖਤਮ ਕਰਨ ਦੇ ਵਾਸਤੇ। ਅੱਜ ਉਹ ਸਰਕਾਰਾਂ ਦਾ ਨਾਮੋ ਨਿਸ਼ਾਨ ਮਿਟ ਗਿਆ। ਸਿੱਖ ਕੌਮ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਵਿਚਰ ਰਹੀ ਆ। ਔਰ ਉੱਥੋਂ ਦੀ ਅੱਜ ਮੀਡੀਆ ਦੇ ਦੁਆਰਾ ਅਸੀਂ ਧੰਨਵਾਦ ਕਰਦੇ ਹਾਂ ਕਿ ਅੱਜ ਇੰਗਲੈਂਡ ਦਾ ਮੀਡੀਆ ਵੀ ਸਾਰਾ ਇੱਥੇ ਪਹੁੰਚਿਆ ਹੋਇਆ। ਔਰ ਮੀਡੀਆ ਦੇ ਰਾਹੀਂ ਪੰਜਾਬ ਭਰ ਦੇ ਵਿੱਚ ਸਾਰੇ ਅਸੀਂ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦੇ ਹਾਂ, ਵੀਰੋ ਆਪਾਂ ਨੂੰ ਵੀ ਇਹ ਗੱਲ ਚੰਗੀ ਤਰ੍ਹਾਂ ਪਤਾ ਕਿ 1947 ਤੋਂ ਬਾਅਦ ਲਗਾਤਾਰ ਅਸੀਂ ਮੁਜ਼ਾਹਰੇ ਕਰ ਰਹੇ ਹਾਂ, ਧਰਨੇ ਲਾ ਰਹੇ ਹਾਂ ਆਪਣਾ ਇਨਸਾਫ ਲੈਣ ਦੇ ਵਾਸਤੇ। ਇਨਸਾਫ ਸਾਨੂੰ ਸਰਕਾਰਾਂ ਕੋਲੋਂ ਮਿਲਣਾ ਨਹੀਂ, ਜਿਹੜੀਆਂ ਸਰਕਾਰਾਂ ਸਾਡੇ ਖੂਨ ਦੀਆਂ ਪਿਆਸੀਆਂ ਸਿੱਖਾਂ ਦਾ ਕਤਲੇਆਮ ਸਰਕਾਰਾਂ ਨੇ ਕੀਤਾ, ਉਹ ਭਲਾ ਇਨਸਾਫ ਸਿੱਖ ਕੌਮ ਨੂੰ ਕਿੱਥੋਂ ਦੇਣਗੀਆਂ। ਸੋ ਇਹਦਾ ਇੱਕੋ ਇੱਕ ਹੱਲ ਹੈ, ਉਹ ਹੈ ਖਾਲਸਾ ਰਾਜ ਖਾਲਿਸਤਾਨ। ਸੋ ਅਸੀਂ ਉੱਥੋਂ ਦੇ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਗਏ ਤੇ ਉਹਨਾਂ ਨੂੰ ਰੋਕਣ ਦੇ ਲਈ ਉੱਥੋਂ ਦੀਆਂ ਦੂਸਰੇ ਜਿਹੜੀਆਂ ਸੈਂਟਰ ਜਾਂ ਉੱਥੋਂ ਦੂਜੀ ਸਟੇਟ ਦੀਆਂ ਸਰਕਾਰਾਂ ਸੀ, ਉਹਨਾਂ ਨੇ ਉੱਥੇ ਕੰਕਰੀਟ ਦੇ ਬਾਰਡਰ ਬਣਾ ਕੇ ਉਹਨਾਂ ਨੂੰ ਉੱਥੇ ਰੋਕ ਦਿੱਤਾ ਗਿਆ। ਪਰ ਅਸੀਂ ਉੱਥੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹਾਂ, ਉਹ ਦਿੱਲੀ ਜਾਣ ਦੀ ਲੋੜ ਨਹੀਂ ਕਿਸਾਨੋਂ, ਉਹਨਾਂ ਨੇ ਪੱਕੇ ਹੀ ਬਾਰਡਰ ਉੱਥੇ ਲਾ ਦਿੱਤੇ ਆ। ਤੇ ਇੱਧਰਲੇ ਪੰਜਾਬ ਵਾਲੇ ਪਾਸੇ ਖਾਲਿਸਤਾਨ ਦੇ ਝੰਡੇ ਲਾ ਦਿਓ ਤਾਂ ਕਿ ਪੂਰੀ ਦੁਨੀਆ ਤੁਹਾਡੇ ਨਾਲ ਖੜੀ ਆ। ਇਨਸਾਫ ਸਾਨੂੰ ਮਿਲਣਾ ਨਹੀਂ। ਪਿਛਲੇ ਸਾਲ ਪਹਿਲਾਂ ਵੀ 2 ਸਾਲ ਮੋਰਚੇ ਲੱਗੇ, ਕੋਈ ਇੱਕ ਪ੍ਰਾਪਤ ਨਹੀਂ ਹੋਈ। 600-700 ਦੇ ਕਰੀਬ ਜਿਹੜਾ ਸਾਡਾ ਉੱਥੇ ਕਿਸਾਨ ਆ, ਉਹਨਾਂ ਨੂੰ ਗੋਲੀਆਂ ਮਾਰ ਕੇ ਸਰਕਾਰ ਨੇ ਸ਼ਹੀਦ ਕੀਤਾ। ਸੋ ਇਸ ਕਰਕੇ ਇੱਕੋ ਇੱਕ ਸਦੀਵੀ ਹੱਲ ਆ, ਉਹ ਹੈ ਖਾਲਿਸਤਾਨ। ਸੋ ਖਾਲਸਾ ਰਾਜ ਖਾਲਿਸਤਾਨ ਦੀ ਪ੍ਰਾਪਤੀ ਵਾਸਤੇ ਆਪਾਂ ਸਾਰੇ ਇਕਜੁੱਟ ਹੋਈਏ। ਔਰ ਜੋ ਭਾਰਤ ਦੀ ਹਿੰਦੂ ਤਵੀ ਸਰਕਾਰ ਵੱਲੋਂ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ, ਉਹਨੂੰ ਆਪਾਂ ਕਬਜ਼ੇ ਨੂੰ ਭਾਰਤ ਦੇ ਵਿੱਚੋਂ ਕਬਜ਼ੇ ਵਿੱਚੋਂ ਛਡਾਉਣ ਦੇ ਲਈ ਜਿਹੜੀਆਂ ਵੀ ਵਿਦੇਸ਼ਾਂ ਵਿੱਚ ਜਾਂ ਉੱਥੇ ਪੰਜਾਬ ਦੇ ਅੰਦਰ ਖਾਲਸਾ ਰਾਜ ਖਾਲਿਸਤਾਨ ਦੇ ਵਾਸਤੇ ਜਥੇਬੰਦੀਆਂ ਜੂਝ ਰਹੀਆਂ, ਉਹਨਾਂ ਦਾ ਆਪਾਂ ਸਾਰੇ ਡਟ ਕੇ ਸਾਥ ਦਈਏ। ਫਿਰ ਇੱਕ ਵਾਰੀ ਦੋਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਆ ਕਿ ਪੂਰੀ ਦੁਨੀਆ ਭਰ ਦੇ ਸਿੱਖ ਜਿਹੜੇ ਆ ਉਹ ਆਪਣੇ ਕਿਸਾਨਾਂ ਦੇ ਨਾਲ ਔਰ ਬੰਦੀ ਸਿੰਘਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ ਹੈ ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ। ਕਿਸਾਨਾਂ ਤੇ ਅਤਿਆਚਾਰ, ਕਿਸਾਨਾਂ ਤੇ ਅਤਿਆਚਾਰ। ਬੰਦੀ ਸਿੰਘ, ਬੰਦੀ ਸਿੰਘ। ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਭਾਰਤ ਸਰਕਾਰ, ਭਾਰਤ ਸਰਕਾਰ, ਭਾਰਤ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਦੀਸ਼ ਜੀ ਸਿੰਘ ਜੀ ਆ ਜਾਓ, ਜਨ ਵੀ ਪਹਿਲਾਂ ਨੇੜੇ ਆ ਜਾਓ। ਗੁਰਦੁਆਰਾ ਸਾਰਿਆਂ ਨੂੰ ਬੇਨਤੀ ਕਰ ਦਿਓ। ਇਹ ਮੈਂ ਫੜ ਲੈਣਾ ਸਰ, ਉਹ ਫਿਰ ਥੋੜੀ ਸੌਖ ਰਹਿੰਦੀ ਬੰਦੇ ਦਿੱਤਾ ਜਾਊਗਾ। ਆ ਜਾਓ। ਹਾਂਜੀ ਭਾਈ ਹਰਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਸੋ ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨ ਮੋਰਚਾ ਉਹਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਜਿਹੜੇ ਸਿੱਖ ਰਾਜ ਦੀ ਗੱਲ ਪੰਜਾਬ ਦੇ ਲੋਕ ਕਰਦੇ ਸੀ, ਅੱਜ ਸਾਰੇ ਭਾਰਤ ਦੇ ਵਿੱਚ ਉਹ ਗੱਲ ਚੱਲ ਪਈ ਆ ਕਿ ਖਾਲਸਾ ਰਾਜ ਹੋਊਗਾ ਤੇ ਉੱਥੇ ਕੋਈ ਭੁੱਖਾ ਨਹੀਂ ਮਰੂਗਾ ਤੇ ਧੱਕਾ ਨਹੀਂ ਹੋਊਗਾ। ਇਸ ਤਰ੍ਹਾਂ ਦਾ ਜੋ ਉਹਨਾਂ ਨੇ ਆ ਜੋ ਪ੍ਰਤੀਕਰਮ ਉਹਨਾਂ ਨੇ ਦਿਖਾਇਆ, ਇਹ ਬਗਾਨੀਆਂ ਸਰਕਾਰਾਂ ਵੀ ਦਿਖਾਉਣੀਆਂ ਹੈਗੀਆਂ। ਪਿਛਲੇ ਕੁਝ ਸਾਲ ਉੱਥੇ ਕਿਸਾਨ ਰਹਿ ਕੇ ਆਏ ਸੀ, ਉਹਨਾਂ ਨੇ ਉੱਥੇ ਕੋਈ ਨੁਕਸਾਨ ਨਹੀਂ ਕੀਤਾ, ਸ਼ਾਂਤਮਈ ਢੰਗ ਨਾਲ ਬੈਠੇ ਰਹੇ। ਇਲਾਕੇ ਦੇ ਲੋਕਾਂ ਨੂੰ ਕਿਸੇ ਨੂੰ ਭੁੱਖਾ ਨਹੀਂ ਰਹਿਣਾ ਤਾਂ ਵਧੀਆ ਪ੍ਰਸ਼ਾਦਾ ਛਕਾਉਂਦੇ ਰਹੇ। ਉਹ ਲੋਕ ਜਦੋਂ ਉੱਥੋਂ ਆਉਣ ਲੱਗੇ, ਕਿਸਾਨ ਮਹਿਸੂਸ ਕਰਦੇ ਵੀ ਇਹ ਨਾ ਜਾਣ ਇੱਥੋਂ, ਇਹ ਲੋਕ ਇੱਥੇ ਬੈਠੇ ਰਹਿਣ। ਪਰ ਐਤਕੀ ਉਹਨਾਂ ਨੇ ਇਹੋ ਜਿਹਾ ਕੰਮ ਕਰਕੇ ਵਿਖਾਇਆ ਵੀ ਜਿਸ ਤਰ੍ਹਾਂ ਦਿੱਲੀ ਨੂੰ ਢਾਉਣ ਚੱਲੇ ਹੁੰਦੇ ਆ ਕਿਸਾਨ, ਨਿਹੱਤੇ ਕਿਸਾਨ ਆ, ਕੋਲ ਕੁਛ ਨਹੀਂ ਗਾ। ਅੱਗੇ ਵੀ ਉੱਥੇ ਬੈਠੇ ਰਹੇ ਆ ਸਾਲ ਡੇਢ ਸਾਲ, ਤੇ ਜੇ ਉਹਨੂੰ ਚੁੱਪ ਉੱਥੇ ਜਾ ਕੇ ਬਹਿਲਣ ਦਿੰਦੇ ਕੋਈ ਮਾੜੀ ਗੱਲ ਨਹੀਂ ਸੀ। ਪਰ ਉਹ ਮੋਦੀ ਸਰਕਾਰ ਦੇ ਜਿਹੜਾ ਢਾਉਣ 'ਚ ਕੀਲਾ ਅੜਿਆ ਨਾ ਕਿ ਇਹਨਾਂ ਨੂੰ ਸਬਕ ਸਿਖਾਉਣਾ ਆ, ਉਹ ਚੀਜ਼ ਨੂੰ ਲੈ ਕੇ ਉਹਨਾਂ ਨੇ ਜਿੱਦ ਕਰ ਰਹੇ ਆ, ਜਿੱਦਾਂ ਨਿਆਣੇ ਜਿੱਦ ਕਰਦੇ ਹੁੰਦੇ ਆ। ਜੇ ਉਹ ਕਿਸਾਨ ਚੱਲੇ ਆ, ਜੇ ਉਹਨਾਂ ਬਹਿ ਗਏ ਆ, ਤੇ ਜੇ 10-20 ਮੀਲ ਗਾਂ ਜਾ ਕੇ ਬਹਿ ਜਾਣਗੇ ਤਾਂ ਉੱਥੇ ਕੀ ਨੁਕਸਾਨ ਹੋ ਚੱਲਿਆ। ਅਹਿਸਾਸ ਕਰਾ ਰਹੇ ਆ, ਪਰ ਇਹ ਗੱਲ ਮਾੜੀ ਨਹੀਂ ਵਧੀਆ ਵੀ ਹੋ ਰਹੀ ਆ।
ਜਿਹੜੇ ਲੋਕ ਢਿੱਲੇ ਮੱਠੇ ਸੀਗੇ ਉਹਨਾਂ ਨੂੰ ਮੁੜ ਸੁਰਤ ਆ ਗਈ ਆ ਵੀ ਇਹ ਲੋਕਾਂ ਦੇ ਨਾਲ ਰਹਿ ਕੇ ਗੁਜ਼ਾਰਾ ਨਹੀਂ। ਸਾਰੀਆਂ ਸਟੇਟਾਂ ਕਹਿ ਰਹੀਆਂ, ਮੋਸਟ ਸਟੇਟਾਂ ਕਹਿ ਰਹੀਆਂ ਕਿ ਜਿਹੜਾ ਖਾਲਸਾ ਰਾਜ ਹੋਊਗਾ ਉਹ 'ਚ ਅਸੀਂ ਸੁਰੱਖਿਆ ਤੇ ਉਹ 'ਚ ਚੰਗੀ ਰੋਟੀ ਖਾਵਾਂਗੇ। ਹੁਣ ਜੇ ਸੋਚਿਆ ਜਾਵੇ ਇੱਕ ਮਹਾਰਾਜ ਜਿਹੜੀ ਕਲਾ ਵਰਤੀ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹਨੇ ਥੋੜ੍ਹੇ ਦਿਨਾਂ ਵਿੱਚ ਇੰਨੀ ਚੜ੍ਹਤ ਹੋ ਗਈ। ਜੇ ਆਪਾਂ ਭਰੋਸਾ ਰੱਖੀਏ ਗੁਰੂ ਸਾਹਿਬ ਦੇ ਉੱਤੇ, ਜੇ ਗੁਰੂ ਮਹਾਰਾਜ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੁਛ ਹੀ ਮਹੀਨਿਆਂ ਦੇ ਵਿੱਚ ਇੰਨੀ ਚੜ੍ਹਤ ਹੋ ਗਈ, ਜੇ ਤੋਂ ਕੰਬਣ ਲੱਗ ਪਈ ਸਰਕਾਰ ਵੀ ਪਤਾ ਨਹੀਂ ਹੁਣ ਕੀ ਤੂਫਾਨ ਆ ਜਾਣਾ। ਹਾਲਾਂਕਿ ਉਹਨੇ ਕੋਈ ਗੱਲ ਨਾ ਖਾਲਸਤਾਨ ਦੀ ਕੀਤੀ, ਨਾ ਉਹਨੇ ਕੋਈ ਕਰੜੀ ਗੱਲ ਕੀਤੀ, ਸਿਰਫ ਨਸ਼ੇ ਛਡਾ ਰਿਹਾ ਸੀ ਤੇ ਸਿੱਧੇ ਪਾਸੇ ਲਾ ਰਿਹਾ ਸੀਗਾ। ਉਹ ਦੇਖ ਨੂੰ ਉਹ ਗੱਲ ਨੂੰ ਦੇਖ ਕੇ ਸਰਕਾਰ ਹੀ ਨੇ ਬੁਖਾ ਗਈ ਕਿ ਕੋਈ ਪਤਾ ਨਹੀਂ ਲੱਗ ਰਿਹਾ ਕੀਤਾ ਕੀ ਜਾਵੇ। ਚੱਕ ਕੇ ਉਹਨੂੰ ਡੁਬਰਗੇਲ ਜੇਲ੍ਹ ਭੇਜ ਦਿੱਤਾ, ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਸਿਰਫ ਕਾਲੇ ਪਾਣੀਆਂ ਭੇਜਦੇ ਹੁੰਦੇ ਸੀਗੇ। ਅੱਜ ਉਹ ਕਾਲੀਆਂ ਪਾਣੀਆਂ ਵਾਲਾ ਨੇ ਮੁੜ ਕੇ ਗੱਲ ਦੁਹਰਾ ਕੇ ਰੱਖ ਦਿੱਤੀ। ਆਪਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ। ਅੱਜ ਜੇ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਨਾਲ ਦੇ ਸਿੰਘਾਂ ਨੇ ਭੁੱਖ ਹੜਤਾਲ ਕੇ ਉਹਨਾਂ ਕੋਈ ਗਲਤ ਕੰਮ ਨਹੀਂ ਕੀਤਾ, ਉਹਨਾਂ ਦੀ ਜਾਇਜ਼ ਮੰਗਿਆ ਵੀ ਸਾਨੂੰ ਸਾਡੇ ਇਲਾਕੇ ਵਿੱਚ ਪੰਜਾਬ ਵਿੱਚ ਇੱਥੋਂ ਸ਼ਿਫਟ ਕਰ ਦਿੱਤਾ ਜਾਵੇ। ਉਸ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਵੀ ਹੋਰ ਵੀ ਕਾਫੀ ਥਾਵਾਂ 'ਤੇ ਜਿਹੜੀ ਭੁੱਖ ਹੜਤਾਲ ਸ਼ੁਰੂ ਹੋ ਗਈ ਆ, ਪਰ ਉਹਨਾਂ ਨੂੰ ਕੋਈ ਫਰਕ ਨਹੀਂਗਾ। ਜਿੰਨੇ ਕਿਤੇ ਮਰਦੇ ਮਰ ਜਾਣ, ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਪਰ ਆਪਾਂ ਡਟ ਕੇ ਸਪੋਰਟ ਕਰਨੀ ਚਾਹੀਦੀ ਆ। ਜੇ ਆਪਾਂ ਰੌਲਾ ਪਾਵਾਂਗੇ ਤੇ ਜੇ ਬੱਚਾ ਰੋਂਦਾ ਨਹੀਂ ਤੈਨੂੰ ਮਾਂ ਵੀ ਦੁੱਧ ਨਹੀਂ ਦਿੰਦੀ, ਜੇ ਆਪਾਂ ਦਵਾਈ ਨਹੀਂ ਪਾਵਾਂਗੇ ਤੇ ਇਹ ਬਾਹਰ ਜਿਹੜੀ ਗੱਲ ਬਾਹਰ ਨਿਕਲੂਗੀ ਨਹੀਂ। ਪਰ ਉਹਨਾਂ ਕੋਲ ਜਿਹੜਾ ਇਨਸਾਫ ਵਾਲੀ ਗੱਲ ਉਹ ਤਾਂ ਬਿਲਕੁਲ ਆਪਾਂ ਭੁੱਲ ਜਾਈਏ। ਜਿਹੜਾ ਕੁੱਟਦਾ ਹੁੰਦਾ ਉਹ ਇਨਸਾਫ ਨਹੀਂ ਦਿੰਦਾ ਹੁੰਦਾ। ਇਨਸਾਫ ਉਹਨਾਂ ਨੇ ਕੀ ਦੇਣਾ, ਪਰ ਘੱਟੋ ਘੱਟ ਬਾਹਰ ਦੇ ਮੁਲਕਾਂ ਦੇ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਸਿੱਖਾਂ ਨਾਲ ਉੱਥੇ ਕੀ ਹੋ ਰਿਹਾ। ਉਸੇ ਗੱਲ ਦੀ ਕੜੀ ਜਿਹੜੀ ਹੁਣ ਅਮਰੀਕਾ ਤੇ ਕੈਨੇਡਾ ਵਿੱਚ ਜੋ ਕੁਛ ਹੋਇਆ, ਮਤਲਬ ਉਹ ਗੱਲ ਦੇ ਨਾਲ ਤੂਫਾਨ ਲਿਆ ਕੇ ਦੱਸਤਾ। ਜੇ ਹੁਣ ਆਪਾਂ ਦੀ ਗੱਲ ਕਰ ਲਈਏ, ਹੁਣ ਗੱਲ ਚੱਲ ਰਹੀ ਆ, ਜੇ ਹੁਣ ਆ ਵੋਟਾਂ ਕਰਵਾ ਰਹੇ ਆ ਸਿੰਘ, ਉਹ 2020 ਕੀ ਮਾੜਾ ਕੰਮ ਕਰ ਰਹੇ ਆ, ਵਧੀਆ ਗੱਲ ਕਰ ਰਹੇ ਆ। ਇਹ ਦੇਖ ਲੈਣਾ ਕਰੀ ਪਤਾ ਲੱਗ ਜੂ ਨਾ ਵੀ ਕਿੰਨੇ ਕੁ ਲੋਕ ਜਿਹੜੇ ਖਾਲਸਾ ਚਾਹੁੰਦੇ ਆ। ਜੇ ਉਹ ਇਸ ਗੱਲ ਨੂੰ ਵੇਖ ਕੇ ਮੈਂ ਕਹਿੰਦਾ ਇੱਕ ਗੱਲ ਵਧੀਆ ਇਹ ਹੋ ਰਹੀ ਆ ਕਿ ਜਿਹੜੀਆਂ ਦੂਜੀਆਂ ਸਟੇਟਾਂ ਦੇ ਲੋਕ ਸੀਗੇ ਜਿਹੜੇ ਸਿੱਖਾਂ ਨੂੰ ਅੱਤਵਾਦੀ ਕਹਿੰਦੇ, ਮਾੜੇ ਕਹਿੰਦੇ ਸੀਗੇ, ਅੱਜ ਉਹ ਕਹਿ ਰਹੇ ਆ ਵੀ ਖਾਲਸਾ ਰਾਜ ਆ ਜਾਵੇ। ਅਸੀਂ ਵੀ ਚਾਹੁੰਦੇ ਸਾਡੀ ਸਟੇਟ ਵਿੱਚ ਖਾਲਸਾ ਰਾਜ ਜਾਵੇ। ਸੋ ਇਸ ਕਰਕੇ ਆਪਾਂ ਡਟ ਕੇ ਹਮਾਇਤ ਕਰਨੀ ਆ, ਕਿਸਾਨਾਂ ਦੀ ਡਟ ਕੇ ਹਮਾਇਤ ਕਰਨੀ। ਬਹੁਤ ਧੱਕਾ ਹੋ ਰਿਹਾ ਸ਼ਰੇਆਮ ਉੱਥੇ, ਜਿੱਦਾਂ ਉਹਨਾਂ ਨੇ ਜੋ ਕੁਛ ਕਰਕੇ ਵਿਖਾਇਆ, ਗੋਲੀਆਂ ਸਿੱਧੀਆਂ ਮਾਰੀਆਂ, ਉਹ ਨੌਜਵਾਨ ਮਾਂ ਦੇ ਪੁੱਤ ਮਾਰ ਦਿੱਤੇ ਆ, ਉਹ ਕਿੱਥੋਂ ਮੁੜ ਕੇ ਮਿਲਣੇ ਆ। ਇਹ ਆਪਣੀ ਜਿੱਦ ਪਗਾ ਰਹੇ ਆ ਤੇ ਸਿੱਖਾਂ ਦੇ ਨੌਜਵਾਨਾਂ ਨੂੰ ਉੱਥੇ ਮਾਰ ਕੁੱਟ ਰਹੇ ਆ, ਜਿੱਦਾਂ ਸ਼ਰੇਆਮ ਤੂੰ ਕੇ ਖਿੱਚ ਕੇ ਬੋਰੀਆਂ 'ਚ ਪਾ ਕੁੱਟ ਕੇ ਲਿਜਾ ਰਹੇ ਆ। ਹੁਣ ਇਹ ਤੋਂ ਬਾਅਦ ਹੋਰ ਚਾਹੀਦਾ ਫਿਰ ਰਹਿ ਕੀ ਬਾਕੀ ਜੀ। ਅੱਜ ਹਲੇ ਵੀ ਕਿਸੇ ਦੀ ਗੈਰਤ ਮਰੀ ਆ, ਫਿਰ ਤਾਂ ਮੈਂ ਰੱਬ ਹੀ ਰੱਖਾ ਆ। ਹੁਣ ਇਸ ਵੇਲੇ ਕੱਲੇ ਦੇ ਇਹ ਦਿਮਾਗ ਵਿੱਚ ਗੱਲ ਵੜ ਜਾਣੀ ਚਾਹੀਦੀ ਆ ਕਿ ਜਿਹੜਾ ਮੋਦੀ ਸਰਕਾਰ ਆ, ਇਹਨੇ ਫਾਰਮਰਾਂ ਨੂੰ ਨਾ ਅੱਗੇ ਇਨਸਾਫ ਦਿੱਤਾ, ਨਾ ਇਹਨੇ ਗਾਂ ਦੇਣਾ। ਜੇ ਉਦੋਂ ਉਹ ਕਰਕੇ ਵਾਅਦੇ ਮੁੱਕਰ ਗਿਆ ਤੇ ਗਾਂ ਉਹਨਾਂ ਤੇ ਕਿੰਨੀ ਯਕੀਨ ਕਰ ਸਕਦੇ ਆ। ਸੋ ਆਪਣਾ ਜੋ ਫਰਜ਼ ਬਣਦਾ, ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਡਟ ਕੇ ਹਮਾਇਤ ਕਰੀਏ। ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਉਹਦੀ ਕਲਾ ਪਤਾ ਨਹੀਂ ਕਦੋਂ ਵਰਤ ਜਾਣੀ, ਕਦੋਂ ਕੀ ਮੜ ਭਾਣਾ ਵਰਤ ਜਾਣਾ। ਆਪਾਂ ਕਦੇ ਕਤਾਈ ਨਾ ਕਰਕੇ ਪਿੱਛੇ ਨਾ ਰਹਿ ਜਾਈਏ, ਆਪਣਾ ਯੋਗਦਾਨ ਡਟ ਕੇ ਪਾਇਆ ਕਰੀ। ਜਿੱਥੇ ਮੁਜ਼ਾਹਰੇ ਹੁੰਦੇ ਆ ਤੋਂ ਆਈਆਂ ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਆਸ ਰੱਖਦੇ ਆ, ਜਦੋਂ ਕਿਤੇ ਸੁਨੇਹਾ ਜਾਂਦਾ ਡਟ ਕੇ ਤੁਰ ਪਿਆ ਕਰੋ। ਉਸੇ ਵੇਲੇ ਹੀ ਆਪਾਂ ਇੱਥੇ ਕੋਈ ਆਪਾਂ ਨੂੰ ਤੰਗੀ ਨਹੀਂ, ਕੋਈ ਰੌਲਾ ਨਹੀਂ। ਉੱਥੇ ਵਿਚਾਰੇ ਕੁੱਟ ਵੀ ਖਾ ਰਹੇ ਆ, ਉਹ ਫੇਰ ਜਾ ਰਹੇ, ਦੇਖੋ ਕੁੱਟ ਖਾ ਕੇ ਫੇਰ ਜਾ ਰਹੇ ਉਧਰ ਨੂੰ। ਉੱਥੇ ਕਿੱਦਾਂ ਧੂਏ ਦੇ ਗੈਸ ਛੱਡੀ ਜਾ ਰਹੀ ਆ, ਅੱਖਾਂ ਤੋਂ ਅੰਨੇ ਹੋ ਰਹੇ ਆ, ਪਰ ਪਰਵਾਹ ਨਹੀਂ ਕਰਦੇ। ਆਪਣੇ ਭੈਣ ਭਰਾ ਹੋਆ, ਜੇ ਆਪਾਂ ਦੀ ਆਵਾਜ਼ ਨਹੀਂ ਉਠਾ ਸਕਦੇ ਤੇ ਕਿਰਤ ਘਾਣਿਆ ਇਹਦਾ ਹਿਸਾਬ ਤਾਂ ਜ਼ਰੂਰ ਦੇਣਾ ਪਊਗਾ। ਆਪਾਂ ਨੂੰ ਇਹਦਾ ਹਿਸਾਬ ਤਾਂ ਦੇਣਾ ਪਊਗਾ ਵੀ ਜਦੋਂ ਸਾਡੇ ਭਰਾਵਾਂ ਤੇ ਆਹ ਭੀੜ ਪਈ ਸੀ ਤੇ ਅਸੀਂ ਉਹਦਾ ਦੇ ਹਾਂ ਦਾ ਨਾਰਾ ਮਾਰਨ ਵੀ ਨਹੀਂ ਆਏ। ਸੋ ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਆ, ਉਹ ਆਪਣਾ ਫਰਜ਼ ਪਛਾਣੋ ਭਾਈ। ਜਦੋਂ ਮੁਜ਼ਾਹਰੇ ਦੀ ਗੱਲ ਹੁੰਦੀ ਆ, ਸਟੇਜ ਦੇ ਉੱਤੇ ਖੁੱਲ ਕੇ ਉੱਥੇ ਅਨਾਉਂਸ ਕਰਿਆ ਕਰੋ। ਜੇ ਲੱਤਾਂ ਭਾਰ ਨਹੀਂ ਚੱਕਦੇ ਵੀ ਸਟੇਜ ਸਕੱਤਰ ਨਾ ਬਣਿਆ ਕਰੋ, ਰਹਿਣ ਦਿਓ। ਜਿਹੜਾ ਚੱਕ ਕਰ ਸਕਦਾ ਗੱਲ ਉਹਨੂੰ ਮੋਰਿਆ ਲੈਣ ਦਿਓ, ਕਿਉਂ ਜੇ ਆਪਾਂ ਗੱਲ ਸਟੇਜਾਂ ਤੇ ਨਹੀਂ ਕਰਨੀ, ਗੁਰਦੁਆਰਿਆਂ ਤੇ ਕਿੱਥੇ ਕਰਨੀ ਜਾ ਕੇ। ਸੋ ਇਸ ਕਰਕੇ ਮੇਰੀ ਬੇਨਤੀ ਆ, ਗੁਰੂ ਘਰਾਂ ਵਿੱਚ ਕਿਉਂ ਪਤਾ ਲੱਗ ਜਾਂਦਾ ਕਮੇਟੀਆਂ ਸਾਰੀਆਂ ਨੂੰ ਵੀ ਅੱਜ ਉੱਥੇ ਮੁਜ਼ਾਹਰਾ ਹੋ ਰਿਹਾ ਆ, ਪਰ ਜਿਹੜੀਆਂ ਕਮੇਟੀਆਂ ਅਨਾਉਂਸ ਨਹੀਂ ਕਰਦੀਆਂ, ਦੱਸਦੀਆਂ ਸੰਗਤਾਂ ਨੂੰ ਨਹੀਂ ਚਾਹੁੰਦੀਆਂ, ਉਹ ਕਮੇਟੀਆਂ ਜਿਹੜੀਆਂ ਉਹ ਗੁਰੂ ਦੇ ਦੇਣਦਾਰ ਆ। ਸੋ ਮੇਰੀ ਬੇਨਤੀ ਆ, ਆਉਣ ਵਾਲੇ ਸਮੇਂ ਵਿੱਚ ਵੀ ਡਟ ਕੇ ਹਮਾਇਤ ਕਰੋ। ਜੇ ਅੱਜ ਉੱਥੇ ਕੁੱਟ ਪੈ ਰਹੀ ਆ ਤੇ ਕੱਲ ਨੂੰ ਆਪਾਂ ਨੂੰ ਇਹ ਦਿਨ ਭੁੱਲਣਾ ਨਹੀਂ ਚਾਹੀਦਾ ਵੀ ਉਹ ਕਿੱਥੇ ਤੱਕ ਜਾ ਸਕਦੇ ਆ। ਜੋ ਆਪਾਂ ਦੇਖਿਆ ਹੁਣ ਅੱਤ ਕਰ ਦਿੱਤੀ ਫੜ ਕੇ ਉਹਨਾਂ ਨੇ, ਸ਼ਰੇਆਮ ਬਜ਼ੁਰਗਾਂ ਧੂ ਕੇ ਕੋਹ ਕੇ ਮਾਰਦੇ ਉੱਥੇ ਹੈਗੇ ਆ। ਮੰਗਦੇ ਕੀ ਆ, ਉਹ ਆਪਣਾ ਹੱਕ ਮੰਗਦੇ ਆ, ਨਾ ਕੋਈ ਹਥਿਆਰ ਆ, ਕੋਈ ਸ਼ਾਸਤਰ ਆ, ਕੋਈ ਕਿਸੇ ਨੂੰ ਮਾਰਦੇ ਨਾ ਕੁੱਟਦੇ ਆ। ਥੱਲੇ ਪੈ ਕੇ ਵਿਚਾਰੇ ਕੁੱਟ ਖਾਈ ਜਾਂਦੇ। ਹਾਲਾਂਕਿ ਕੌਮ ਦੀ ਅਣਖੀ ਕੌਮ ਆ, ਇਦਾਂ ਕਰਾ ਨਹੀਂ ਸਕਦੀ। ਸ਼ਾਬਾਸ਼ ਮੈਂ ਕਹਿੰਦਾ ਉਹਨਾਂ ਨੇ ਫੇਰ ਵੀ ਬੜਾ ਜਾਬਤਾ ਰੱਖਿਆ ਆ। ਜਿਹੜੇ ਕੁੱਟ ਖਾਈ ਜਾਂਦੇ ਚੁੱਪ ਕਰਕੇ ਬੈਠੇ ਆ, ਇਹਨਾਂ ਨੂੰ ਓੜਕ ਨਹੀਂ ਦੇਖਣੀ ਚਾਹੀਦੀ। ਜੇ ਇੰਨੀ ਅੱਤ ਕਰਨਗੇ, ਅੱਤ ਦੇ ਵਿੱਚ ਵੱਖਰੀਆਂ ਸਟੇਟਾਂ ਦੇ ਵਿੱਚ ਖਾਲਸਾ ਰਾਜ ਬਣੂਗਾ। ਸੋ ਆਪ ਡਟ ਕੇ ਆਪਣਾ ਸਾਥ ਦੇਣਾ ਜੋ। ਅੱਜ ਆਉਣ ਵਾਲੇ ਸਿੰਘਾਂ ਦੇ ਆਪਾਂ ਵਿਚਾਰ ਸੁਣ ਕੇ ਜਾਣੇ। ਕੋਈ ਗਲਤ ਲਫ਼ਜ਼ ਬੋਲ ਗਿਆ ਮੈਂ ਖਿਮਾ ਚਾਹੁੰਦਾ ਆ। ਅਖੀਰ ਵਿੱਚ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਲੈ ਕੇ ਰਹਾਂਗੇ ਖਾਲਿਸਤਾਨ। ਹਾਂ ਫੜ ਹੁਣ ਸਾਰੇ ਥੋੜੇ ਫੜ ਹੋਣੇ ਤੁਹਾਡੇ ਡੱਪਿਆ। ਜਿੰਦਾਬਾਦ, ਜਿੰਦਾਬਾਦ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਹਿੰਦੁਸਤਾਨ ਦੀ ਸਰਕਾਰ ਦਾ ਨੰਗਾਪਣ ਹੋ ਰਿਹਾ। ਉਹਨਾਂ ਦੇ ਜੋ ਕਰਤੂਤਾਂ ਕੀਤੀਆਂ ਆ, ਉਹਨਾਂ ਨੂੰ ਸਾਰੀ ਦੁਨੀਆ ਦੇ ਵਿੱਚ ਇਸ ਵੇਲੇ ਅਸੀਂ ਉਹਨੂੰ ਸਾਰਿਆਂ ਦੇ ਸਾਹਮਣੇ ਦੱਸ ਰਹੇ ਹਾਂ, ਕਿਉਂਕਿ ਅਸੀਂ ਜਿੰਨੇ ਵੀ ਬਾਹਰ ਬੈਠੇ ਹਾਂ, 8 ਮਿਲੀਅਨ ਤੋਂ ਉੱਪਰ ਸਿੱਖ ਬਾਹਰ ਬੈਠਾ, ਔਰ ਇਹਨਾਂ ਦੀ ਕੁਰਬਾਨੀ ਕਰਕੇ, ਇਹਨਾਂ ਦਾ ਜੋ ਅੱਜ ਮੋਰਚੇ ਲਾਏ ਆ ਜਾਂ ਪਹਿਲਾਂ ਲਾਏ ਆ, ਉਹਨਾਂ ਦੇ ਕਰਕੇ ਹਿੰਦੁਸਤਾਨ ਦੀ ਸਰਕਾਰ ਨੂੰ ਬਾਕੀ ਦੀਆਂ ਜਿਹੜੀਆਂ ਸਰਕਾਰਾਂ ਆ ਦੁਨੀਆ ਦੀਆਂ, ਉਹਨਾਂ ਦੇ ਸਾਹਮਣੇ ਇਹ ਚੰਗੀ ਤਰ੍ਹਾਂ ਨੰਗੇ ਹੋ ਗਏ ਆ। ਔਰ ਇਹਦਾ ਸਬੂਤ ਜਿਹੜਾ ਆ, ਇਹ 5 ਕੰਟਰੀਆਂ ਆਪਣੇ 5 ਆਈਜ਼ ਜਿਹੜੀਆਂ ਕੰਟਰੀਆਂ, ਉਹਨਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨੰਗੇ ਕਰਕੇ ਦੱਸ ਦਿੱਤਾ। ਔਰ ਉਹ ਜਿਹੜੇ ਸਬੂਤ ਵਾ, ਉਹ ਇਹ ਮਿਟਾਉਣਾ ਚਾਹੁੰਦੇ ਆ। ਇਹ ਹੀ ਕਹੀ ਜਾ ਰਹੇ ਆ ਕਿ ਉਹ ਕੋਈ ਸਬੂਤ ਨਹੀਂ। ਬਿਲਕੁਲ ਸਾਰੇ ਸਬੂਤ ਉਹਨਾਂ ਦੇ ਕੋਲ ਵਾ। ਉਹ ਇੰਟਰਨੈਸ਼ਨਲ ਬਾਡੀਜ਼ ਤੇ ਸਾਹਮਣੇ ਰੱਖ ਕੇ ਉਹਨਾਂ ਨੇ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਸਰਕਾਰ ਕਹਿੰਦੀ ਕੁਛ ਵਾ, ਕਰਦੀ ਕੁਛ ਵਾ। ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਇੱਥੇ ਤੇ ਹੀ ਲੈ ਆਂਦਾ, ਤੇ ਅਸੀਂ ਅੱਜ ਕੋਈ ਸਾਡੇ ਸਿੱਖ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਈ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਬਾਕੀ ਜਿਹੜੇ ਆ ਅੱਜ ਕਿਸਾਨ ਜਿਹੜੇ ਆ ਬਾਰਡਰ ਤੇ ਬੈਠੇ ਆ। ਇਹ ਦੇਖੋ ਕਿ ਪਿਛਲੇ 13 ਮਹੀਨਿਆਂ ਦੇ ਵਿੱਚ ਜਿਸ ਵੇਲੇ ਪਹਿਲਾ ਮੋਰਚਾ ਲਾਇਆ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ? ਸਿਰਫ ਇੱਕ ਗੱਲ ਕਹਿ ਕੇ, ਹਾਂਜੀ ਇਹ ਅਸੀਂ ਵਾਪਸ ਲੈ ਲਏ ਕਾਨੂੰਨ, ਲੇਕਿਨ ਉਹ ਵਾਪਸ ਨਹੀਂ ਲਏ, ਕੁਛ ਨਹੀਂ ਕੀਤਾ। ਹੁਣ ਉਦੋਂ 2 ਸਾਲ ਬਾਅਦ ਸਾਨੂੰ ਫੇਰ ਉਹੋ ਹੀ ਚੱਕਣਾ ਪਿਆ। ਤੇ ਇਸ ਵੇਲੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਬਾਰਡਰ ਦੇ ਸੀਲ ਕੀਤਾ ਗਿਆ, ਉਹ ਇਸ ਤਰ੍ਹਾਂ ਦਾ ਬਾਰਡਰ ਨਾ ਤਾਂ ਪਾਕਿਸਤਾਨ ਦੇ ਨਾਲ ਲੱਗਦਾ ਆ ਤੇ ਨਾ ਹੀ ਚਾਈਨਾ ਦੇ ਨਾਲ ਲੱਗਦਾ। ਇਹ ਕੀ ਦੱਸਣਾ ਸਾਨੂੰ ਚਾਹੁੰਦੇ ਆ ਕਿ ਤੁਸੀਂ ਆਹ ਜਿਹੜਾ ਮੁਲਕ ਆ ਤੁਹਾਡਾ ਖਾਲਿਸਤਾਨ, ਉਹ ਬਣਾ ਦਿੱਤਾ, ਤੁਸੀਂ ਹੁਣ ਇਹਨੂੰ ਡਿਕਲੇਅਰ ਕਰ ਦਿਓ। ਜਿੰਦਾਬਾਦ ਖਾਲਿਸਤਾਨ। ਸੋ ਆਓ ਭਰਾਵੋ, ਆਪਾਂ ਸਾਰੇ ਰਲ ਮਿਲ ਕੇ, ਕਿਉਂਕਿ ਨਾ ਤਾਂ ਪੰਜਾਬ ਦੇ ਇਕੱਲੇ ਲੋਕਾਂ ਨੇ ਕਰਨਾ, ਨਾ ਅਸੀਂ ਬਾਹਰਲਿਆਂ ਨੇ ਇਕੱਲਿਆਂ ਨੇ ਕਰਨਾ। ਜਿੰਨਾ ਚਿਰ ਅਸੀਂ ਉੱਥੇ ਸਾਡੇ ਭਰਾਵਾਂ ਦਾ, ਭਤੀਜਿਆਂ ਦਾ, ਮਾਵਾਂ ਦਾ, ਬਾਪਾਂ ਦਾ, ਜਿੰਨਾ ਚਿਰ ਅਸੀਂ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਦੀ ਮਦਦ ਨਹੀਂ ਕਰਦੇ, ਉਹਨਾਂ ਚਿਰ ਗੱਲ ਨਹੀਂ ਬਣਨੀ। ਇਸ ਕਰਕੇ ਸਾਡਾ ਫਰਜ਼ ਬਣਦਾ ਆ ਕਿ ਅਸੀਂ ਸਾਰੇ ਰਲ ਮਿਲ ਕੇ ਇਹ ਦੁਨੀਆ ਦੇ ਵਿੱਚ ਜਿਹੜੇ ਬਾਕੀ ਦੇ ਮੁਲਕ ਵਾ, ਕਿਉਂਕਿ ਇੱਕ ਚੀਜ਼ ਆਪਾਂ ਨੂੰ ਸਮਝ ਲੈਣੀ ਚਾਹੀਦੀ ਆ, ਤੂੰ ਪਰਲੇ ਪਾਸੇ ਹੋ, ਗੱਬੇ ਬੰਦਾ ਖੜਾ ਕਰੀ ਬੋਲਣ ਆ ਭੱਜੇ ਨਾ, ਜਿਹੜਾ ਨੇ ਬੰਦਾ ਭੱਜੇ ਨਾ, ਜਿਹੜਾ ਇਧਰੋਂ ਮੈਂ ਫੜ ਇਧਰ ਤੂੰ ਆ ਹੁਣ ਕਿਹਨੂੰ ਕੱਢੀਏ, ਸਾਰੀ ਮੁਹਿੰਮ ਨੂੰ ਰੱਖੀਏ। ਤੇ ਇਸੇ ਤਰ੍ਹਾਂ ਜਿਹੜੇ ਵੀ ਗੁਰੂ ਘਰਾਂ ਦੇ ਵਿੱਚ, ਸਾਰੇ ਗੁਰੂ ਘਰਾਂ ਦੇ ਵਿੱਚ ਸੰਗਤ ਤੇ ਸੁਨੇਹਾ ਪਹੁੰਚਾਉਣਾ ਸਾਡਾ ਫਰਜ਼ ਬਣਦਾ। ਗੁਰੂ ਘਰ ਦੇ ਜਿਹੜੇ ਜਥੇਦਾਰ ਵਾ, ਜਿਹੜੇ ਪ੍ਰਧਾਨ ਵਾ, ਇਹਨਾਂ ਨੂੰ ਬੋਲ ਲੈਂਦੇ, ਫਿਰ ਬਾਅਦ ਚ ਕਰ ਲੈਂਦੇ। ਬਾਕੀ ਇਹ ਆ ਕਿ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਕੇਸ ਜ਼ੁਲਮ ਦੇ ਥੱਲੇ ਉਹਨਾਂ ਨੇ ਉੱਥੇ ਭੇਜਿਆ। ਕੀ ਉਹ ਅੰਮ੍ਰਿਤ ਸੰਚਾਰ ਹੀ ਕਰਦਾ ਸੀ? ਕੋਈ ਹੋਰ ਕੋਈ ਕੰਮ ਤਾਂ ਨਹੀਂ ਸੀ ਕਰਦਾ। ਬਾਕੀ ਜਿਹੜਾ ਆ ਵੀ ਚਿੱਟੇ ਨੂੰ ਉਹ ਨੱਥ ਪਾਉਂਦਾ ਸੀ, ਜਿਹੜੇ ਉਹਦਾ ਵਪਾਰ ਕਰਦੇ ਸੀ ਉਹਨਾਂ ਨੂੰ ਨੱਥ ਪਾਉਂਦਾ ਸੀ, ਆਪਣੇ ਬੱਚਿਆਂ ਨੂੰ ਪਹੁੰਚਾਉਂਦਾ ਸੀ। ਤੇ ਉਹਨੂੰ ਕੀ ਕੀਤਾ? ਅੱਜ ਉਹ 9 ਜਣੇ ਉਸ ਵੇਲੇ ਡਬਰੂ ਜੇਲ੍ਹ ਦੇ ਵਿੱਚ ਬੰਦ ਕਰਕੇ ਉਹਨਾਂ ਨੇ ਭੁੱਖ ਹੜਤਾਲ ਰੱਖੀ ਆ। ਦੇਖੋ ਉਹ ਕੀ ਮੰਗ ਕੀ ਕਰ ਰਹੇ ਆ? ਸਿਰਫ ਆਪਣਾ ਹੱਕ ਆ ਨਾ, ਹੱਕ ਇਹ ਦੇਣਾ ਨਹੀਂ ਚਾਹੁੰਦੇ, ਸਾਡੀ ਜ਼ਮੀਰ ਨੂੰ ਮਾਰਨਾ ਚਾਹੁੰਦੇ ਆ। ਤੇ ਅਸੀਂ ਇਹ ਜ਼ਮੀਰ ਜਿਹੜੀ ਆ, ਇਹ ਜਿਹੜੇ ਸਿੱਖ ਵਾ, ਇਹ ਕਦੇ ਵੀ ਆਪਣੀ ਜ਼ਮੀਨ ਨੂੰ ਮਰਨ ਨਹੀਂ ਦਿੰਦੇ ਹੁੰਦੇ। ਸੋ ਇਸੇ ਤਰ੍ਹਾਂ ਬੰਦਾ ਸਿੰਘ ਬਹਾਦਰ ਨੇ, ਮਹਾਰਾਜਾ ਰਣਜੀਤ ਸਿੰਘ ਨੇ, ਬਾਕੀ ਸਾਰੇ ਸਾਡੇ ਗੁਰੂ ਸਾਹਿਬਾਨ ਨੇ ਇਸ ਗੱਲ ਨੂੰ ਸਾਬਤ ਕਰ ਦਿੱਤਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਮਰਨ ਦੇਣੀ, ਚਾਹੇ ਕੁਛ ਵੀ ਹੋ ਜਾਏ। ਸੋ ਅਸੀਂ ਆਪਣੇ ਹੱਕ ਲੈ ਕੇ ਰਹਿਣਾ, ਔਰ ਇਹ ਹੱਕ ਜਿਹੜੇ ਆ ਇਹ ਉੱਦਾਂ ਨਹੀਂ ਮਿਲਦੇ ਹੁੰਦੇ।
ਆਪਣੀ ਕੁਰਬਾਨੀ ਕਰਕੇ ਆਪਣੇ ਤੌਰ ਤਰੀਕਿਆਂ ਦੇ ਨਾਲ ਜਿੱਥੇ ਵੀ ਕੋਈ ਕੰਮ ਕਰ ਸਕਦਾ ਉੱਥੇ ਕਰੇ, ਚਾਹੇ ਉਹ ਯੂਨਾਈਟਿਡ ਨੇਸ਼ਨ 'ਚ ਆ, ਚਾਹੇ ਉਹ ਅਮਰੀਕਨਸ ਦੇ ਵਿੱਚ ਆ, ਚਾਹੇ ਉਹ ਇੰਗਲੈਂਡ ਸਰਕਾਰ ਵਾ, ਤੇ ਚਾਹੇ ਕੋਈ ਹੋਰ ਦਾਇਰਾ ਆ, ਜਿੱਥੇ ਵੀ ਜਿਹੜਾ ਵੀ ਬੰਦਾ ਸਾਡਾ ਆਪਣਾ ਉਸ ਉਹਨਾਂ ਨੂੰ ਹਿੰਦੁਸਤਾਨ ਦੀ ਬੇਈਮਾਨੀ ਨੂੰ ਨੰਗਾ ਕਰ ਸਕਦਾ ਆ, ਉਹ ਉਹਨਾਂ ਦੇ ਨਾਲ ਉਹਨਾਂ ਨੂੰ ਜ਼ਰੂਰ ਨੰਗਾ ਕਰੇ। ਤੇ ਅਸੀਂ ਸਾਰੇ ਆਪਣੇ ਰਲ ਮਿਲ ਕੇ ਅਸੀਂ ਆਪਣੇ ਹੱਕ ਪਛਾਣਦੇ ਹੋਏ ਅਸੀਂ ਅੱਜ ਸੜਕ ਤੇ ਆ ਕੇ ਖੜੇ ਹਾਂ, ਤਾਂ ਇਸੇ ਤਰ੍ਹਾਂ ਗਾਹਾਂ ਵੀ ਖੜੇ ਰਹਿਣਾ ਆ। ਗਾਹਾਂ ਵੀ ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਘੁੰਗਣੀਆਂ ਨਹੀਂ ਪਾਉਣੀਆਂ, ਉਹਨਾਂ ਨੂੰ ਐਨ ਚੰਗੀ ਤਰ੍ਹਾਂ ਦੱਸ ਦੇਣਾ ਕਿ ਅਸੀਂ ਸਿੱਖ ਹਜੇ ਵੀ ਜੀਂਦੇ ਹਾਂ ਤੇ ਅਸੀਂ ਆਪਣਾ ਫਰਜ਼ ਪਛਾਣ ਕੇ ਇਹ ਸ਼ਬਦਾਂ ਦੇ ਨਾਲ ਅਗਰ ਕੋਈ ਮੈਂ ਗਲਤ ਲਫ਼ਜ਼ ਕਹਿ ਗਿਆ ਹੋਵਾਂ ਤਾਂ ਖਿਮਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਤਾਂ ਇਦਾਂ ਕਰੀਏ, ਇਦਾਂ ਕਰਾਈ ਲੈ ਕੇ ਰਹਾਂਗੇ ਅਕਾਲ ਤਖਤ ਤੋਂ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ ਖਾਲਿਸਤਾਨ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ ਖਾਲਿਸਤਾਨ। ਖਾਲਸਾ ਜੀ ਜੇਲਾਂ ਆਪ ਸਾਰਿਆਂ ਨੇ ਕੱਟੀਆਂ, ਜੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋ ਰਿਹਾ। ਜੇਲਾਂ ਦੇ ਵਿੱਚ ਇੰਨਾ ਇਹਨਾਂ ਦਾ ਸਖਤ ਪਹਿਰਾ, ਉੱਥੇ ਸੂਈ ਨਹੀਂ ਲੰਘਦੀ, ਤੇ ਇਹਨਾਂ ਨੇ ਕੈਮਰੇ ਕਾਹਤੋਂ ਲਾਏ? ਇੱਥੇ ਤੱਕ ਕਿ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾਤੇ। ਘਿਨਾਉਣੀਆਂ ਹਰਕਤਾਂ ਦੇ ਉਤਰੇ। ਵਰਲਡ ਦਾ ਇਲਾਜ ਆ ਕਿਸੇ ਦੀ ਤੁਸੀਂ ਸੀਕ੍ਰੇਟੀ, ਕਿਸੇ ਦੀ ਪ੍ਰਾਈਵੇਸੀ ਤੇ ਡਾਕਾ ਨਹੀਂ ਮਾਰ ਸਕਦੇ, ਪਰ ਇਹਨਾਂ ਡਾਕਾ ਕੀ, ਇਹਨਾਂ ਤੇ ਸਾਰਾ ਸਾਡਾ ਬੱਚਿਆਂ ਬਜ਼ੁਰਗਾਂ ਦਾ ਅੰਤ ਕਰ ਦਿੱਤਾ। ਇਹਨਾਂ ਵਾਸਤੇ ਇਹ ਘਿਨਾਉਣੇ ਕਮੀਨੇ ਦੁਸ਼ਮਣ ਆ। ਇੱਕ ਦੁਸ਼ਮਣ ਹੁੰਦਾ ਕਿ ਹੱਦ ਤੱਕ ਜਾਂਦਾ, ਪਰ ਇਹ ਹੱਦ ਤੋਂ ਗਿਰ ਸਕਦੇ ਆ ਲੋਕ। ਸਿੱਖ ਜਿਹੜਾ ਦੁਸ਼ਮਣ ਆ ਕਦੀ ਵੀ ਕਿਸੇ ਦੀ ਧੀ ਭੈਣ ਤੇ ਵਾਰ ਨਹੀਂ ਕਰਦਾ, ਡਿਗੇ ਤੇ ਵਾਰ ਨਹੀਂ ਕਰਦਾ, ਪਰ ਇਹਨਾਂ ਨੇ ਸਾਡੇ ਨੌਜਵਾਨ ਬੋਰੀਆਂ 'ਚ ਪਾ ਪਾ ਕੇ ਉੱਤੋਂ ਹਥਿਆਰਾਂ ਦੇ ਅੱਗੇ, ਛੋਟਿਆਂ ਦੇ ਡਾਂਗੇ ਅੱਗੇ ਸੂਏ ਲੱਗੇ ਸੀ। ਉਹ ਸੂਏ ਮਾਰੇ, ਸ਼ਾਇਦ ਸਾਰਿਆਂ ਨੇ ਵੀਡੀਓ ਦੇਖੀਆਂ। ਉਹ ਸਿੰਘ ਅੰਦਰੋਂ ਬਾਹਰੋਂ ਪੂਰਾ ਤੋੜ ਦਿੱਤਾ, ਉਹਦਾ ਚਬਾੜੇ ਢੇੜ ਦਿੱਤੇ, ਦੰਦ ਢੇੜ ਦਿੱਤੇ। ਉਹ ਰਾਤ ਦਾ PGI ਦੇ ਵਿੱਚ ਦਾਖਲ ਆ, ਉੱਥੋਂ ਗੱਲ ਨਹੀਂ ਹੋ ਰਹੀ। ਤੇ ਜਿੱਥੇ ਰੋਹਤਕ PGI ਦੇ ਵਿੱਚ ਇੱਕ ਵਾਰੀ ਵੀ ਉਹਨਾਂ ਨੇ ਦਵਾਈ ਦਾਰੂ ਨਹੀਂ ਦਿੱਤਾ, ਇਹ ਕਹੀ ਗਏ ਕਿ ਹੋ ਜਾਊਗਾ ਠੀਕ, ਨਾ ਕੋਈ ਖਾਣਾ ਦਿੱਤਾ। ਇਹ ਚਾਹੁੰਦੇ ਆ ਭਾਵੇਂ ਸਾਰੇ ਸਿੱਖ ਮਰ ਜਾਣ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹ ਸਾਡੇ ਜਥੇਬੰਦੀਆਂ ਨੂੰ, ਸਾਡੇ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਸ ਦਾ ਹੱਲ ਖਾਲਿਸਤਾਨ ਆ। ਖਾਲਿਸਤਾਨ ਦੀ ਅਰਦਾਸ ਹੋਣੀ ਚਾਹੀਦੀ ਆ ਹਰ ਗੁਰੂ ਘਰ ਦੇ ਵਿੱਚ। ਹਰ ਪ੍ਰਬੰਧਕ ਜਿਹੜੇ ਖਾਲਿਸਤਾਨ ਦਾ ਬੋਲਣੇ ਚਾਹੀਦੇ ਚਾਹੁੰਦੇ ਆ, ਉਹਨਾਂ ਨੂੰ ਸਟੇਜਾਂ 'ਤੇ ਟਾਈਮ ਦੇਣ, ਨਾ ਕਿ ਕੰਨੀ ਕਤਰਾਉਣ। ਜੇ ਲੱਤਾਂ ਭਾਰ ਨਹੀਂ ਚੱਲਦੀਆਂ ਤਾਂ ਪ੍ਰਬੰਧਕ ਨਾ ਬਣ। ਖਾਲਿਸਤਾਨ ਜਿੰਦਾਬਾਦ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਦੂਜੀ ਗੱਲ, ਜਿਹੜੀਆਂ ਜਥੇਬੰਦੀਆਂ ਅਜੇ ਵੀ ਪਿੱਛੇ ਨੂੰ ਆਪਣਾ ਉਹਨਾਂ ਦੇ ਜੋ ਵੀ, ਮੈਂ ਕੀ ਕਹਾਂ ਹੁਣ, ਕਹਿਣਾ ਬਹੁਤ ਕੁਛ ਚਾਹੁੰਦਾ ਕਿ ਆਪਣੇ ਬਣੇ ਬਣਾਏ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਜੀ ਰਹੀਆਂ ਨਾ, ਉਹ ਵੀ ਨਹੀਂ ਰਹਿਣ ਦੇਣੀ ਉਹਨਾਂ ਨੇ। ਅੱਜ ਮੋਨੇ ਮੁੰਡੇ ਲੀਡ ਕਰ ਰਹੇ ਆ, ਜਿੱਥੇ ਸਾਡੀਆਂ ਸੰਸਥਾਵਾਂ ਨੂੰ ਲੀਡ ਕਰਨਾ ਚਾਹੀਦਾ ਸੀ। ਇਹ ਕਿਸਾਨੀ ਦਾ ਮਸਲਾ ਕਿਸਾਨੀ ਦਾ ਨਹੀਂ ਹੈਗਾ, ਇਹ ਸਿੱਖੀ ਨੂੰ ਢਾਉਣ ਵਾਸਤੇ ਆ। ਤੁਹਾਡੀਆਂ ਜ਼ਮੀਨਾਂ ਖੋਹ ਕੇ ਤੁਹਾਨੂੰ ਘਸਿਆਰਾ ਬਣਾ ਕੇ ਤੁਹਾਡੇ ਕਾਲ ਤਖਤ ਤੱਕ ਪਹੁੰਚਣਾ ਨੇ, ਜੇ ਨਾ ਸਮਝੇ। ਸੋ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ, ਸਾਰੇ ਸੰਸਥਾਵਾਂ ਨੂੰ, ਸਾਰੀਆਂ ਗੁਰੂ ਘਰ ਦੀ ਕਮੇਟੀਆਂ ਨੂੰ, ਅੱਗੇ ਆਓ। ਖਾਲਿਸਤਾਨ ਹਰ ਇੱਕ ਦੀ ਜ਼ਬਾਨ ਤੇ ਹੋਣਾ ਚਾਹੀਦਾ। ਸੋ ਬੋਲੇ ਸੋ ਨਿਹਾਲ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਖਾਲਿਸਤਾਨ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰਿਆਂ ਨੂੰ ਆਪਾਂ ਨੂੰ ਪਤਾ ਕੀ ਹੋ ਰਿਹਾ। ਅੱਜ ਤੋਂ ਨਹੀਂ ਹੋ ਰਿਹਾ, 47 ਤੋਂ ਹੋ ਰਿਹਾ, ਪਰ ਸਾਡੀਆਂ ਆਪਣੀਆਂ ਕਮਜ਼ੋਰੀਆਂ ਜਿਸ ਕਰਕੇ ਅਸੀਂ ਇਹ ਕੁੱਟ ਖਾਂਦੇ ਹਾਂ। ਅਸੀਂ ਵੰਡੇ ਜਾਂਦੇ ਹਾਂ,
ਜਿਹੜੇ ਮੋਰਚੇ ਉੱਥੇ ਲੱਗੇ, ਪਿਛਲਾ ਮੋਰਚਾ ਲੱਗਾ ਸੀਗਾ ਤਾਂ ਉਹਦੇ ਵਿੱਚ ਆ ਗਿਆ ਕਿ ਮੋਦੀ ਨੇ ਮੰਨ ਲਿਆ ਸੀਗਾ ਜੀ ਇਹ ਮੰਗਾਂ ਮੰਨ ਲਈਆਂ ਤੇ ਮੰਨ ਲਈਆਂ, ਜਵਾਨੀ ਕਲਾਮੀ ਮੰਨ ਲਈਆਂ, ਚਾਹੇ ਦਸਤਖਤ ਕਰਤੇ, ਪਰ ਉਹ ਇੰਪਲੀਮੈਂਟੇਸ਼ਨ ਨਹੀਂ ਹੋਈ। ਉਹ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਵੱਡੀ ਬੇਈਮਾਨੀ ਹੈਗੀ ਆ, ਦੁਨੀਆ ਨੂੰ ਵੀ ਪਤਾ ਆ। ਉਹ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ? ਕਿਉਂਕਿ ਸਾਡੇ ਵਿੱਚ ਵੀ ਇੱਕ ਗਦਾਰ ਬੈਠੇ ਹੁੰਦੇ ਆ, ਉਹ ਗਦਾਰਾਂ ਨੇ ਖਰਾਬੀਆਂ ਕੀਤੀਆਂ। ਹੁਣ ਮੋਰਚਾ ਫਿਰ ਲੱਗਾ ਹੈਗਾ। ਮੋਰਚੇ ਤਾਂ ਲੱਗਦੇ ਨੇ, ਦੁਨੀਆ ਦੇ ਵਿੱਚ ਕਿਸਾਨਾਂ ਦੇ ਮੋਰਚੇ ਲੱਗਦੇ ਆ, ਪਰ ਫਰਾਂਸ ਦੇ ਵਿੱਚ ਲਾ ਲਓ ਜਾਂ ਆਪਾਂ ਕਿਤੇ ਹੋਰ ਵੀ ਲਾ ਲਓ, ਜਿੱਥੇ ਕਿਤੇ ਮੋਰਚਾ ਲੱਗਦਾ ਸ਼ਾਂਤਮਈ ਤਰੀਕੇ ਨਾਲ ਦਾ, ਜੇ ਫਾਰਮਰ ਆ ਉੱਥੇ ਗੋਹਾ ਵੀ ਸੜ ਜਾਂਦੇ ਆ ਮੁਰੇ, ਔਰ ਉਹ ਆਪਣੇ ਬਾਕੀ ਕਣਕਾਂ ਪਰਾਲੀ ਵੀ ਸੜ ਜਾਂਦੇ, ਕੋਈ ਕੁਛ ਨਹੀਂ ਉਹਨਾਂ ਨੂੰ ਕਹਿੰਦਾ। ਪਰ ਹਿੰਦੁਸਤਾਨ ਦੇ ਵਿੱਚ ਹੀ ਆ, ਖਾਸ ਕਰਕੇ ਪੰਜਾਬ ਦੇ ਵਿੱਚ ਇਹ ਚੀਜ਼ ਜਿਹੜੀ ਹੋ ਰਹੀ ਆ, ਬਾਰਡਰ ਦੇ ਉੱਤੇ ਜਿਹੜਾ ਕਿ ਇਹਨਾਂ ਨੇ ਕੰਧ ਪਾ ਦਿੱਤੀ ਹੈ, ਗੱਲੋਂ ਤਾਂ ਚੰਗਾ ਹੋਇਆ ਉਹਨਾਂ ਨੇ ਆਪਣੇ ਚੁੱਪ ਕੀਤਿਆਂ ਨਮੰਤੇ ਲਾਤੇ ਵੀ ਤੁਹਾਡਾ ਇੱਥੇ ਤਾਂ ਹੀ ਹਲਕਾ ਹੈਗਾ, ਇੱਧਰ ਰਹੀਏ, ਚੰਗੀ ਗੱਲ ਹੈ, ਉਹਨੂੰ ਡਿਕਲੇਅਰ ਕਰ ਦੇਣ ਦੁਨੀਆ ਦੇ ਵਿੱਚ। ਪਰ ਜਿਹੜੇ ਕਿਸਾਨਾਂ ਦੇ ਉੱਤੇ ਉਹਨਾਂ ਦੇ ਤਸ਼ੱਦਦ ਕੀਤਾ, ਜਿਹੜੇ ਉਹਦੇ ਬੱਚਿਆਂ ਨੂੰ ਮਾਰਿਆ, ਹਸਪਤਾਲਾਂ ਦੇ ਵਿੱਚ ਮਾਨ ਸਾਹਿਬ ਉੱਥੇ ਮਿਲਣ ਵੀ ਗਏ ਉਹਨਾਂ ਨੂੰ ਸਾਰੇ, ਪਰ ਬਾਕੀ ਵੀ ਮੋਰਚੇ 'ਤੇ ਖੜ੍ਹੇ ਆ। ਅਗਰ ਜੇਕਰ ਉਹਨਾਂ ਨੇ ਕਿਤੇ ਪਾਰਲੀਮੈਂਟ 'ਤੇ ਕਿਸੇ ਨਾਲ ਗੱਲ ਕਰਨੀ, ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਜਾਂਦਾ। ਕਸ਼ਮੀਰ ਇੱਕ ਚੁਣਿਆ ਆ ਬੰਦਾ MP ਆ, ਕਸ਼ਮੀਰ ਦੇ ਵਿੱਚ ਉਹਨੂੰ ਨਹੀਂ ਜਾਣ ਦਿੱਤਾ, ਡਿਬੜੂਗੜ੍ਹ ਜੇਲ੍ਹ ਦੇ ਵਿੱਚ ਉਹਨੂੰ ਨਹੀਂ ਜਾਣ ਦਿੱਤਾ, ਜਥੇਦਾਰ ਹਵਾਰਾ ਸਾਹਿਬ ਨੂੰ ਮਿਲਣ ਉਹਨਾਂ ਨੂੰ ਨਹੀਂ ਜਾਣ ਦਿੱਤਾ, ਅਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਮਿਲਣ ਜਾਣਾ ਸੀ, ਉਹਨਾਂ ਨੂੰ ਮਿਲਣ ਨਹੀਂ ਜਾਣ ਦਿੱਤਾ। ਪਰ ਮੈਂ ਟਾਈਮ ਸਮਾਂ ਥੋੜ੍ਹਾ ਕਮਾਂ ਕਿ ਜਿੰਨੇ ਉੱਥੇ ਇੱਥੇ ਤੇ ਗੱਲ ਪਹੁੰਚਾ ਦਿਓ, ਪਹੁੰਚ ਜਾਣੀ ਆ। ਜਿੰਨਾ ਨੁਕਸਾਨ ਉੱਥੇ ਗੱਡੀਆਂ ਦਾ ਕੀਤਾ ਜਾਂ ਹੋਰ ਕੀਤਾ, ਉਹਦਾ ਕਲੇਮ ਉੱਥੇ ਦੀ ਹਿੰਦੁਸਤਾਨ ਸਰਕਾਰ ਅਤੇ ਹਰਿਆਣਾ ਸਰਕਾਰ 'ਤੇ ਕੀਤਾ ਜਾਵੇ। ਆਪਾਂ ਨੂੰ ਪਤਾ, ਆਪਾਂ ਇੱਥੇ ਗੱਡੀਆਂ ਦੇ ਵਿੱਚ ਜੇ ਸਫ਼ਰ ਕਰਦੇ ਹਾਂ, ਟੈਕਸ ਪੇ ਕਰਦੇ ਹਾਂ, ਰੋਡ ਫੰਡ ਆਪਾਂ ਪਾਉਂਦੇ ਹੈਗੇ ਹਾਂ। ਜੇ 2-2.5 ਇੰਚ ਦਾ ਕੋਈ ਖੱਡਾ ਆ ਕੇ ਕਿਸ ਤਰ੍ਹਾਂ ਜ਼ਿਆਦਾ ਨੁਕਸਾਨ ਤੁਹਾਡੀ ਗੱਡੀ ਦਾ ਹੋਵੇ, ਤੁਸੀਂ ਕਲੇਮ ਕਰ ਸਕਦੇ ਹਾਂ। ਇਸੇ ਤਰ੍ਹਾਂ ਉੱਥੇ ਲੋਕਾਂ ਨੂੰ ਪਤਾ ਨਿਗਾ ਹੈ, ਜਾਗਰਤ ਕਰੋ ਤਾਂ ਕਿ ਉਹ ਸਾਰੇ ਉਹਨਾਂ ਦੇ ਉੱਤੇ ਕਲੇਮ ਪੈਣ ਔਰ ਕਲੇਮਾਂ ਦਾ ਵੀ ਪਤਾ ਲੱਗ ਜਾਏ, ਅਤੇ ਜਿੰਨਾ ਤੁਹਾਡੀਆਂ ਫਸਲਾਂ ਦਾ ਨੁਕਸਾਨ ਆ ਉਹਨੂੰ ਵੀ ਕਰੋ। ਉੱਥੇ ਜਿਹੜੇ ਕਿਸਾਨ ਆ ਜਾਂ ਦੁਕਾਨਦਾਰ ਆ ਉਹ ਉੱਦਾਂ ਚੁੱਪ ਕੀਤੇ ਚੱਲ ਜਾਂਦੇ ਆ। ਅਗਰ ਜਿਹੜਾ ਉੱਥੇ ਨੁਕਸਾਨ ਹੁੰਦਾ ਇਕੱਲੇ ਉਹ ਜ਼ਿਮੀਂਦਾਰਾਂ ਦਾ ਕਹਿ ਲਓ, ਕਿਸਾਨਾਂ ਦਾ ਨਹੀਂ, ਜਿੰਨੇ ਛੋਟੇ ਦੁਕਾਨਦਾਰ ਆ ਜਿਹੜੇ ਕਿ ਜ਼ਿਆਦਾ ਹਿੰਦੂ ਭਾਈਚਾਰੇ ਦੇ ਵਿੱਚੋਂ ਦੁਕਾਨਾਂ ਵਾਲੇ ਆ, ਜੇ ਅਡਵਾਨੀ ਵਰਗੇ ਬੜੇ ਉਹ ਜਿਹੜੇ ਆਪਣੇ ਮਾਲ ਲਾ ਗਏ, ਅਤੇ ਇਹਨਾਂ ਵਿਚਾਰਿਆਂ ਦਾ ਵੀ ਬਹੁਤ ਨੁਕਸਾਨ ਹੈਗਾ ਆ। ਇਹਨਾਂ ਦੇ ਨਾਲ ਹੀ ਸਾਰਿਆਂ ਦਾ ਫਾਇਦਾ ਹੈਗਾ। ਬਾਕੀ ਮੇਰਾ ਵੀਰ ਗੁਰੂ ਘਰਾਂ ਲਈ ਕਹਿ ਕੇ ਗਿਆ ਗੱਲ, ਮੈਂ ਫਿਰ ਦੁਹਰਾ ਦਿਆਂ, ਗੱਲ ਸੱਚੀ ਆ, ਕੌੜੀ ਲੱਗਦੀ ਆ, ਬਾਹਲਿਆਂ ਨੂੰ ਕੌੜੀ ਲੱਗਣੀ ਆ। ਜਦੋਂ ਆਪਾਂ ਪ੍ਰਬੰਧਕ ਗੁਰਦੁਆਰਾ ਸਾਹਿਬ 'ਚ ਅਰਦਾਸ ਹੁੰਦੀ ਆ, ਦੋਵੇਂ ਹੱਥ ਆਪਾਂ ਜੋੜ ਕੇ ਸੰਗਤਾਂ 'ਤੇ ਖੜ੍ਹਦੀਆਂ, ਪ੍ਰਬੰਧਕ ਵੀ ਖੜ੍ਹਦੇ ਆ, ਚਾਹੇ ਇੱਕ ਹੋਣ ਜਾਂ 2 ਹੋਣ, ਅਤੇ ਉਹਦੇ ਵਿੱਚ ਹੁੰਦਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਜਕਾਰਾ ਛੱਡ ਹੁੰਦਾ ਤਾਂ ਮੱਥਾ ਟੇਕਦੇ ਆ ਮਹਾਰਾਜ ਦੀ ਹਜ਼ੂਰੀ 'ਚ। ਮੁੜ ਕੇ ਆਪਾਂ ਆਪਣੇ ਪ੍ਰਸ਼ਾਦੇ ਛਕ ਕੇ ਸਭ ਕੁਝ ਛਕ ਛੁਕ ਕੇ ਘਰ ਨੂੰ ਵਜੇ ਨੇ, ਤਾਂ ਉਹ ਦੋਹਰੇ ਦੀ ਗੱਲ ਉੱਥੇ ਭੁੱਲੇ ਆਉਂਦੇ ਆ। ਮੈਂ ਸੰਗਤਾਂ ਨੂੰ ਬੇਨਤੀ ਕਰਾਂ, ਜਿਹੜੇ ਸਿੱਖ ਕੌਮ ਦੀ, ਜਿਹੜੇ ਪ੍ਰਬੰਧਕ ਸਿੱਖ ਕੌਮ ਦੀ ਗੱਲ ਨਹੀਂ ਕਰਦੇ, ਔਰ ਉਹਨਾਂ ਨੂੰ ਬਿਲਕੁਲ ਚੁੱਪ ਕਰਕੇ ਛੱਡ ਦੇਣਾ ਚਾਹੀਦਾ। ਜਿਹੜੇ ਮੋਹਰੇ ਆ ਕੇ ਸਿੱਖ ਕੌਮ ਦੀ ਗੱਲ ਕਰਦੇ ਆ, ਉਹ ਜਕਾਰੇ ਦਾ ਸਤਿਕਾਰ ਕਰਦੇ, ਅਤੇ ਉਹਨਾਂ ਨੂੰ ਮੋਹਰੇ ਆਉਣਾ ਚਾਹੀਦਾ। ਇਹ ਸੰਗਤਾਂ 'ਤੇ ਵੀ ਹੈਗਾ। ਬਹੁਤ ਦਫਾ ਪ੍ਰਬੰਧਕ ਮੈਨੂੰ, ਮੈਂ ਟੈਲੀਵਿਜ਼ਨ 'ਤੇ ਵੀ ਇਹ ਕਹਿ ਚੁੱਕਾ, ਉਹ ਯਾਰ ਸਾਨੂੰ ਕਾਹਤੋਂ ਕਹਿਣਾ, ਮੈਂ ਕਹਿੰਦਾ ਜੇ ਲੱਤਾਂ ਭਾਰ ਨਹੀਂ ਚੱਲਦੀਆਂ ਤਾਂ ਫਿਰ ਛੱਡ ਕੇ ਲਾਂਭੇ ਹੋ ਜਾਓ, ਪ੍ਰਧਾਨਗੀਆਂ ਨੇ ਤਾਂ ਬਥੇਰੇ ਇੱਥੇ ਛਤਰਪਤਾਨ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸੇ ਨੇ ਮੈਨੂੰ ਪੁੱਛਿਆ ਤੁਹਾਡੇ ਮੰਗ ਕੀ ਆ? ਅਸੀਂ ਕਿਸੇ ਤੋਂ ਮੰਗਦੇ ਆ, ਤੇ ਅਸੀਂ ਮੰਗ ਕੇ ਮੰਗਦੇ ਰਹਿ ਗਏ ਆ। ਪੰਜਾਬ ਦੀ ਧਰਤੀ ਹਿੰਦੁਸਤਾਨ ਦੇ ਵਿੱਚ ਸਿਰਫ 1.5% ਬਣਦਾ ਆ, ਤੇ ਉਸ 1.5% ਨੇ ਮਾਂ ਵਾਂਗੂ ਬਾਕੀ ਇੰਡੀਆ ਨੂੰ ਆਪਾਂ ਬੱਚਾ ਸਮਝ ਕੇ ਪਾਲ ਲਿਆ ਆ। 50% of India's rice and wheat comes from Punjab. The Khalistan are protesting this year, 2 years ago, and we've been protesting years before that. The system is broken. The Khalistan deserve their rights,
but it goes further than that. It goes beyond that. We are Saving Punjab. We're a research-based educational organisation, and we look at the facts and figures on the ground, do our own research, and come up with solutions. It shouldn't be the case that every year we're out here protesting for the Kisan. ਇਸ ਸਾਲ ਆਪਾਂ ਕਿਸਾਨਾਂ ਲਈ ਪ੍ਰੋਟੈਸਟ ਕਰਦੇ ਹਾਂ 2 ਸਾਲ ਪਹਿਲਾਂ ਵੀ In 15 years I'm going to be protesting because Punjab has no water left. After that, are we going to be protesting because Punjab's Ma Bulli's gone, Punjabi's dead? Are we going to be protesting because we've lost all of our Istan? The problem is deeper than the Kisan, and it's down to all of us, Naujawan, our elders, to get together now and come up with sustainable solutions. Join Saving Punjab. We're a research-based educational organisation. We have many projects coming out in the future, and we'll start by a bin-by-bin research level to tackle these solutions so that we're not here every single year protesting for the Kisan or protesting for Punjab's rights. The Kisan deserve rights. We've heard no farmers, no food, no Punjab, no India. Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਖਾਲਸਾ ਜੀਓ ਜਿਹੜੇ ਵੀ ਅੱਜ ਇੱਥੇ ਪਹੁੰਚੇ ਆ ਬਰਮਿੰਘਮ ਵਿਖੇ, ਉਹਨਾਂ ਬੰਦੀ ਸਿੰਘਾਂ ਵਾਸਤੇ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਤੇ ਕਿਸਾਨ ਮੋਰਚਾ ਜਿਹੜਾ ਲੱਗਾ ਹੀ ਆ ਕਈ ਸਾਲਾਂ ਤੋਂ। ਜਿਵੇਂ ਆ ਸੇਵਿੰਗ ਪੰਜਾਬ ਵਾਲੇ ਬੱਚੇ ਦੱਸ ਕੇ ਗਏ ਆ, ਕਰਨਾ ਕੀ ਚਾਹੀਦਾ, ਸਿੱਖਣਾ ਕੀ ਆ, ਸਿੱਖਣਾ ਆਪਾਂ ਕੀ ਆ। ਜੇ ਇੱਕ ਚੀਜ਼ ਤੁਸੀਂ ਦੇਖੀ ਹੋਣੀ, ਜਿਹੜੀ ਬੰਗਾਲ ਵਿੱਚ ਇੱਕ ਪੁਲਿਸ ਆਫਿਸਰ ਦੀ ਜਿਹੜੀ ਵੀਡੀਓ ਆਈ ਸੀਗੀ, ਉਹ ਕਹਿੰਦਾ ਸੀ ਮੇਰੇ ਸਿਰ ਵਿੱਚ ਦਸਤਾਰ ਆ, ਇਸ ਕਰਕੇ ਤੁਸੀਂ ਮੈਨੂੰ ਖਾਲਿਸਤਾਨ ਕਹਿ ਰਹੇ ਆ, ਓਨਲੀ ਫॉर ਦਸਤਾਰ। ਸੋ ਬੜਾ ਵਧੀਆ ਆ ਛੋਟੇ ਛੋਟੇ ਬੱਚੇ ਜਿਹੜੇ ਇੱਥੇ ਆਏ ਨੇ, ਆਪਣੇ ਬੱਚਿਆਂ ਨੂੰ ਐਜੂਕੇਟ ਕਰੋ, ਦਸਤਾਰਾ ਪਾਓ। ਇਸ ਕੰਟਰੀ ਵਿੱਚ ਤੁਹਾਨੂੰ ਕੋਈ ਬੈਨ ਨਹੀਂ ਹੈਗਾ ਦਸਤਾਰ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਜਿਹੜੇ ਵੀ ਸਮਾਗਮ ਵਿੱਚ ਆਉਂਦੇ ਆ, ਆਪਣੇ ਬੱਚਿਆਂ ਨੂੰ ਦਸਤਾਰਾ ਬਣ ਕੇ ਆਓ, ਕਿਉਂਕਿ ਇਹ ਜਿਹੜਾ ਮੈਸੇਜ ਸੀਗਾ ਕਿ ਦਸਤਾਰਾਂ ਤੋਂ ਪਤਾ ਲੱਗ ਜਾਂਦਾ ਕਿ ਖਾਲਿਸਤਾਨ ਪਹਿਲੇ ਆਪਣੀ ਦਸਤਾਰ ਆਇਡੈਂਟੀਟੀ। ਸੋ ਉਹਨਾਂ ਸਿੰਘਾਂ ਵਾਸਤੇ ਸਾਰੇ ਜਿਹੜੇ ਅੱਜ ਪਹੁੰਚੇ ਆ, ਇਹ ਨਾ ਦੇਖੋ ਬੰਦ ਆ, ਉਹ ਕਹਿੰਦੇ ਬੰਦ ਆ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦੇਖੋ ਕਿੰਨੇ ਕੈਮਰੇ ਸੋਸ਼ਲ ਮੀਡੀਆ 'ਤੇ ਜਾ ਰਹੇ ਆ। ਮੋਦੀ ਜੀ ਨੂੰ ਵੀ ਦੇਖ ਰਹੇ ਹੋਣੇ ਆ ਬੈਠੇ ਕਿ ਹਾਂ ਵੀ ਸਿੰਘ ਖੜੇ ਨੇ ਦਸਤਾਰਾਂ ਵਾਲੇ, ਛੋਟੇ ਛੋਟੇ ਬੱਚੇ। ਸਰ ਇਹੀ ਆਪਾਂ ਕੀ ਮੰਗ ਰਹੇ ਆ, ਸਿੱਖ ਕੀ ਮੰਗਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬਤ ਦਾ ਭਲਾ ਮੰਗਦੇ ਆ, ਰੋਜ਼ ਅਰਦਾਸ ਕਰਦੇ ਆ। ਸੋ ਆਪਣੇ ਇਹੀ ਆ ਕਿ ਉਹਨਾਂ ਸਿੰਘਾਂ ਵਾਸਤੇ ਅਰਦਾਸ ਵੀ ਕਰੀਏ, ਸਾਰੇ ਗੁਰੂ ਘਰ ਜਿਹੜੇ ਆ ਉਹ ਸਾਥ ਦੇਣ। ਸੋ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਸੋ ਸਾਰਿਆਂ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਕਲਾਸਾਂ ਵਿੱਚ ਲੈ ਕੇ ਆਓ ਤਾਂ ਜੋ ਆਪਣੀ ਹਿਸਟਰੀ ਨਾਲ ਜੋੜ ਸਕੀਏ, ਤਾਂ ਜੋ ਹੋਰ ਬੁਲਾਰੇ ਬੋਲ ਸਕਣ, ਤਾਂ ਜੋ ਯੰਗਸਟਰ ਗੱਲ ਕਰ ਸਕਣ। ਆਓ 1-2 ਮਿੰਟ ਵਾਸਤੇ ਭਾਈ ਸਾਹਿਬ ਹੁਣੀ, ਉਸ ਤੋਂ ਬਾਅਦ ਅਗਲੇ ਬੁਲਾਰੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆ ਮੋਰਚਾ ਤਾਂ ਪਹਿਲਾਂ ਵੀ ਲੱਗਾ ਸੀ, ਸਾਰਿਆਂ ਨੂੰ ਪਤਾ। ਅੱਜ ਜਿਹੜਾ ਮੋਰਚਾ ਲੱਗਾ ਵੈ, ਉੱਥੇ ਆਵਾਜ਼ ਚੱਲਦੀ ਹੈ ਦੀਪ ਸਿੱਧੂ ਜਿੰਦਾਬਾਦ। ਉਹ ਆਵਾਜ਼ ਸਰਕਾਰ ਨੂੰ ਸੁਣਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਕਰਕੇ ਉਹ ਸਾਡੇ ਦੇ ਉੱਤੇ ਅਤਿਆਚਾਰ ਕਰ ਰਹੇ ਆ। ਖਾਲਸਾ ਜੀ ਸਾਰੇ ਹੀ ਆਪਣੇ ਬੱਚਿਆਂ ਨੂੰ ਜਿਹੜੀ ਸੋਚ ਆਪਾਂ ਜਕਾਰੇ ਨਾਰੇ 'ਚ ਬੋਲੀ ਦੀ ਆ, ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਅਸੀਂ ਪਹਿਰਾ ਵੀ ਦੇਣਾ। ਖਾਲਸਾ ਜੀ ਕੱਲਾ ਨਾਰਾ ਨਹੀਂ ਬੋਲਣਾ, ਬੱਚਿਆਂ ਨੂੰ ਕਲਾਸਾਂ 'ਚ ਲਿਆਇਆ ਕਰੋ, ਗੁਰਬਾਣੀ ਬਾਣੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੋ ਤੁਹਾਡੀ ਸੋਚ ਤੇ, ਉਹ ਕਿਸਾਨੋ ਤੁਹਾਡੀ ਸੋਚ ਤੇ, ਉਹ ਕਿਸਾਨੋ ਤੁਹਾਡਾ ਕਾਤਲ ਕੌਣ, ਉਹ ਕਿਸਾਨੋ ਤੁਹਾਡਾ ਕਾਤਲ ਕੌਣ, ਉਹ ਸਿੱਖੋ ਤੁਹਾਡਾ ਕਾਤਲ ਕੌਣ, ਉਹ ਸਿੱਖੋ ਤੁਹਾਡਾ ਕਾਤਲ ਕੌਣ, ਉਹ ਬੰਦੀ ਸਿੰਘੋ ਤੁਹਾਡੀ ਸੋਚ ਤੇ, ਉਹ ਬੰਦੀ ਸਿੰਘਾਂ ਦੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਵਿੱਚ ਵਸਦੇ ਸਿੱਖੋ,
ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ, ਸਾਰਿਆਂ ਦਾ ਆਪਣਾ ਫਰਜ਼ ਬਣਦਾ ਆ। 47 ਤੋਂ ਲੈ ਕੇ ਅੱਜ ਤੱਕ ਆਪਾਂ ਨੇ ਆਪਣੇ ਹੱਕਾਂ ਲਈ ਜਦੋਂ ਵੀ ਆਵਾਜ਼ ਉਠਾਈ ਤੇ ਸਾਨੂੰ ਬਦਲੇ ਦੇ ਵਿੱਚ ਮਿਲੀਆਂ ਗੋਲੀਆਂ, ਸਾਨੂੰ ਮਿਲੀਆਂ ਫਾਂਸੀਆਂ ਤੇ ਸਾਨੂੰ ਜਿਹੜੀਆਂ ਜੇਲਾਂ, ਅੱਜ ਵੀ ਬੰਦੀ ਸਿੰਘਾਂ ਦੀਆਂ ਤੁਸੀਂ ਤਸਵੀਰਾਂ ਦੇਖਦੇ ਹੋ। ਇਹਨਾਂ ਦਾ ਗੁਨਾਹ ਕੀ ਸੀ? ਗੁਨਾਹ ਸਿਰਫ ਇੰਨਾ ਸੀ ਕਿ ਆਪਣੇ ਹੱਕ ਮੰਗਦੇ ਸੀ। ਤੁਸੀਂ ਜਦੋਂ ਵੀ ਹੱਕ ਮੰਗੋਗੇ ਤੇ ਤੁਹਾਨੂੰ ਜਿਹੜੀਆਂ ਨੇ ਗੋਲੀਆਂ ਤੇ ਤੁਹਾਨੂੰ ਜਿਹੜੀਆਂ ਸਜ਼ਾਵਾਂ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਏਗਾ। ਤੁਹਾਨੂੰ ਸਿੱਧੀਆਂ ਗੋਲੀਆਂ ਸਿਰਾਂ ਦੇ ਵਿੱਚ ਮਾਰੀਆਂ ਜਾਂਦੀਆਂ ਨੇ। ਸੋ ਆਪਾਂ 47 ਤੋਂ ਲੈ ਕੇ ਹੁਣ ਤੱਕ ਜੇ ਆਪਾਂ ਅੱਜ ਵੀ ਨਹੀਂ ਸਮਝੇ ਤੇ ਫਿਰ ਮੈਨੂੰ ਲੱਗਦਾ ਆਪਾਂ ਨੂੰ ਸਮਝ ਨਹੀਂ ਆਣੀ। ਸੋ ਆਪਾਂ ਨੂੰ ਸਾਰਿਆਂ ਨੂੰ ਅੱਜ ਜਿਹੜੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਕਿਸਾਨਾਂ ਦਾ ਹੱਲ ਜਿਹੜਾ ਆ ਉਹ ਹੈਗਾ ਆ ਖਾਲਿਸਤਾਨ। ਸੋ ਦੁਨੀਆ ਭਰ ਦੇ ਵਿੱਚ ਵਸਦੀ ਮੁਹਿੰਮ ਜਿਹੜੀ ਆ, ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਨੇ, ਆਪਾਂ ਸਾਰਿਆਂ ਨੇ ਰਲ ਮਿਲ ਕੇ ਪੀਸਫੁਲ ਤਰੀਕੇ ਦੇ ਨਾਲ ਆਪਣੀ ਪੰਜਾਬ ਦੀ ਜਿਹੜੀ ਆਜ਼ਾਦੀ ਆ ਉਹਦੇ ਲਈ ਵੋਟਾਂ ਵੀ ਪਾਣੀਆਂ ਨੇ। ਤੇ ਜਿਹੜੀ ਮੁਹਿੰਮਾਂ ਜਿਹੜੀਆਂ ਸਾਡੇ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਮੋਰਚੇ ਲੱਗੇ ਹੋਏ ਨੇ, ਸਾਰਿਆਂ ਨੇ ਉੱਥੇ ਵੀ ਸਹਿਯੋਗ ਕਰਨਾ ਆ। ਤੇ ਇਹ ਜਿਹੜੀ ਅੱਜ ਪੂਰੀ ਯੂਕੇ ਦੇ ਵਿੱਚੋਂ ਸੰਗਤ ਆ ਕੇ ਭਾਰਤੀ ਬੁੱਚੜਖਾਨੇ ਦੇ ਬਾਹਰ ਜਿਹੜੀ ਆ ਜਿੱਥੇ ਬੈਠ ਕੇ ਇਹ ਲੋਕ ਸਾਡੇ ਕਤਲਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚਦੇ ਨੇ, ਉੱਥੇ ਅੱਜ ਆ ਕੇ ਅਸੀਂ ਸਾਰੇ ਜਿਹੜੇ ਆ ਆਪਣੀ ਹਾਂ ਦਾ ਨਾਰਾ ਮਾਰਦੇ ਆ ਕਿ ਸਾਰੇ ਬੰਦੀ ਸਿੰਘਾਂ ਦੇ ਨਾਲ ਆ ਤੇ ਕਿਸਾਨਾਂ ਦੇ ਨਾਲ ਪੂਰੇ ਯੂਕੇ ਦੀ ਸੰਗਤ ਜਿਹੜੀ ਆ ਉਹ ਬਿਲਕੁਲ ਤਿਆਰ ਬਰ ਤਿਆਰ ਇਹਨਾਂ ਦੇ ਨਾਲ ਆ। ਆਪਾਂ ਸਾਰਿਆਂ ਨੇ ਪੰਜਾਬ ਦੀ ਆਜ਼ਾਦੀ ਜਿਹੜੀ ਆ ਉਹ ਲੈਣੀ ਆ। ਸੋ ਸਾਰੀਆਂ ਜਿਹੜੀਆਂ ਮੁਸੀਬਤ ਦਾ ਜਿਹੜੀ ਹੱਲ ਆ ਉਹ ਹੈਗਾ ਆ ਖਾਲਿਸਤਾਨ। ਖਾਲਿਸਤਾਨ ਖਾਲਿਸਤਾਨ ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂੰਡਾ ਮੇਰਾ ਤੂੰ ਆਪਣੇ ਬਲਜੀਤ ਸਿੰਘ, ਸਰਬਜੀਤ ਸਿੰਘ, ਫਿਰ ਕੁਲਦੀਪ ਸਿੰਘ ਪਿੱਛੇ ਸਮੈਦਕ ਵਾਲਾ ਭਰਾਵਾ ਡਿੱਗ ਪਿਆ ਉੱਤੇ ਲਾ ਦਿਓ ਢਿੱਲਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਜਿਹੜੀਆਂ ਸੰਗਤਾਂ ਪਹੁੰਚੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਵੀਰਾਂ ਦੀ, ਆਪਣੇ ਖਾਲਸਾ ਰਾਜ ਦੀ ਆਜ਼ਾਦੀ ਲਈ ਤੁਸੀਂ ਇੱਥੇ ਪਹੁੰਚੇ ਹੋ। ਮੁਜ਼ਾਹਰੇ ਤਾਂ ਆਪਾਂ 47 ਤੋਂ ਹੀ ਕਰਦੇ ਹਾਂ, ਜਦੋਂ ਦਾ ਸਾਡੇ ਨਾਲ ਧੋਖਾ ਹੋਇਆ। ਠੀਕ ਹੈ, 47 ਤੋਂ ਬਾਅਦ ਆਪਾਂ ਸਾਰੇ ਮੁਜ਼ਾਹਰੇ ਕਰ ਕਰਕੇ ਦੇਖ ਲਏ ਆ। ਤੇ ਇਸ ਕਰਕੇ ਜਦੋਂ ਮੁਜ਼ਾਹਰਾ ਹੁੰਦਾ ਆ ਤਾਂ ਉਦੋਂ ਬਾਅਦ ਤੁਹਾਨੂੰ ਗੋਲੀਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ। 84 ਦੇ ਵਿੱਚ ਉਹਦੀ ਹੱਦ ਕਰ ਦਿੱਤੀ। ਉਹਨੀ ਟੈਂਕਾਂ ਤੋਪਾਂ ਦਾ ਗਾਹਾਂ ਪ੍ਰਸ਼ਾਦ ਬਚਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਸਾਡੇ ਯੋਧਿਆਂ ਨੇ ਉਹਨਾਂ ਨੂੰ ਸਭ ਘਰਾਂ ਜਾ ਕੇ ਦਿੱਲੀ ਦੇ ਘਰਾਂ ਜੋ ਲੱਭ ਕੇ ਦਿੱਤਾ। ਤੇ ਉਸ ਖਮਿਆਜੇ ਤੋਂ ਬਾਅਦ ਸਾਡੇ ਗਦਾਰਾਂ ਨੇ, ਜਿਹੜੇ ਗਦਾਰ ਸੀਗੇ ਸਿੱਖੀ ਭੇਜ ਦੇ ਵਿੱਚ, ਉਹਨਾਂ ਨੇ ਆਪਣਾ ਰੋਲ ਦਵਾ ਕੇ ਸਾਡੀ ਲਹਿਰ ਨੂੰ ਮੱਠਾ ਕੀਤਾ। ਸਾਡੀ ਲਹਿਰ ਖਾਲਿਸਤਾਨ ਦੀ ਚੱਲਦੀ ਆ, ਖਤਮ ਨਹੀਂ ਹੋਈ, ਨਾ ਖਤਮ ਹੋਣੀ ਆ। ਇਹਦਾ ਸਲੂਸ਼ਨ ਸਿਰਫ ਖਾਲਿਸਤਾਨ ਆ। ਹੋਰ ਜੋ ਹੀ ਮਰਜ਼ੀ ਮੰਗੀ ਜਾਓ, ਜੋ ਮਰਜ਼ੀ ਉਹਦੇ ਨਾਲ ਉਹ ਕੰਮ ਉੱਥੇ ਹੀ ਤੁਹਾਡੇ ਨਾਲ ਛਿੱਤਰ ਪੈਂਦੇ ਰਹਿਣੇ ਆ। ਇਹਦੇ ਲਈ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਇੱਕ ਗੱਲ ਮੈਂ ਪਰਸੋਂ ਚੌਥ ਜੇ ਟੇਪ ਸੁਣਦਾ ਸੀ। ਕਹਿੰਦੇ ਸਿੰਘੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਨਿਸ਼ਚਾ ਤੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਣਾ, ਫੇਰ ਇਹ ਆਜ਼ਾਦੀ ਮਿਲ ਸਕਦੀ ਆ, ਫੇਰ ਬਚਾਅ ਹੋ ਸਕਦਾ। ਨਹੀਂ ਤਾਂ ਛਿੱਤਰ ਉਹਨਾਂ ਚਿਰ ਪੈਂਦੇ ਰਹਿਣੇ ਜਿੰਨਾ ਚਿਰ ਅਸੀਂ ਮਹਾਰਾਜ ਦਾ ਪੂਰਾ ਸਾਡਾ ਨਿਸ਼ਚਾ ਨਹੀਂ ਤੇ ਸਾਡੀ ਆਪਸੀ ਏਕਤਾ ਨਹੀਂ। ਉਹਦੇ ਕਾਰਨ ਦੇ ਵਿੱਚ ਅਸੀਂ ਖੱਜਲ ਖੁਆਰ ਹੋ ਰਹੇ ਹਾਂ। ਇਸ ਕਰਕੇ ਜਿਹੜੀ ਖੁਆਰੀ ਆ ਅਸੀਂ ਗੁਰੂ ਦਾ ਸਤਿਕਾਰ ਕਰਨ ਦੀ ਬਜਾਏ ਅਸੀਂ ਗੁਰੂ ਘਰਾਂ ਦੇ ਵਿੱਚ ਵੱਡੇ ਵੱਡੇ ਬੈਂਚ ਸੋਫੇ ਲਾਤੇ ਮਹਾਰਾਜ ਦਾ ਨਿਰਾਦਰ ਕਰ ਰਹੇ ਹਾਂ। ਦੂਜਾ, ਪ੍ਰਬੰਧਕ ਕਮੇਟੀਆਂ ਵਾਲਿਆਂ ਨੂੰ ਬੇਨਤੀ ਆ, ਜੇ ਤੁਸੀਂ ਆਪਣੀ ਆਜ਼ਾਦੀ ਦੇ ਬਾਰੇ ਨਹੀਂ ਬੋਲ ਸਕਦੇ, ਤੁਸੀਂ ਗੁਰੂ ਘਰਾਂ ਨੂੰ ਚੌਧਰ ਦੇ ਹੱਕਦਾਰ ਨਹੀਂ ਹੈ। ਇੱਥੇ ਗੁਰਮਤਿ ਅਨੁਸਾਰ ਗੁਰਦੁਆਰਿਆਂ ਦਾ ਪ੍ਰਬੰਧ ਹੋਣਾ ਚਾਹੀਦਾ। ਇਸ ਕਰਕੇ ਆਪਣੀਆਂ ਸੰਗਤਾਂ ਨੂੰ ਵੀ ਬੇਨਤੀ ਆ, ਇਹਦੇ ਵੱਲ ਧਿਆਨ ਦਿਓ। ਗੁਰੂ ਘਰਾਂ ਦੇ ਵਿੱਚੋਂ ਬਹੁਤ ਢਿਲਾਈ ਆ ਰਹੀ ਆ। ਖਾਲਿਸਤਾਨ ਦਾ ਨਾਂ ਲੈਣ ਨੂੰ ਕੋਈ ਤਿਆਰ ਨਹੀਂ ਹੈ। ਹਰ ਵੈਸੇ ਢਿਲਾਈ ਆ। ਇਸ ਕਰਕੇ ਤੁਸੀਂ ਗੁਰਮਤਿ 'ਤੇ ਚੱਲੋ, ਗੁਰੂ ਦੀ ਸਿੱਖਿਆ 'ਤੇ ਚੱਲੋ। ਤੁਹਾਨੂੰ ਕੋਈ ਹਰਾ ਨਹੀਂ ਸਕਦਾ ਦੁਨੀਆ ਦਾ। ਸਾਡੀ ਆਪਣੀ ਕਿੰਨੀ ਕੁ ਸੰਗਤ ਸੀਗੀ, ਕਿੰਨੀ ਕੁ ਆਪਣੀ ਗਿਣਤੀ ਸੀ ਪਿਛਲੇ ਜ਼ਮਾਨਿਆਂ 'ਚ। ਸਿੰਘ ਕਿੱਦਾਂ ਦੀਆਂ ਮੱਲਾਂ ਮਾਰਦੇ ਰਹੇ ਆ।
ਇਸ ਕਰਕੇ ਗਿਣਤੀ ਨੋ ਮੈਟਰ ਆ। ਤੁਸੀਂ ਆਪਣੀ ਗੁਰਮਤ 'ਤੇ ਚੱਲੋ, ਗੁਰਮਤ ਅਨੁਸਾਰ ਗੁਰੂ ਮਹਾਰਾਜ ਤੁਹਾਡੀ ਆਪੇ ਹੀ ਹੈਲਪ ਕਰਨਗੇ, ਆਪੇ ਤੁਹਾਨੂੰ ਸਹਾਰਾ ਦੇਣਗੇ, ਆਪੇ ਫਤਿਹ ਕਰਨਗੇ। ਖਾਲਿਸਤਾਨ ਤਾਂ ਬਣਨਾ ਹੀ ਬਣਨਾ ਆ। ਹਾਂ, ਟਾਈਮ ਘੱਟ ਵੱਧ ਲਾ ਸਕਦਾ, ਉਹਦੇ 'ਚ ਸਾਡੇ ਅਸੀਂ ਵੀ ਜ਼ਿੰਮੇਵਾਰ ਹਾਂ ਕਿ ਸਾਡੇ ਢਿਲਾਈਆਂ ਬਹੁਤ ਆ। ਇਸ ਕਰਕੇ ਵੱਧ ਤੋਂ ਵੱਧ ਗੁਰਮਤ 'ਤੇ ਚੱਲੋ ਤੇ ਖਾਲਿਸਤਾਨ ਦੇ ਸੰਘਰਸ਼ ਵਿੱਚ ਆਪਣਾ ਸਾਰੇ ਯੋਗਦਾਨ ਪਾਓ। ਖਾਲਿਸਤਾਨ ਖਾਲਿਸਤਾਨ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ ਤਾਂ ਇਸ ਤੋਂ ਬਾਅਦ ਤੁਸੀਂ ਇਸ ਤੋਂ ਬਾਅਦ ਫਿਰ ਕੁਲਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮੁਜ਼ਾਹਰੇ ਵਿੱਚ ਪਹੁੰਚੇ ਸਾਰੇ ਖਾਲਸਾ ਯੋਧਿਆਂ ਨੂੰ ਇੱਕ ਵਾਰੀ ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਮੁਜ਼ਾਹਰਾ ਆ ਆਪਣਾ, ਉਹ 3 ਮੇਨ ਜੋ ਮੁੱਦੇ ਹੈਗੇ ਆਪਣੇ ਚੱਲਦੇ ਪੰਜਾਬ ਦੇ ਵਿੱਚ। ਇੱਕ ਤਾਂ ਬੰਦੀ ਸਿੰਘਾਂ ਦਾ ਚਿਰਤ ਮੋਰਚਾ ਲੱਗਾ ਹੈਗਾ ਮੋਹਾਲੀ ਦੇ ਵਿੱਚ। ਦੂਸਰਾ ਕਿਸਾਨ ਜੋ ਮੋਰਚਾ ਇਸ ਵੇਲੇ ਸ਼ੰਭੂ ਮੋਰਚਾ ਚੱਲ ਰਿਹਾ ਉੱਥੇ ਆ। ਅਤੇ ਤੀਸਰਾ ਅੰਮ੍ਰਿਤਪਾਲ ਭਾਈ ਖਾਲਸਾ ਉਹਨੇ ਜਿਹੜੀ ਭੁੱਖ ਹੜਤਾਲ ਰੱਖੀ ਆ ਉਹਦੇ ਬਾਰੇ। ਸੋ ਸਿੱਖ ਕੌਮ ਨੂੰ ਉਹ ਕਿਸੇ ਨਾ ਕਿਸੇ ਤਰੀਕੇ ਉਲਝਾਈ ਰੱਖਦੇ ਆ। ਸਾਡੀ ਤਾਕਤ, ਸਾਡਾ ਸਰਮਾਇਆ ਉਹ ਇਹਨਾਂ ਵਿੱਚ ਜਾਇਆ ਜਾ ਰਿਹਾ। ਸਾਡੀਆਂ ਪ੍ਰਾਪਤੀਆਂ ਬਹੁਤ ਘੱਟ ਹੋ ਰਹੀਆਂ। 2 ਸਾਲ ਪਹਿਲਾਂ ਜਦੋਂ ਦਿੱਲੀ ਵਿੱਚ ਮੋਰਚਾ ਲੱਗਾ ਸੀ ਕਿਸਾਨ ਮੋਰਚਾ, ਉਸ ਵੇਲੇ ਜੋ ਗੌਰਮੈਂਟ ਨੇ ਆ ਸਾਨੂੰ ਕੁਛ ਮੋਹਲੇ ਕਿਸਾਨ ਆਗੂਆਂ ਨੇ ਅੰਧੇਰੇ ਵਿੱਚ ਰੱਖਿਆ, ਜਿਨ੍ਹਾਂ ਬਾਰੇ ਪੂਨੀਆ ਮੁੰਡਾ ਇੱਕ ਹਰਿਆਣੇ ਤੋਂ ਉਹਨੇ ਬੁੱਕ 'ਚ ਵੀ ਲਿਖਿਆ ਕਲੀਅਰਲੀ ਕਿ ਉਹ ਰੌ ਦੇ ਏਜੰਟ ਸੀਗੇ। ਉਹ 2-3 ਮੇਨ ਕਿਸਾਨ ਆਗੂ ਜਥੇਬੰਦੀਆਂ ਸਟੇਜ 'ਤੇ ਹੁੰਦੇ ਸੀਗੇ। ਉਹਨੇ ਉਹ ਰਿਪੀਲ ਕਰਵਾਇਆ। ਰਿਪੀਲ ਦਾ ਮਤਲਬ ਕਿ ਉਹਨੇ ਥੋੜ੍ਹੇ ਚੱਲੇ ਜਿਹੜੇ ਕਾਨੂੰਨ ਸੀ ਉਹ ਰੋਕ ਲਾਏ ਆ, ਉਹ ਫਿਨਿਸ਼ ਨਹੀਂ ਕੀਤੇ ਸੀਗੇ। ਸੋ ਦੀਪ ਬਾਈ ਨੇ ਗੱਲ ਕਹੀ ਸੀ ਕਿ 2 ਸਾਲ ਬਾਅਦ ਤੁਹਾਨੂੰ ਫਿਰ ਦਿੱਲੀ ਦੇ ਬਰੂਹਾਂ 'ਤੇ ਆਉਣਾ ਪਊਗਾ। ਸੋ ਉਸ ਇੱਕ ਸੱਚੀ ਰੂਹ ਦੀ ਜੋ ਆਵਾਜ਼ ਸੀਗੀ ਉਹ ਤੁਹਾਨੂੰ ਅੱਜ ਸਮਝ ਲੱਗ ਜੀ ਹੋਊਗੀ ਕਿ ਅੱਜ ਫਿਰ ਕਿਸਾਨ ਹੈ ਜੋ ਉਸ ਹੀ ਮੰਗਾਂ ਲਈ ਇਸ ਵੇਲੇ ਫਿਰ ਉੱਥੇ ਡਾਂਗਾ ਖਾ ਰਿਹਾ, ਕੁੱਟ ਖਾ ਰਿਹਾ। ਸੋ ਸਾਨੂੰ ਸਮਝਣਾ ਪੈਣਾ ਕਿ ਜਿਹੜੀ ਇਹ ਲੜਾਈ ਆ, ਕਿਉਂਕਿ ਜਿਹੜਾ ਕਿਸਾਨ ਦੇ ਮੋਸਟ ਆਫ ਆਗੂ ਲੜਦੇ ਆ, ਉਹ ਲੜਾਈ ਆ ਉਸ ਸਿਸਟਮ ਵਿੱਚ ਰਹਿ ਕੇ ਉਹ ਆਜ਼ਾਦੀ ਚਾਹੁੰਦੇ ਆ। ਪਰ ਕਦੀ ਵੀ ਸਿਸਟਮ ਵਿੱਚ ਰਹਿ ਕੇ ਆਜ਼ਾਦੀ ਤੁਹਾਨੂੰ ਪੂਰਨ ਨਹੀਂ ਮਿਲਦੀ ਹੁੰਦੀ, ਕਿਉਂਕਿ ਜੇ ਉਹ ਸਿਸਟਮ ਵਾਲੀ ਆਜ਼ਾਦੀ ਤਾਂ ਫਿਰ ਆਪਾਂ ਨੂੰ ਗੋਰਿਆਂ ਦੇ ਰਾਜ ਵਿੱਚ ਵੀ ਸੀਗੀ। ਜਿਹਨੂੰ ਆਪਾਂ ਬਹੁਤੇ ਸ਼ਹੀਦ ਭਗਤ ਸਿੰਘ ਕਹਿੰਦੇ ਆ ਪੰਜਾਬ ਦੇ ਲੋਕ ਜਾਂ ਇੰਡੀਆ ਦੇ, ਉਹਦਾ ਬਾਪ ਉਸ ਗੌਰਮੈਂਟ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਦਾ ਰਿਹਾ ਆ। ਸੋ ਇਹ ਆਜ਼ਾਦੀ ਉਹ ਹੁੰਦੀ ਆ, ਲਗੜੀ ਆਜ਼ਾਦੀ ਹੁੰਦੀ ਆ। ਉਹ ਜਦੋਂ ਮਰਜ਼ੀ ਤੁਹਾਨੂੰ, ਜਿੱਦਾਂ ਦੇ ਘਰ ਵਿੱਚ ਕੋਈ ਮੁਰਗੀ ਰੱਖੀ ਆ, ਜਦੋਂ ਮਰਜ਼ੀ ਉਹਨੂੰ ਮਰੋੜ ਲਾਓ, ਉਹ ਸਿਸਟਮ ਹੁੰਦਾ ਜੋ ਹੋ ਰਿਹਾ ਸਾਡੇ ਨਾਲ। ਇਸ ਲਈ ਸਾਨੂੰ ਜਿਹੜਾ ਪੰਜਾਬ ਆ, ਪਹਿਲਾਂ ਸਾਨੂੰ ਇਹ ਸਮਝਣਾ ਪੈਣਾ ਕਿ ਜਿਹੜਾ ਪੰਜਾਬ ਆ ਉਹ ਇੱਕ ਦੇਸ਼ ਰਿਹਾ ਤੇ ਹੈ। ਕਿਉਂਕਿ ਤੁਸੀਂ ਜੇ ਪਿਛਲੀ ਹਿਸਟਰੀ ਜਾਓ, ਤੁਸੀਂ ਗ੍ਰੀਕ ਦੀ ਸਿਕੰਦਰ ਦੀ ਹਿਸਟਰੀ ਪੜ੍ਹ ਲਓ ਜਾਂ ਹੋਰ ਪੜ੍ਹ ਲਓ, ਉਹਦੇ ਵਿੱਚ ਸਤਲੁਜ ਤੋਂ ਗਾਹਾਂ ਦਾ ਹਿੱਸੇ ਦਾ ਕੋਈ ਜ਼ਿਕਰ ਹੀ ਨਹੀਂ ਕਿਤੇ ਆਉਂਦਾ। ਇਹਦਾ ਮਤਲਬ ਹੈ ਕਿ 700-500 BC ਜਿਹੜੀ ਸੀਗੀ ICV ਚੱਲਣ ਤੋਂ ਪਹਿਲਾਂ, ਕਿ ਉਦੋਂ ਗਾਹਾਂ ਦੇ ਵਿੱਚ ਪਤਾ ਹੀ ਨਹੀਂ ਸੀ ਕੋਈ ਹਿੱਸਾ ਹੈਗਾ। ਸੋ ਉਸ ਵੇਲੇ ਇਹ ਸਪਤ ਸਿੰਧੂ ਜਾਂ ਕਿ ਇਹਦੇ ਨਾਂ ਹੋਏ ਪੰਜਾਬ ਦੇ, ਅਤੇ ਨਾਂ ਰੱਖੇ ਗਏ ਆ। ਸੋ ਉਹ ਲੜਾਈਆਂ ਆਪਾਂ ਸੁਣਦੇ, ਪੂਰਸ ਆ ਉਹ ਪੰਜਾਬੀ ਹੋਇਆ, ਮੌਰੀਆ ਸਾਮਰਾਜ ਹੋਇਆ ਉਹ ਪੰਜਾਬੀ ਹੋਇਆ, ਚੌਹਾਨ ਹੋਇਆ ਉਹ ਪੰਜਾਬੀ ਹੋਇਆ। ਇਹਦਾ ਮਤਲਬ ਕਿਹੜਾ ਸਾਰੇ ਬਾਕੀ ਭਾਰਤ ਦਾ ਜਿਹੜਾ ਹਿੱਸਾ ਇਸ ਵੇਲੇ ਆਪਣੇ ਵਿੱਚ ਪੰਜਾਬ ਨਾਲ ਰਲਿਆ 47 ਦੇ ਵਿੱਚ, ਉਹ ਸਾਰਾ ਹਿੱਸਾ ਜਿਹੜਾ ਆ ਉੱਤੇ ਪੰਜਾਬੀ ਅਸੀਂ ਰਾਜ ਕਰਦੇ ਰਹੇ ਹਾਂ। ਪਰ ਸਾਡੇ ਪੰਜਾਬੀਆਂ ਦੇ ਵਿੱਚ 47 ਤੋਂ ਬਾਅਦ ਇਹ ਗੱਲ ਪਾ ਦਿੱਤੀ ਗਈ ਆ ਕਿ ਹਿੰਦੁਸਤਾਨ ਜਾਂ ਭਾਰਤ ਤੁਹਾਡਾ ਕੰਟਰੀ ਆ, ਇਹ ਇੱਕ ਸੂਬਾ ਆ। ਜਿਹੜਾ ਕਿ ਅਸੀਂ ਆਮ ਹੁਣ ਜਿੱਦਾਂ ਸਿੱਖ ਕਹਿੰਦੇ ਆ ਬਾਹਰਲੇ ਜਾਂਦੇ ਆ, ਵੀ ਅਸੀਂ ਆਮ ਇਹ ਕਹਿ ਦਿੰਦੇ ਆ ਕਿ ਅਸੀਂ ਇੰਡੀਆ ਨੂੰ ਚੱਲੇ ਆ। ਤੁਹਾਡੇ ਵਿੱਚੋਂ ਪੰਜਾਬ ਲਫ਼ਜ਼ ਹੀ ਕਰ ਦਿੱਤਾ ਉਹਨੇ। ਪੁਰਾਣੇ ਬਜ਼ੁਰਗੋਂ ਮੈਂ ਪਿੱਛੇ ਵੀ ਸਪੀਚ ਕੀਤੀ ਸੀ ਕਿ ਪੁਰਾਣੇ ਬਜ਼ੁਰਗ ਜਿਹੜੇ ਆ ਉਹ ਹਮੇਸ਼ਾ ਕਹਿੰਦੇ ਸੀ ਅਸੀਂ ਪੰਜਾਬ ਨੂੰ ਚੱਲੇ ਜਾਂ ਪਿੰਡ ਨੂੰ ਚੱਲੇ ਆ। ਅੱਜ ਹਰ ਕੋਈ ਇੰਡੀਆ ਪੁਕਾਰਦਾ ਹੈਗਾ। ਸੋ ਉਹਨੇ ਕਿੱਦਾਂ ਦੇਖੋ ਕਿ ਜਿਹੜੀ ਸਲੋ ਪੋਇਜ਼ਨ ਹੁੰਦੀ ਆ ਉਹ ਹੌਲੀ ਹੌਲੀ ਅਸਰ ਕਰਦੀ ਤੁਹਾਡੇ 'ਤੇ। ਉਹਨੇ ਤੁਹਾਡੇ ਦਿਮਾਗਾਂ 'ਤੇ ਇੰਨਾ ਅਸਰ ਕਰ ਦਿੱਤਾ, ਤੁਹਾਡੇ ਵਿੱਚੋਂ ਕਈ ਲਫ਼ਜ਼ ਤੁਹਾਡੇ ਜ਼ਹਿਨ ਦੇ ਵਿੱਚੋਂ ਕੱਢ ਦਿੱਤੇ। ਤੁਸੀਂ ਖੁਦ ਮੇਰੇ ਨਾਲ ਕਈ ਬੰਦੇ ਆਰਗੂ ਕਰ ਚੁੱਕੇ ਚੰਗੇ ਭਲੇ, ਉਹਨੂੰ ਟਾਈਮ ਲੱਗਾ ਸਮਝਣ ਲਈ। ਜਦੋਂ ਮੈਂ ਕਹਿਣਾ ਕਿ ਮੈਂ ਇੰਡੀਅਨ ਨਹੀਂ, ਮੈਂ ਪੰਜਾਬੀ ਹਾਂ, ਉਹਨੇ ਮੇਰੇ ਨਾਲ ਪੈਨਸਲ ਲੱਭਣਾ ਕਿ ਪੰਜਾਬ ਦੀ ਸੂਬਾ ਹੈ ਤਾਂ ਇੰਡੀਆ 'ਚ ਹੀ ਆ। ਉਹ ਭੜੂਓ ਇੰਡੀਆ ਦੇ ਵਿੱਚ ਪੰਜਾਬ ਨਹੀਂ, ਇੰਡੀਆ ਪੰਜਾਬ ਦੇ ਵਿੱਚ ਆ। ਕਿਉਂਕਿ ਪੰਜਾਬ ਹਿਸਟਰੀ ਪੜ੍ਹ ਕੇ ਦੇਖੋ, ਸ਼ੁਰੂ ਤੋਂ ਹੀ 5000 ਸਾਲ ਤੋਂ ਪੁਰਾਣਾ ਜਿਹੜਾ ਹਿਸਟਰੀ ਪੰਜਾਬ ਦੀ ਚੱਲਦੀ ਆਉਂਦੀ ਹੈਗੀ ਆ।
ਸੋ ਸਾਨੂੰ ਪਹਿਲਾਂ ਤਾਂ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਹਰ ਸਟੇਜ ਤੇ। ਹਾਂ ਅਸੀਂ ਸਾਡਾ ਧੱਕਾ ਬਹੁਤ ਹੋਇਆ 84 ਦੇ ਵਿੱਚ, ਉਹ ਵੀ ਨਾਲ ਗੱਲਾਂ ਹੋਣ, ਪਰ ਜਿਹੜੀਆਂ ਜਾਗਰਤੀ ਕਰਨੀ ਆ ਕੌਮ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਉਹਨਾਂ ਨੂੰ ਹਿਸਟਰੀ ਦੱਸੀ ਜ਼ਰੂਰ ਬਹੁਤ ਜ਼ਰੂਰੀ ਆ ਕਿ ਅਸੀਂ ਅਸਲ ਕੀ ਹੈਗੇ ਆ। ਸੋ ਇਹ ਗੱਲਾਂ। ਦੂਸਰਾ ਗਾਹਾਂ ਜਿਹੜਾ ਹੈਗਾ ਆ ਕਿ ਜੋ ਹੁਣ ਗਾਹਾਂ ਕਰ ਰਹੇ ਆ ਕਿ ਉਹ ਪੰਜਾਬ ਦੇ ਵਿੱਚੋਂ ਕੁਛ ਹਿੱਸੇ ਪਠਾਨਕੋਟ ਸਾਈਡ ਦੇ ਉੱਪਰਲੇ ਉਹ ਸ਼ਾਇਦ ਉਹ ਵਿੱਚੋਂ ਕੱਢਣ, ਉਹਨਾਂ ਨੇ ਪਲਾਨ ਬਣਾ ਲਿਆ ਹੈਗਾ ਆ। ਸਾਨੂੰ ਇਹਦੇ ਬਾਰੇ ਵੀ ਲਾਮਬੰਦ ਹੋਣਾ ਪੈਣਾ ਆ ਤੇ ਇਹ ਸਾਰੀਆਂ ਗੱਲਾਂ ਵਾਸਤੇ ਸਾਨੂੰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਇਹ ਗੱਲਾਂ ਜ਼ਰੂਰ ਦੱਸਣੀਆਂ ਜ਼ਰੂਰੀ ਆ ਕਿ ਜਿੱਥੇ ਕਿਸਾਨ ਮੋਰਚਾ ਚੱਲਦਾ ਜ਼ਮੀਨਾਂ ਦਾ, ਉੱਥੇ ਸਾਡਾ ਪਠਾਨਕੋਟ ਦੇ ਉੱਪਰਲਾ ਹਿੱਸਾ ਜਿਹੜਾ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਪਰਲਾ ਹਿੱਸਾ ਉੱਥੋਂ ਚਾਈਨਾ ਨਾਲ ਪੰਜਾਬ ਛੇਤੀ ਜੁੜਦਾ ਹੈਗਾ ਆ। ਉਧਰੋਂ ਕੁਛ ਵੀ, ਕਿਉਂਕਿ ਉਹ ਨਹੀਂ ਜੰਮੂ ਕਸ਼ਮੀਰ ਨੂੰ ਕਾਬੂ ਕਰਨ ਲਈ ਉਹ ਹਿੱਸੇ ਦੇ ਵਿੱਚ ਉਹਨੇ ਕੀ ਕੁਛ ਕਰਨਾ ਹੈਗਾ। ਇਹਦੇ ਬਾਬਤ ਹੀ ਆਪਾਂ ਨੂੰ ਜਿਹੜੀਆਂ ਆਪਣੀਆਂ ਮੀਟਿੰਗਾਂ ਹੁੰਦੀਆਂ ਸਿੱਖਾਂ ਦੀਆਂ, ਉਹਦੇ ਵਿੱਚ ਲਾਮਬੰਦ ਕੌਮ ਨੂੰ ਕਰਦੇ ਰਹਿਣਾ ਜਾਂ ਪੰਜਾਬੀਆਂ ਨੂੰ ਕਰਦੇ ਰਹਿਣਾ ਚਾਹੀਦਾ। ਤੇ ਦੂਸਰਾ ਜਿਹੜਾ ਆਪਣੇ ਅੰਮ੍ਰਿਤਪਾਲ ਦਾ ਮੋਰਚਾ ਚੱਲਦਾ ਹੈਗਾ ਆ, ਉਹਦੇ ਲਈ ਵੀ ਅਸੀਂ ਹਮਦਰਦੀ ਜ਼ਾਹਰ ਕਰਦੇ ਸਾਰੇ ਬਾਹਰਲੇ ਸਿੱਖ ਦੇ ਨਾਲ ਆ। ਤੇ ਇੱਕ ਮੈਂ ਅਖੀਰ ਵਿੱਚ ਅਪੀਲ ਕਰਨੀ, ਜਿਹੜੇ ਸਾਡੇ ਇੱਥੇ ਸਾਰੇ ਆਜ਼ਾਦੀ ਪਸੰਦ ਲੋਕ ਖੜੇ ਆ, ਜਿਹੜੇ ਕਈ ਸਾਲਾਂ ਤੋਂ ਜੁੜੇ ਆ ਤੇ ਹੋਰ ਵੀ ਹੈਗੇ ਆ, ਕਿ ਤੁਹਾਨੂੰ ਬੇਨਤੀ ਕਿ ਤੁਸੀਂ ਹੋਰ ਤਰ੍ਹਾਂ ਜੇ ਮਦਦ ਨਹੀਂ ਕਰ ਸਕਦੇ ਪੰਜਾਬ ਦੇ ਕਿਸਾਨਾਂ ਦੀ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਆ ਉੱਥੇ ਉਹਨਾਂ ਦਾ ਇੱਕ ਸਾਲ ਲਈ ਹਾਲਾ ਨਾ ਲਾਉਣਾ ਭਰਾਵਾਂ ਤੋਂ। ਉਹਨਾਂ ਨੂੰ ਫਿਰ ਕਹੋ ਵੀ ਤੁਸੀਂ ਹੁਣ ਫਸਲ ਉਨੀ ਕੀ ਬੀਜੋ ਜਿੰਨੀ ਕਿ ਤੁਹਾਨੂੰ ਚਾਹੀਦੀ ਆ। ਜੇ ਤੁਸੀਂ ਚਾਹੁੰਦੇ ਵੀ ਪੰਜਾਬ ਭਾਰਤ ਨੂੰ ਖਿਲਾਉਂਦਾ ਹੈ ਨਾ, ਫਿਰ ਤੁਸੀਂ ਉਹਦਾ ਇਸ ਤਰ੍ਹਾਂ ਬਾਈਕਾਟ ਕਰਨਾ ਪੈਣਾ। ਆਪਾਂ ਸਾਰੇ ਵਿਦੇਸ਼ੀ ਲੋਕ ਜਿਹੜੇ ਇੱਥੇ ਬੈਠੇ ਆ, ਉਹਨਾਂ ਦੀਆਂ ਜ਼ਮੀਨਾਂ ਹੈਗੀਆਂ, ਉਹ ਹਾਲੇ ਨਾ ਲੈਣ ਆਪਣੇ ਭਰਾਵਾਂ ਤੋਂ 1 ਸਾਲ ਲਈ। ਕੋਈ ਫਰਕ ਨਹੀਂ ਪੈਂਦਾ ਸਾਨੂੰ, ਅਸੀਂ ਰੋਟੀ ਖਾਈ ਜਾਣੀ ਆ। ਇਹ ਮੇਰੀਆਂ ਬੇਨਤੀਆਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਖਾਲਿਸਤਾਨ ਤੇ ਕੁਲਦੀਪ ਸਿੰਘ ਖਾਲਿਸਤਾਨ 3 ਮਿੰਟ 2 ਮਿੰਟ ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਜਿਹੜੀ ਅੱਜ ਇੱਥੇ ਭਾਰਤੀ ਹਾਈ ਕਮਿਸ਼ਨ ਦੇ ਸਾਹਮਣੇ ਜੋ ਭਾਰਤ ਦੇ ਵਿੱਚ ਕਿਸਾਨਾਂ ਦਾ ਜੋ ਮੋਰਚਾ ਚੱਲ ਰਿਹਾ ਹੈ, ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਨਾਲ ਦੀ ਨਾਲ ਹੁਣੇ ਜ਼ਿਕਰ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹ ਸਾਰੇ ਦੇ ਸਾਰੇ ਮੋਰਚੇ ਜਿਹੜੇ ਨਾਲ ਦੀ ਨਾਲ ਚੱਲ ਰਹੇ ਆ। ਤੇ ਉਹਦਾ ਆਪਾਂ ਜਿਹੜਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਇਕੱਤਰ ਹੋਈਆਂ, ਸਾਰਿਆਂ ਦਾ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜਿਹੜੇ ਆਪਾਂ ਆਪਣਾ ਜਿਹੜਾ ਫਰਜ਼ ਪਛਾਣ ਕੇ ਇੱਥੇ ਆਏ ਆ, ਆਪਣੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਨ ਵਾਸਤੇ ਆਏ ਆ। ਜਿਸ ਤਰ੍ਹਾਂ ਭਾਈ ਸਾਹਿਬ ਨੇ ਬਹੁਤ ਸੋਹਣਾ ਕਿਹਾ ਕਿ ਜਿਹੜੀ ਲੰਗੜੀ ਆਜ਼ਾਦੀ ਆ, ਉਹਨਾਂ ਦੇ ਮੁਤਾਬਕ ਜਿਨ੍ਹਾਂ ਨੂੰ ਆਜ਼ਾਦੀ ਦੀ ਸਮਝ ਨਹੀਂ, ਉਹਨਾਂ ਦੇ ਮੁਤਾਬਕ ਤਾਂ ਆਜ਼ਾਦੀ ਹੈਗੀ ਆ, ਉਹ ਕਹਿੰਦੇ ਤੁਸੀਂ ਆਜ਼ਾਦ ਹੀ ਆ। ਪਰ ਜਿਹੜਾ ਸਾਡੇ ਵਿੱਚ ਜਿਹੜਾ ਇਹ ਸਾਡੇ ਉੱਤੇ ਜ਼ੁਲਮ ਹੁੰਦਾ, ਜਿਹੜਾ ਇਹ ਜਦੋਂ ਜ਼ੁਲਮ ਹੁੰਦਾ ਤੇ ਉਦੋਂ ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਆ, ਇਸ ਕਣ ਨੂੰ ਉਹ ਮਾਰਨਾ ਚਾਹੁੰਦੇ ਆ। ਇਸ ਕਰਕੇ ਬਾਰ-ਬਾਰ ਉਹ ਤੁਹਾਡੀ ਜਿਹੜੀ ਸਿੱਖਾਂ ਦੀ ਆ, ਪੰਜਾਬੀਆਂ ਦੀ ਜਿਹੜੀ ਸ਼ਕਤੀ ਆ, ਉਹਨੂੰ ਜਿਹੜੀ ਆ ਉਹ ਕਮਜ਼ੋਰ ਕਰਨ ਵਾਸਤੇ ਤੁਹਾਡੇ ਉੱਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਉਹ ਖੇਡ ਜਿਹੜੀ ਆਪਣੀ ਸ਼ਰਾਰਤ ਕਰਦੇ ਆ। ਤੇ ਉਹਨਾਂ ਨੇ ਪਿਛਲੇ 2 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੋਇਆ ਸੀ। ਤੇ ਫਿਰ ਜਿਸ ਤਰ੍ਹਾਂ ਬਾਈ ਦੀਪ ਸਿੰਘ ਕਹਿੰਦਾ ਹੁੰਦਾ ਸੀ ਕਿ ਤੁਹਾਨੂੰ ਇਹਦਾ ਕੀ ਆ, ਕਾਨੂੰਨ ਦਾ ਕੀ ਆ, ਅਗਲੇ ਹੁਣ ਵਾਪਸ ਕਰਕੇ ਤੁਹਾਨੂੰ ਅਗਲੇ ਸਾਲ ਫਿਰ ਵਾਪਸ ਲੈਣਗੇ, ਫਿਰ ਮੋਰਚੇ ਲਾਵਾਂਗੇ। ਸੋ ਇਸ ਕਰਕੇ ਜੇਕਰ ਆਪਾਂ ਹਿਸਟਰੀ ਦੇ ਨਾਲ ਜੁੜੇ ਹੋਈਏ ਤੇ ਹਿਸਟਰੀ ਨੂੰ ਆਪਾਂ ਆਪਣੇ ਮਨਾਂ ਦੇ ਵਿੱਚ ਆਪਾਂ ਵਸਾਈਏ, ਤਾਂ ਜਿਹੜੀਆਂ ਗੱਲਾਂ ਸਾਡੇ ਸਿੱਖ ਧਰਮ ਦੇ ਵਿੱਚੋਂ ਆਉਂਦੀਆਂ, ਕਿਉਂਕਿ ਸਾਡੀ ਅਗਵਾਈ ਜਿਹੜੀ ਆ ਉਹ ਸਾਡੇ ਸਿੱਖੀ ਸਿਧਾਂਤ ਕਰਦੇ ਆ, ਤੇ ਜੇਕਰ ਅਸੀਂ ਸਿਧਾਂਤਾਂ ਤੋਂ ਦੂਰ ਚਲੇ ਜਾਈਏ ਤਾਂ ਸਾਡੀ ਅਗਵਾਈ ਕੌਣ ਕਰੇਗਾ। ਇਸ ਕਰਕੇ ਜਿੰਨਾ ਚਿਰ ਸਿੱਖੀ ਸਿਧਾਂਤ ਆ, ਉਹਨਾਂ ਦੇ ਚਿਰ ਸਾਡੇ ਵਿੱਚੋਂ ਕੋਈ ਨਾ ਕੋਈ ਜਿਹੜਾ ਲੀਡਰ ਆ ਉਹ ਵਧੀਆ ਲੀਡਰ ਪੈਦਾ ਹੁੰਦੇ ਰਹਿਣਗੇ। ਸੋ ਹਿਸਟਰੀ ਵਾਈਜ਼ ਜੇਕਰ ਆਪਾਂ ਦੇਖੀਏ ਤਾਂ ਸ਼੍ਰੀ ਮੁਖ ਭਨਿਓ ਗਰੀਬ ਨਿਵਾਜ, शास्त्रन के अधीन है राज, को किसी को राज ना दे हैं, जो ले हैं निज बल से ले। ਤੇ ਮਹਾਰਾਜ ਅੱਗੇ ਜਾ ਕੇ ਕਹਿੰਦੇ ਆ ਤੇ ਜੇਕਰ ਤੁਹਾਡੇ ਕੋਲ ਰਾਜ ਨਹੀਂ, ਉਹ ਕਹਿੰਦੇ ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ। ਤੇ ਅੱਜ ਤੁਸੀਂ ਦੇਖੋ ਜੇਕਰ ਸਾਡਾ ਰਾਜ ਨਹੀਂ ਤਾਂ ਸਾਨੂੰ ਸਾਡੀ ਕਿਸ ਤਰ੍ਹਾਂ ਸਾਡੇ ਉੱਤੇ ਜਿਹੜੀ ਆ ਉਹ ਸਾਡਾ ਨਰਸੰਹਾਰ ਜਿਹੜਾ ਕੀਤਾ ਜਾ ਰਿਹਾ। 84 ਸਾਨੂੰ ਅਜੇ ਤੱਕ ਨਹੀਂ ਭੁੱਲਦੀ। ਤੇ ਜਿੱਥੇ ਆਪਾਂ ਪੜ੍ਹਦੇ ਹੁੰਦੇ ਸੀਗੇ, ਦੋਹਰਾ ਪੜ੍ਹਦੇ, ਅੱਜ ਵੀ ਗੁਰਦੁਆਰਿਆਂ ਦੇ ਵਿੱਚ ਪੜ੍ਹਿਆ ਜਾਂਦਾ ਕਿ ਰਾਜ ਕਰੇਗਾ ਖਾਲਸਾ। 84 ਦੇ ਵਿੱਚ ਉਹਨਾਂ ਨੇ ਸਾਨੂੰ ਬਿਲਕੁਲ ਮਿੱਥ ਕੇ ਮਾਰ ਮਾਰੀ ਆ। 84 ਦੇ ਵਿੱਚ ਉਹਨਾਂ ਨੇ ਉਹ ਆਪ ਜਿਹੜੇ ਆ ਉਸ ਸਮੇਂ ਹਿੰਦੂਤਵੀ ਜਿਹੜੇ ਗੁੰਡੇ ਉਹ ਕਹਿੰਦੇ ਹੁੰਦੇ ਸੀਗੇ ਖਾਲਸੇ ਨੂੰ ਐਸੀ ਮਾਰ ਮਾਰੀ ਆ ਕਿ ਯਾਦ ਕਰੇਗਾ ਖਾਲਸਾ। ਸੋ ਕਹਿਣ ਦਾ ਭਾਵ ਇਹ ਵੀ ਆਪਣੇ ਉੱਤੇ ਕਿੰਨਾ ਕੁ ਆਪਾਂ ਇਹ ਜਿਹੜਾ ਜ਼ੁਲਮ ਹੋਰ ਸਹਿਣਾ ਆ, ਤੇ ਆਪਾਂ ਕਦੋਂ ਨੂੰ ਇਹ ਡਿਸਾਈਡ ਕਰ ਸਕਾਂਗੇ ਕਿ ਸਾਡਾ ਜਿਹੜਾ ਇਹ ਇੱਕੋ ਇੱਕ ਹੱਲ ਆ। ਸਾਰੇ ਮੋਰਚਿਆਂ ਦੇ ਨਾਲੋਂ ਇੱਕੋ ਹੀ ਹੱਲ, ਇੱਕੋ ਹੀ ਮੋਰਚਾ ਜਿਹੜਾ
ਉਹ ਇਹ ਲੱਗਣਾ ਚਾਹੀਦਾ ਕਿ ਆਪਾਂ ਸਾਰਿਆਂ ਨੇ ਆਜ਼ਾਦੀ ਲੈਣੀ ਆ ਤੇ ਖਾਲਿਸਤਾਨ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ। ਤੇ ਜੇ ਤਾਂ ਆਪਾਂ ਅੱਜ ਠੀਕ ਹੈ, ਆਪਾਂ ਨੂੰ ਮੌਕੇ ਦੇ ਮੁਤਾਬਕ ਕੁਝ ਮੋਰਚੇ ਲਾਉਣੇ ਪੈਂਦੇ, ਮੌਕੇ ਦੇ ਮੁਤਾਬਕ ਮੋਰਚਾ ਅੱਜ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਭੁੱਖ ਹੜਤਾਲ ਕੀਤੀ ਕਿ ਉਹਨਾਂ ਨੂੰ ਜਿਹੜਾ ਆ ਇਹ ਪੰਜਾਬ ਲਿਆਂਦਾ ਜਾਵੇ, ਤੇ ਜਿਹੜਾ ਆਪਣਾ ਕਿਸਾਨਾਂ ਦਾ ਚੱਲ ਰਿਹਾ ਆ ਇਹ ਮੋਰਚੇ ਨਾਲ ਦੀ ਨਾਲ ਚੱਲਣੇ। ਪਰ ਜਿੰਨਾ ਚਿਰ ਤੱਕ ਅਸੀਂ ਇਸ ਗੱਲ ਤੇ ਨਹੀਂ ਆਉਂਦੇ ਕਿ ਅਸੀਂ ਆਜ਼ਾਦੀ ਲੈਣੀ ਆ, ਪੂਰਨ ਸੁਤੰਤਰਤਾ ਜਿਹੜੀ ਪੰਜਾਬ ਨੇ ਲੈਣੀ, ਉਹਨਾਂ ਚਿਰ ਸਾਡਾ ਕੋਈ ਹੱਲ ਨਹੀਂ ਹੈਗਾ। ਪੰਜਾਬ ਸੋਲੂਸ਼ਨ ਖਾਲਿਸਤਾਨ, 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 ਪੰਜਾਬ ਸੋਲੂਸ਼ਨ ਖਾਲਿਸਤਾਨ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਹੱਲ, ਕਿਸਾਨ ਹੱਲ, ਪੰਜਾਬ ਹੱਲ, ਪੰਜਾਬ ਹੱਲ, ਖਾਲਿਸਤਾਨ, ਪੰਜਾਬ ਹੱਲ, ਖਾਲਿਸਤਾਨ, ਕਿਸਾਨ ਹੱਲ, ਖਾਲਿਸਤਾਨ, ਕਿਸਾਨ ਹੱਲ, ਖਾਲਿਸਤਾਨ। ਬੰਦੀ ਸਿੰਘਾਂ ਦੀ ਸੋਚ ਤੇ, ਠੋਕ ਕੇ, ਬੰਦੀ ਸਿੰਘਾਂ ਦੀ ਸੋਚ ਤੇ, ਜਾਗੇ ਠੋਕ ਕੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ 40 ਸਾਲ ਪਹਿਲਾਂ ਸਾਨੂੰ ਕਿਹਾ ਸੀਗਾ ਆਹ ਸਾਡੇ ਮਸਲੇ ਆ। ਅਨੰਦਪੁਰ ਸਾਹਿਬ ਦੇ ਮਤੇ ਵੀ ਲਿਖੇ ਗਏ। They were working on the Anandpur Sahib resolutions to make us understand whether we fight today, whether we fight tomorrow, at some point we're going to have to fight. What happened? So the things they were speaking about, the water rights, the equality, freedom, not just for Sikhs, for everyone. What have we gained? ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹਿੰਦੇ ਆ, whether it be amongst ourselves, ਜਥੇਬੰਦਕ ਤੌਰ ਤੇ, within ਲਿਓ ਗੁਰਦੁਆਰਾ ਸਾਹਿਬ, within Punjab. We saw it when Sanchi was around, there was conflict then. We don't get together. ਜੇ ਆਪਾਂ ਆਪਣੇ ਇਤਿਹਾਸ ਵੱਲ ਝਾਤ ਮਾਰੀਏ ਖਾਲਸਾ ਜੀ, ਸਿੰਘs were on ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਪੱਤੇ ਖਾ ਕੇ, they used to fight in the day, then they used to go and release ਬਗਾਨੀਆਂ ਧੀਆਂ ਭੈਣਾਂ ਨੂੰ, ਬਗਾਨੀਆਂ daughters they used to take door to door, drop them back, and they used to go back into the jungles and fight again, guerrilla warfare, trying to protect others as well as themselves. But what have we done? We've got too comfortable. We've got big houses, big cars, big phones. We're not interested. That's the bottom line. We're not interested. ਜੇ ਕੋਈ ਬੋਲਦਾ ਫਿਰ ਅਸੀਂ ਕਹਿੰਦੇ ਆ ਇਹ ਤਾਂ ਉਹ ਬਾਂਦਰ ਵਾਲੀ ਸਾਖੀ ਆ ਗਈ, ਉਹ ਸਟੋਰੀ ਆ ਗਈ ਕਿ ਜਦੋਂ ਕੇਲਾ ਲੈਣ ਜਾਂਦਾ ਇੱਕ ਬਾਂਦਰ ਉਹਨੂੰ ਢਾਹ ਲੈਂਦੇ ਆ, ਇੱਕ ਹੋਰ ਆਉਂਦਾ ਉਹਨੂੰ ਢਾਹ ਲੈਂਦੇ ਆ, ਜਿੱਦਾਂ ਦੀਪ ਦਾਸਤਾਨ ਦੀ, ਫਿਰ ਆਪੇ ਹੀ ਅਸੀਂ ਸੈੱਟ ਲੈਂਦੇ ਆ। ਦਿਸ ਇਜ਼ ਆ ਇਸ਼ੂ ਸਾਧ ਸੰਗਤ ਜੀ, we're going to have to get together, whether it be ਸੰਗਤ ਤੌਰ ਤੇ, ਜਥੇਬੰਦੀਆਂ ਤੌਰ ਤੇ। However, if we look at our recent history, 30-35 ਸਾਲਾਂ ਬਾਅਦ ਦੀਪ ਸਿੱਧੂ brought that ਸੋਚ live again. The actual ਪ੍ਰਚਾਰ was happening, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ and the youth around them. Sant ji were youth themselves at that time. So they were speaking up. So Deep picked up that same gal. He brought it to life in English and other languages, where it be Hindi, went to national, international TV media. He shut them up. So what did we do? Oh, eta gaddara. Inhe kharab kar dena kam. Eta monna. ਸਾਰਿਆਂ ਨੂੰ ਨਾਲ ਲੈ ਕੇ ਜਾਣਾ ਪੈਣਾ. Even if they're singers like Sidhu Moosewala, when he was singing songs, he was okay. As soon as he started speaking about Sikh sovereignty, Khalistan became a problem. Within a few days after an interview or talking about Khalistan, he got assassinated. Not just assassinated by someone beating him up, but using weaponry that you would think the state would use, the army would use. So we need to get wiser, Khalsa ji. So look, Bhai Avtar Singh Khanda, Bhai Nijjar Sahab, you got Gurpatwant Singh Pannu was about to get assassinated. They were planning that. It's right on our doorstep. We've got issues by Amritpal Singh's Singhani, not allowed to come to the UK. Unna ne ki kitta? Kitta ta bhai Amritpal Singh ne, because they never did anything wrong. They were just trying to take people off drugs, bring them to Sikhi. So we need to understand that the fight is greater than our egos
and our own issues between ourselves. ਜਦੋਂ ਕਹਿੰਦੇ ਮਿਸਲਾਂ ਲੜਦੀਆਂ ਸੀ, they used to get together and they used to fight and they used to come back and they used to win. When the Khalsa walked the way of Maharaj, how Maharaj taught them how Sikhi is supposed to be followed, then we had our own Raj. Last week we took Sangata from Guru Nanak Gurdwara Smerik to Victoria Albert Museum. We saw Maharaja Ranjit Singh's throne. Everyone was emotional. We went to Thetford where Maharaja Dalip Singh's grave is, and his wife and his son's grave. Everyone again was emotional. So we need to read our Atahas. We need to see what's going on around us. This isn't about the farming. If you look at it, the farming movement this year started 2 days before Deep Sidhu's Barsi. So we need to look at what is going on. Why are these things happening? If you look at it, we haven't got strong leadership. That's why we haven't been able to move forward in the protest as well. But just like Deep Sidhu was saying, just like Santaji was saying, this isn't about just farming. This is about everything. So if we're going to win, we need to fight on the Anandpur Sahib Mate. Some of them will be updated now because we have lost water. Ja ta pani hunda hi nahi, ja sanu udda hi dabo dinde aa. You got the nashe, the free-flowing politicians are involved, no one says anything. Youth are getting shot at the farmers' protests in the back of the head, no one bats an eyelid. So, inna hi kehanda hoya das khimar da jachik, we need to think about these things. Khalsa ji, Waheguru ji ka Khalsa, Waheguru ji ki Fateh. ਹਿੰਦੁਸਤਾਨ ਹਿੰਦੁਸਤਾਨ ਸਿੱਖਾਂ ਤੁਹਾਡਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਕਿਸਾਨਾਂ ਤੁਹਾਡਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਦੀਪ ਸਿੱਧੂ ਦਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਨਾਰਖੰਡੇ ਦਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਦੀਪ ਨਿੱਜਰ ਦਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਦੀਪ ਨਿੱਜਰ ਦਾ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾਗੇ ਕਰ ਲਓ Waheguru Ji Ka Khalsa, Waheguru Ji Ki Fateh. I'm just going to say a few words in English. It's very important that we show unity. United we stand, divided we fall. It's been the British government's ruling all the time. They'll divide and conquer. We've fallen to the getting conquered. It's nice to see that we've got all age groups here today, but it's very important that every Parbandhak committee throughout the country start educating the youth. And the way to do it is not just with Punjabi classes, we need to start with Vidyalaya. With Vidyalaya they learn everything. That is so important. Today, at very short notice, FSO again have organised such a good gathering. My binti is all Parbandhak committees, we need to get together and educate. Education is strength. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਜਾਣਕਾਰੀ ਦੇ ਦਿਓ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਬਰੀਫ ਜਾਣਕਾਰੀ ਦੇਣੀ ਹੈ ਇਸ ਸਾਲ ਜਿਹੜਾ ਲੰਡਨ ਪ੍ਰੋਟੈਸਟ ਹੁੰਦਾ ਆ 84 ਦੇ ਘੱਲੂ ਘਾਰੇ ਦੀ ਯਾਦ ਵਿੱਚ ਉਹ 16 ਜੂਨ ਦਾ ਹੈ ਤੇ ਫੈਡਰੇਸ਼ਨ ਆਫ ਸਿੱਖ ਆਰਗੇਨਾਈਜੇਸ਼ਨ ਵੱਲੋਂ ਆਰਗੇਨਾਈਜ਼ ਕੀਤਾ ਗਿਆ ਅਸੀਂ ਯੂਕੇ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਬੰਧਕ ਕਮੇਟੀਆਂ ਨੂੰ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਜਥੇਬੰਦੀਆਂ ਨੂੰ ਸਿੱਖ ਸੰਗਤਾਂ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਊਥ ਵਿੱਚ ਮਿਡਲੈਂਡ ਵਿੱਚ ਨਾਰਥ ਦੇ ਵਿੱਚ ਉਸ ਇਲਾਕੇ ਦੇ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਨਾਲ ਮੀਟਿੰਗ ਕਰਨੀ ਹੈ ਇਹ 40 ਸਾਲਾ ਆਪਣਾ ਪ੍ਰੋਗਰਾਮ ਹੋਣਾ ਤੇ 40 ਸਾਲਾਂ ਦੇ ਵਿੱਚ ਐਤਕੀ ਚੰਗਾ ਮੈਸੇਜ ਜਾਣਾ ਚਾਹੀਦਾ ਕਿ 40 ਸਾਲਾਂ ਵਿੱਚ ਆਪਾਂ ਭੁੱਲੇ ਨਹੀਂ ਆਪਣੀ ਗਿਣਤੀ ਵਧੀ ਹੈ ਹਾਂ ਇਹ ਠੀਕ ਆ ਕਿ FSO ਦੇ ਵਿੱਚ ਕਿਸੇ ਵਿਅਕਤੀ ਦੇ ਨਾਲ ਕਿਸੇ ਦੀ ਕੋਈ ਥੋੜਾ ਵਾਲਾ ਅੰਡਰਸਟੈਂਡਿੰਗ ਨਾ ਹੋਵੇ ਪਰ ਜਥੇਬੰਦੀ ਪੰਥਕ ਕਾਰਜਾਂ ਵਾਸਤੇ ਕੰਮ ਕਰਦੀ ਹੈ ਜੇ ਕਿਸੇ ਦੀ ਮੇਰੇ ਨਾਲ ਨਹੀਂ ਬਣਦੀ ਇਹ 'ਚ FSO ਦਾ ਕਸੂਰ ਨਹੀਂ ਹੈ ਮੇਰਾ ਹੀ ਹੋ ਸਕਦਾ ਜਾਂ ਜਿਹੜਾ ਬੰਦਾ ਮੇਰੇ ਨਾਲ ਨਾਰਾਜ਼ ਉਹਦਾ ਹੋ ਸਕਦਾ ਸੋ ਆਪਣੀਆਂ ਨਾਰਾਜ਼ਗੀਆਂ ਨੂੰ ਦੂਰ ਕਰਕੇ FSO ਵਿੱਚ ਸ਼ਾਮਲ ਹੋਵੋ ਸਹਿਯੋਗ ਦਿਓ ਜੇ ਆਪਾਂ ਰਲ ਕੇ ਪ੍ਰੋਗਰਾਮ ਲਿਖਾਂਗੇ ਤਾਂ ਆਪਣਾ ਮੈਸੇਜ ਬਹੁਤ ਤਕੜਾ ਜਾਣਾ ਸੋ ਸਾਰਿਆਂ ਨੂੰ ਬੇਨਤੀ ਆ ਇਹ ਪਲੀਜ਼ ਨੋਟ ਕਰ ਲਓ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਜਦੋਂ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਪ੍ਰੋਗਰਾਮ ਰੱਖਣੇ ਹਨ ਨਾਰਥ ਸਾਊਥ ਮਿਡਲੈਂਡ ਦੇ ਵਿੱਚ ਗੁਰਦੁਆਰਿਆਂ ਦੇ ਸਾਰੇ
ਨੁਮਾਇੰਦੇ ਜ਼ਰੂਰ ਪਹੁੰਚਣ। ਸਾਰੀ ਕਮੇਟੀ ਦੇ ਆਉਣ ਦੀ ਲੋੜ ਨਹੀਂ ਹੈ, ਨੁਮਾਇੰਦੇ ਪਹੁੰਚਣ ਤਾਂ ਜੋ ਆਪਾਂ ਜਿਹੜਾ ਪ੍ਰੋਗਰਾਮ ਹੈ ਉਹ ਚੰਗੀ ਤਰ੍ਹਾਂ ਲਿਖ ਸਕੀਏ। ਹੋਰ ਵੀ ਕੋਈ ਵਧੀਆ ਰਾਏ ਤਜਵੀਜ਼ ਦੇਣੀ ਚਾਹੁੰਦਾ, ਜੇ ਅਸੀਂ ਉਹ ਪੋਸੀਬਲ ਹੋਵੇ ਉਹਨੂੰ ਲਾਗੂ ਕਰ ਸਕੀਏ ਜਾਂ ਉਹਨੂੰ ਪੂਰਾ ਕਰ ਸਕੀਏ, ਆਪਾਂ ਕੋਸ਼ਿਸ਼ ਕਰਾਂਗੇ। ਪਰ ਉਹ ਪੂਰਾ ਤਾਂ ਹੋਣਾ ਜੇ ਤੁਹਾਡਾ ਸਹਿਯੋਗ ਹੋਵੇ। ਨਹੀਂ ਜਿੰਨੀ ਕੁ ਸਾਡੀ ਸਮਰੱਥਾ ਉਹਦੇ ਮੁਤਾਬਕ ਅਸੀਂ ਕਰ ਲੈਣਾ, ਕਰ ਰਹੇ ਹਾਂ, ਪਰ ਸਾਡੀ ਸਮਰੱਥਾ ਤੋਂ ਵੱਡਾ ਕੰਮ ਆ। ਸੋ ਇਸ ਲਈ ਸਾਨੂੰ ਸਾਰੇ ਭਾਈਚਾਰੇ ਦੇ ਸਹਿਯੋਗ ਦੀ ਲੋੜ ਆ। ਇਸੇ ਤਰ੍ਹਾਂ ਸਾਰੇ ਜਿਹੜੇ TV ਚੈਨਲ ਆਏ ਆ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਤੁਹਾਨੂੰ ਹੁਣ ਇੱਥੋਂ ਬੇਨਤੀ ਕਰਦੇ ਹਾਂ ਕਿ ਸਾਨੂੰ ਤੁਹਾਡੇ ਪੂਰੇ ਸਹਿਯੋਗ ਦੀ ਲੋੜ ਹੈ। ਜੋ 40 ਸਾਲਾ ਹੈ ਇਹ ਚੜ੍ਹਦੀ ਕਲਾ 'ਚ ਮਨਾਉਣਾ ਹੈ। ਅਤੇ ਦੁਬਾਰਾ ਫਿਰ ਵੀ ਬੇਨਤੀ ਕਰਦਾ ਗੁਰਦੁਆਰਿਆਂ ਦੇ ਪ੍ਰਧਾਨਾਂ ਨੂੰ, ਸੈਕਟਰੀ ਸਾਹਿਬਾਨਾਂ ਨੂੰ, ਜਥੇਬੰਦੀਆਂ ਦੇ ਮੁਖੀਆਂ ਨੂੰ, ਗੁਰਦੁਆਰੇ ਦੀਆਂ ਕਮੇਟੀਆਂ ਨੂੰ, ਆਮ ਸੰਗਤ ਨੂੰ ਕਿ ਪਲੀਜ਼ 40 ਸਾਲਾ ਆਪਾਂ ਰਲ ਮਿਲ ਕੇ ਮਨਾਈਏ। ਅਤੇ ਜੇ ਕਿ ਤੁਹਾਨੂੰ ਕਿਤੇ ਊਣਤਾਈ ਦੀਦੀ ਆ ਉਹ ਸਾਨੂੰ ਦੱਸੋ, ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਇਹ ਪ੍ਰੋਗਰਾਮ ਸਮੁੱਚੀ ਕੌਮ ਦਾ ਬਣਾਈਏ, ਸਾਰੇ ਰਲ ਮਿਲ ਕੇ ਇਹਨੂੰ ਕਾਮਯਾਬ ਕਰ ਸਕਦੇ ਹਾਂ। ਸੋ ਅਗਲਾ ਬੁਲਾਰਾ ਜੋ ਹੈ ਭਾਈ ਸਾਹਿਬ ਇੰਗਲਿਸ਼ ਵਿੱਚ ਬੋਲਦੀ ਮਿਕਸੇ ਕਰਦੇ ਹਾਂ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਸਾਲ ਹੋ ਚੱਲੇ ਆ 1984 ਦੇ ਕਤਲੇਆਮ ਤੋਂ। ਸਿੱਖਾਂ ਤੇ ਘੱਲੂ ਕਾਲਾ ਚਲਾਇਆ। The Sikh genocide of 1984 will be marked 40 years. 40 years ago, the Indian government told you in no uncertain terms that you are not welcome in India. ਤੁਹਾਨੂੰ ਸਿੱਧਾ ਉਹਨੇ ਕਿਹਾ ਕਿ ਤੁਸੀਂ ਭਾਰਤ ਵਿੱਚ ਸਿੱਖਾਂ ਦੀ ਕੋਈ ਜਗ੍ਹਾ ਨਹੀਂ। ਤਾਂ ਹਲੇ ਵੀ ਸਾਨੂੰ ਇਹ ਆਪਣੇ ਇੰਡੀਵਿਜੂਅਲਾਂ ਤੇ ਸਾਨੂੰ ਇਹ ਅਹਿਸਾਸ ਨਹੀਂ ਹੋ ਜੇ ਹੋਇਆ। For 40 years we've been struggling and fighting the corrupt, discriminate system of the Indian regime. Correct, 75 years since 1947. But from the genocide, they've separated our country, our kingdom. They further split it into three in 1966 through the Punjab, Bolli, some language regions. But now, 40 years on, they've hunted your youth in the streets of Punjab and killed them, massacred them, extrajudicially killing them, buried them in unknown graves, mass cremation sites. All sorts of human rights abuses you've suffered. Then they started locking you up without charges, without any crime. Singhs are sitting in prison for over 30 years. Their sentences are only 15. Twice they've served their sentences for crimes that were never confirmed or never proven in court. When that wasn't enough, they flooded Punjab, our Guru's Tarti, with alcohol and drugs. See if that would kill your spirit. And then when things started to get quiet, they got comfortable. 10 years ago, the current Indian Prime Minister, Narendra Modi, came into office. A dictator, a fascist, who gave rise to the far-right BJP Hindutva agenda. That government set its sights on all of you, all of the Sikhs in the diaspora. They thought all the Punjabis would have been eliminated. They broke their spirit. But then, 2 years ago, when he tried to pass the black farm laws, Punjab gave him an answer. When he thought he was unbeatable, the Punjabi Kisan, the Punjabi Sikhs put Modi on his knees and made him take back those black laws. The only defeat he has seen in 10 years around the world has been because of you lot. Everyone here and everyone who protested around the world and all of those Kisans that stood in front of Delhi and all of those 700 who lost their lives in the first Kisan Morcha. After accepting defeat
on the Gurpurb of Guru Nanak Dev Ji in November 2022. He took back those farm laws. But what we've seen, there is pure dark intentions, sinister intentions of that government. They have no love for the farmers. They have no love for Sikhs. They have not honoured any of those agreements. Today, the farm unions are talking about MSP. They're talking about removing all the farmer debt. They're talking about farmer pensions, world trades. Those are just small issues. They're the issues that are being debated because that's what the government has negated on. But Sasanji, that is not the SecCom issue. Is your identity. It's your being. It's your home. It's your sovereignty. That is what is the issue. That was the issue in 1947. It was the issue in 1984. It was the issue 2 years ago, and it's the issue today. Guru Sahibs gave us our sovereignty. They established our sovereignty. It is no one else's gift. The gift isn't the Mughals, the British, or the Hindu government. This is our birthright. We have spent generations protecting the sovereignty and the freedom of other faiths, other religions. And we celebrate that. But why is it when it comes to our own freedom, our own sovereignty, we do not have the same confidence? Today, like 2 years ago, the Khalistan have taken a forward step towards Delhi, and you saw how they were treated. These are citizens of that country. They went to protest for their civil rights. Farmers are protesting around all of Europe right now, whether it's in Germany, in Belgium, in France, but never in any other country are they met with shotguns, bullets, tear gas, drones, tanks, barbed wire, spikes in the ground. You don't even see those barricades on the Pakistani-Indian border. But that is what the Delhi border is now fully covered with. So the question I have for you, Sasanji, if they've already created a border, then what are we waiting for? We are already Ajad. They have decided to separate Punjab from India. ਹੁਣ ਤਾਂ ਆਪਾਂ ਨੂੰ ਐਲਾਨ ਕਰਨਾ ਪੈਣਾ ਕਿ ਖਾਲਿਸਤਾਨ ਬਣ ਗਿਆ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ They have told you you're not welcome in India, have your own place, we'll even create the border. But yet still those who occupy the positions of power, who work under the puppets of Delhi, are still afraid. So we as the Sikh Panth need to gain our confidence. We need to fight all of those challenges, whether it's the freedom of our Singhs who are in prison, whether it's justice for those that were killed, or whether it's our own sovereignty. So Asinji, we are now in a very difficult time. The term transnational repression is on every single Western media's main news. What does that mean? That means when a foreign government thinks itself so above the law, it can go and commit atrocities, repressive actions in foreign countries. It started in the 80s and now it's gone beyond anyone's expectations with the killing of Shaheed Bhai Avtar Singh Khanda, the killing of Shaheed Bhai Hardeep Singh Nijjar, the attempted assassination of Gurpatwant Singh Pannu and other things. Foreign governments are calling India an elected autocracy, a dictatorship. There are criminal investigations ongoing. Yet we still do not see the truth. We are still concerned, whether did India really do it? Was it really India? When are we going to wake up? Because the day we wake up, the day every sect realizes that we are Ghulam, we are enslaved, then Sasanji, then your freedom is just one step away. These are all signs for you that this is happening. We are struggling to realize
Today, this protest was called in support of the farmers of Bhai Amritpal, the Singhs in prison, and every other Sikh that's been whether it's British-born Jagtar Singh Jol or Punjab, Navasi, all the Singhs from 1995 who are still in prison, by Jagtar Singh Hawara, by Jagtar Singh Tara, and all the other Singhs. These are signs for you. These are opportunities for you to stand up with and stand with the Sikh Qawm. A year ago, in a week's time, it'll mark 1 year since the Indian government took Punjab under siege on the 18th of March, 2023. They sent 90,000 police and army reservists to Punjab. They shut the internet down for 29 million people, all to arrest one man. That one man was Amritpal Singh. And what was the issue? The issue was he was speaking to the world. He was waking up Naujawan about their freedom. He languishes in the prison in Dibrugarh, Assam, under National Security Acts. It's a year, Sar Singh Ji. That's how quick this time is going. So when Panthak organizations call these protests, whether it's for remembrance of 1984, whether it's about injustices, or whether it's about the farmers or your own freedom, it is our duty to attend. Protesting, people will say, why are you protesting? That's not the question. The question is, are you doing your duty? Are you standing with the Qawm? Or are you challenging the government? That's your job. We have to challenge the hukumat of the day, whoever it is. If there's injustice in the world, it is a Sikh's duty to challenge and stand against injustice. When that justice is delivered, that's neither here or there. If you're prepared to fight, then you have already won. Those were the words of Shaheed Bhai Sukhdev Singh Sukha and Bhai Harjinder Singh Jinda. Once we start to stand, then things will happen. So Sar Singh Ji, if there's anything in the final words, if there's anything we can take from the Kisan Morcha, is no matter what you think, that the road is long, the obstacles are high, the government we're up against, Deep Sidhu, the Kisan Morcha, and those campaigning right now have shown you that decades can happen in days if we stand together. So that's the message that should inspire all of you to attend these protests, stand with your brothers and sisters, and together we'll march towards our revolution and our destination, which is Azad Punjab and Khalistan. Bole Soneha! Waheguru Ji Ka Khalsa, Waheguru Ji Ki Fateh. Waheguru Ji Ka Khalsa, Waheguru Ji Ki Fateh. I'm going to do my speech. I didn't expect to talk today in English. That's fine. I'm 40 years old. I've been to countless protests for Punjab, countless protests for Sikhi, countless protests for the Kisan farmers 2 years ago. I realise that all these issues are interlinked. They're absolutely interlinked. Farmers are important worldwide. Farmers feed us. Without farmers, there is no food. But the farmers of Punjab, the Kisans of Punjab are even more important because Punjab is the breadbasket of India. Punjab feeds India and the nations around it. So you can see the pattern now. And Punjab is also the birthplace of Sikhi. It is Sikhi. There is no Sikhi without Punjab and all our history. So then you understand why we have these things today, why we still give so much shaheediyan. Our nation is full of sacrifice. Our religion, our Qawm is full of sacrifice. From the times of the Gurus to even our more modern history, just the past couple of years, we've lost every inspiring leader that stands up. All these issues are linked. So when we're standing for farmers, we're standing for Punjab. When we're standing for Punjab, we have to stand for our shaheeds, but also our Bandi Singhs like Amritpal Singh. Let's not forget Jaggi. They're all there for us. And so it's up to us now to stand for them. I agree with everybody else, education is key.
we will become like a tree with no roots. If you don't know your history, then you don't know where you're going. My mom used to sit in the Sangat of Sanjanel Simpindawale. And she said that he was not just a man of words, he was a man of action. History tells us that. But he also used to say, a Sikh should never oppress another human being, but a Sikh will never live under oppression either. So it's now time for everybody, and I will say this, to put their egos aside, to unite as one Panth, one nation, and actually let's fight for freedom, because we do not want to be standing up protest, calling for action. It's time to take action. Thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਜ ਬਿਨਾ ਨਾ ਧਰਮ ਚਲੇ ਹੈ राज बिना ना धर्म चले है, धर्म बिना सब दले मले है। शस्त्रन के अधीन है राज, जो ना धरे तिस बिगड़े काज। ਅਸੀਂ ਇੱਥੇ ਕਿਉਂ ਇਕੱਠੇ ਹੋਏ ਅੱਜ ਸੰਗਤ ਜੀ? ਅਸੀਂ ਕਿਸੇ ਦੇ ਮੰਗਤੇ ਨਹੀਂ ਹੈਗੇ। ਅਸੀਂ ਖੜੇ ਹੋਏ ਦੱਸਣ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਉਹਨਾਂ ਦੀ ਫੈਮਿਲੀ ਨੂੰ, ਮਾਤਾ ਜੀ ਨੂੰ, ਅਸੀਂ ਤੁਹਾਡੇ ਨਾਲ ਖੜੇ ਆ। ਅਸੀਂ ਖੜੇ ਹੋਏ ਕਿਸਾਨਾਂ ਨੂੰ ਦੱਸਣ ਨੂੰ ਕਿ ਅਸੀਂ ਤੁਹਾਡੇ ਨਾਲ ਖੜੇ, ਤੁਸੀਂ ਇਕੱਲੇ ਨਹੀਂ। ਤੇ ਤੀਜੀ ਤੇ ਮੇਨ ਗੱਲ, ਅਸੀਂ ਖੜੇ ਆ ਇੰਡੀਅਨ ਗਵਰਨਮੈਂਟ ਨੂੰ ਦੱਸਣ, ਅਸੀਂ ਤੁਹਾਡੇ ਮੋਹਰੇ ਖੜੇ ਆ, ਤੁਹਾਡੇ ਨਾਲ ਨਹੀਂ ਖੜੇ ਹੈਗੇ। दूसरी गल, solution, we know the solution is Khalistan. We all knows how long we gonna wait for it. 40 ਸਾਲਾਂ ਤੋਂ ਵੇਟ ਕਰ ਰਹੇ ਹਾਂ ਅਸੀਂ। ਸਾਰੇ ਸੰਗਤਾਂ ਇਕੱਠੀਆਂ ਹੋਈਆਂ। ਤੁਸੀਂ ਚਾਹੁੰਦੇ ਆ ਖਾਲਿਸਤਾਨ ਬਣ ਜਾਵੇ ਅੱਜ? ਚਾਹੁੰਦੇ ਆ? ਖਾਲਿਸਤਾਨ ਰੱਖੋ, ਮੈਪ ਬਣਾਓ, ਮੈਪ ਇਕੱਠੇ ਹੋਵੋ ਸਾਰੇ, ਮੈਪ ਬਣਾਓ, ਰੱਖੋ ਟੇਬਲ ਤੇ। ਜਿੱਦਾਂ ਅਸੀਂ ਇਕੱਠੇ ਹੋਏ ਸਿਰ ਜੋੜੋ, ਵੇਟ ਨਾ ਕਰੋ ਅਗਲੇ 10 20 30 ਸਾਲ, ਹੁਣ ਕਰੋ। ਆਹ ਟਾਈਮ ਹੈ ਸਾਡਾ ਇਸ ਵੇਲੇ। ਹੋਰ ਤੁਸੀਂ ਕੀ ਚਾਹੁੰਦੇ ਆ? ਤੁਸੀਂ ਬਣ ਗਏ ਆ ਬਾਰਡਰ, ਇਕੱਠੇ ਹੋਵੋ, ਗੈਟ ਟੂਗੇਦਰ। ਜਿੰਨੇ ਸਾਡੇ ਪੁਰਾਣੇ ਸਾਡੇ ਸਿੰਘ ਨੇ, ਤੁਸੀਂ ਅੰਕਲ 40 ਸਾਲ ਤੋਂ ਵੇਟ ਕਰ ਰਹੇ ਨਾ, ਅੱਜ ਬਣੇ ਖਾਲਿਸਤਾਨ, ਹੋਵੋ ਇਕੱਠੇ। ਅੱਜ ਤੁਸੀਂ ਮੈਪ ਰੱਖੋ ਟੇਬਲ ਦੇ ਉੱਤੇ, ਬਣਾਓ। ਅੱਜ ਤਾਂ ਸਾਡਾ ਬਾਰਡਰ ਹੋਊਗਾ। ਆਹ ਸਾਡੀਆਂ ਪਾਲਿਸੀਆਂ ਆ। ਹੋਰ 10 20 30 ਸਾਲ ਵੇਟ ਨਾ ਕਰੀਏ ਸੰਗਤ ਜੀ। ਜਿਹੜਾ ਕੰਮ ਕਰਨਾ ਅੱਜ ਕਰੀਏ। ਹੁਣ ਕਿਹੜੀ ਚੀਜ਼ ਦੀ ਵੇਟ ਹੈ ਆਪਣੀ? ਸਾਰੇ ਆਪਣੇ ਜਿੰਨੇ ਇਕੱਠੇ ਹੋਏ ਆ, ਸਾਰੇ ਆਪਾਂ ਇਕੱਠੇ ਆ। ਅਮਰੀਕਾ, ਕੈਨੇਡਾ, ਵੋਟਾਂ ਪੈ ਰਹੀਆਂ, ਰੈਫਰੈਂਡਮ ਹੋ ਰਹੇ ਸਕਸੈਸਫੁਲੀ। ਨੋ ਵੇਟ ਫॉर ਨੈਕਸਟ 30 40 ਇਅਰਸ, ਡੂ ਇਟ ਨਾਓ। ਜਦੋਂ ਜੂਨ ਦੇ ਵਿੱਚ ਤੁਸੀਂ ਕਰ ਰਹੇ ਆਪਣਾ ਕਨਵੈਨਸ਼ਨ, ਉਦੋਂ ਬਣਾਓ ਕਿ ਆਹ ਸਾਡਾ ਖਾਲਿਸਤਾਨ, ਆਹ ਸਾਡਾ ਮੈਪ ਹੈ, ਰੱਖੋ ਮੋਹਰੇ ਇਹਨਾਂ ਦੇ। ਇਹੀ ਸੋਲੂਸ਼ਨ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਹੋਰ ਕੋਈ ਨਹੀਂ ਹੈਗਾ ਨਾਰੇ ਲਾਓ। ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਕਿਸਾਨਾਂ ਦੇ ਅਤਿਆਚਾਰ ਬੰਦ ਕਰੋ, ਕਿਸਾਨਾਂ ਦੇ ਅਤਿਆਚਾਰ ਬੰਦ ਕਰੋ, ਕਿਸਾਨਾਂ ਦੇ ਅਤਿਆਚਾਰ ਬੰਦ ਕਰੋ। ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀਰ ਭਾਈ ਇੱਥੇ ਆਏ ਨੇ ਜਾਂ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ, ਇਹ ਸੁਨੇਹਾ ਯੂਕੇ ਤੋਂ ਪੰਜਾਬ ਵੀ ਜਾਣਾ ਕਿ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ। ਅੱਜ ਧਰਨੇ ਚਾਹੇ ਸ਼ੰਭੂ ਬਾਰਡਰ ਤੇ ਹੋਵੇ, ਚਾਹੇ ਅੰਮ੍ਰਿਤਪਾਲ ਦਾ ਹੋਵੇ, ਅੱਜ ਕੌਮ ਦੇ ਵਿੱਚ 3-4 ਧਰਨੇ ਜਿਹੜੇ ਆ ਵੱਖਰੇ ਵੱਖਰੇ ਲੱਗੇ ਹੋਏ ਨੇ। ਬੰਦੀ ਸਿੰਘਾਂ ਦਾ ਜੁਦਾ ਲੱਗਾ ਹੋਇਆ, ਅੰਮ੍ਰਿਤਪਾਲ ਨੇ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਆ, ਉਹਨਾਂ ਦੇ ਕੈਮਰਿਆਂ ਦਾ ਸਾਰਿਆਂ ਨੂੰ ਸਿਚੁਏਸ਼ਨ ਦਾ ਇਸ ਦਾ ਪਤਾ ਆ। ਤੇ ਕਿਸਾਨੀ ਸੰਘਰਸ਼ ਦੇ MSP ਦੇ ਬਿੱਲਾਂ ਦਾ ਜਿਹੜਾ ਆ ਉਹ ਜੁਦਾ ਮਸਲਾ ਚੱਲ ਰਿਹਾ। ਪੰਜਾਬ ਦੇ ਵਿੱਚ ਪਹਿਲਾਂ ਵੀ 75 ਸਾਲ ਤੋਂ ਜਿਹੜੇ ਮਸਲੇ ਸੀ ਉਹ ਇਕੱਲੇ MSP ਦੇ ਨਹੀਂ ਸੀ। ਇਹ ਗੱਲ ਨੂੰ ਅਸੀਂ ਸਮਝ ਲਈਏ। ਪੰਜਾਬ ਦੇ ਵਿੱਚ ਜਿਹੜੀ ਦੀਪ ਸਿੱਧੂ ਗੱਲ ਕਰਦਾ ਸੀ ਵੀ ਹੋਂਦ ਦੀ ਲੜਾਈ ਆ, ਚਾਹੇ ਅੱਜ ਅਸੀਂ ਬਾਹਰ ਬੈਠੇ ਆ, ਚਾਹੇ ਅਸੀਂ ਪੰਜਾਬ ਦੇ ਵਿੱਚ ਬੈਠੇ ਆ, ਮਸਲਾ ਤੁਹਾਡਾ ਪੰਜਾਬ ਦਾ ਜਿਹੜਾ ਆ ਉਹ ਇੱਕੋ ਹੀ ਆ। ਉਹ ਜਿਹੜਾ ਸਾਡੀਆਂ ਸ਼ਹਾਦਤਾਂ ਵੀ ਪਈਆਂ ਨੇ ਕੌਮ ਦੇ ਵਿੱਚ, ਅੱਜ ਵੀ ਜਿੱਥੇ ਸ਼ੁਭਕਰਨ ਸਿੰਘ ਦੇ ਮੱਥੇ ਦੇ ਵਿੱਚ ਗੋਲੀ ਮਾਰੀ ਗਈ ਆ, ਇਹ ਸਾਬਤ ਕਰ ਦਿੱਤਾ ਅੱਜ ਵੀ ਉਸ ਸਰਕਾਰਾਂ ਨੇ ਕਿ ਅਸੀਂ ਤੁਹਾਡੇ ਦੁਸ਼ਮਣ ਪਹਿਲਾਂ ਵੀ ਉੱਦਾਂ ਹੀ ਸੀ ਤੇ ਅੱਜ ਵੀ ਉੱਦਾਂ ਹੀ ਆ। ਪਰ ਅੱਜ ਕੌਮ ਇਹ ਸੋਚ ਕੇ ਜਾਵੇ ਕਿ ਅਸੀਂ ਕੀ ਕਰਨਾ ਆ। ਹਰ ਕੋਈ ਕਹਿੰਦਾ ਖਾਲਿਸਤਾਨ ਚਾਹੀਦਾ, ਖਾਲਿਸਤਾਨ ਬਣਨਾ ਚਾਹੀਦਾ, ਪਰ ਖਾਲਿਸਤਾਨ ਬਣੂਗਾ ਕਿੱਦਾਂ? ਅੱਜ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਰੈਫਰੈਂਡਮ ਦੀ ਮੁਹਿੰਮ ਚੱਲ ਰਹੀ ਆ, ਚਾਹੇ ਬਾਰਸੀਲੋਨਾ ਦੇ ਵਿੱਚ ਹੋਵੇ, ਚਾਹੇ ਕਤਲੋਨੀਆ ਦੇ ਵਿੱਚ ਹੋਵੇ, ਚਾਹੇ ਕੁਰਦਿਸਤਾਨ ਦੇ ਵਿੱਚ ਹੋਵੇ। ਯੂਕੇ ਨੇ ਵੀ ਰੈਫਰੈਂਡਮ ਕਰਾ ਕੇ ਜਿਹੜਾ ਆਪਣਾ
ਇੱਕ ਪਾਸਾ ਕਰ ਲਿਆ ਕਿ ਅਸੀਂ ਯੂਰਪ ਦੇ ਨਾਲ ਨਹੀਂ ਰਹਿਣਾ। ਅੱਜ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆ 31 ਮਾਰਚ ਨੂੰ ਕੈਲੀਫੋਰਨੀਆ ਦੇ ਵਿੱਚ ਵੋਟਾਂ ਹੋਣੀਆਂ ਨੇ ਰੈਫਰੈਂਡਮ ਦੀਆਂ, ਜਿਹੜਾ ਸਦੀਵੀ ਹੱਲ ਆ। ਅਸੀਂ ਕਹਿ ਦਈਏ ਖਾਲਿਸਤਾਨ ਇੱਥੇ ਐਮਬੈਸੀ ਦੇ ਬਾਹਰ ਅਸੀਂ ਇਕੱਠੇ ਜ਼ਰੂਰ ਹੋਏ ਆ, ਪਰ ਉਹਦੇ ਲਈ ਕੰਮ ਕਰਨਾ ਪੈਣਾ। ਇੱਥੇ ਪ੍ਰੋਟੈਸਟ ਕਰਕੇ ਘਰਾਂ ਨੂੰ ਨਹੀਂ ਚਲੇ ਜਾਣਾ। ਇਹ ਜ਼ਿੰਮੇਵਾਰੀ ਨਹੀਂ ਸਿੱਖ ਕੌਮ ਦੀ। ਜਦੋਂ ਕਹਿੰਦੇ ਸੀ ਨਾ ਵੀ ਸਿੰਘ ਜੰਗਲਾਂ ਦੇ ਵਿੱਚ ਰਹਿੰਦੇ ਸੀ, ਉਹ ਆਪਣੀ ਜ਼ਿੰਮੇਵਾਰੀ ਨਹੀਂ ਸੀ ਛੱਡਿਆ ਕਰਦੇ। ਜ਼ਿੰਮੇਵਾਰੀਆਂ ਜਿਹੜੀਆਂ ਨਿਭਾਉਣੀਆਂ ਸਿੱਖੋ। ਉਹ ਸਾਨੂੰ ਲਰਨ ਕਰਨਾ ਪੈਣਾ ਦੁਨੀਆ ਤੋਂ ਕਿ ਦੁਨੀਆ ਨੇ ਆਪਣੇ ਮੁਲਕ ਕਿੱਦਾਂ ਬਣਾਏ ਨੇ। ਅਸੀਂ ਹਰ ਪਾਸੇ ਕਹਿੰਦੇ ਸਾਡਾ ਨੌਜਵਾਨ ਮਾਰ ਦਿੱਤਾ, ਸਿੱਧੂ ਮੂਸੇਵਾਲਾ ਮਾਰਤਾ, ਦੀਪ ਸਿੱਧੂ ਦਾ ਇਨਸਾਫ ਮਿਲ ਗਿਆ। ਅੱਜ ਅਸੀਂ ਕਹਿੰਦੇ ਆ ਕਿਸਾਨਾਂ ਨੂੰ ਇਨਸਾਫ ਦੇ ਦਿਓ, MSP ਦੇ ਦਿਓ। MSP ਮਿਲ ਵੀ ਗਈ, ਕੱਲ੍ਹ ਨੂੰ ਫਿਰ 2 ਸਾਲ ਬਾਅਦ 5 ਸਾਲ ਬਾਅਦ ਸੰਘਰਸ਼ ਕਰਨ ਫਿਰ ਤੁਸੀਂ ਇਸੇ ਦਰ ਦੇ ਉੱਤੇ ਆ ਕੇ ਖੜੇ ਹੋਵੋਗੇ। ਕਿ ਸਾਡਾ ਸਦੀਵੀ ਹੱਲ ਹੋ ਹੀ ਨਹੀਂ ਸਕਦਾ? ਬਿਲਕੁਲ ਹੋ ਸਕਦਾ। ਜਿਹੜਾ ਕਾਨੂੰਨੀ ਤਰੀਕੇ ਦੇ ਵਿੱਚ ਅੱਜ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਨੇ, ਇਹੀ ਇੱਕ ਸਦੀਵੀ ਹੱਲ ਆ। ਅੱਜ ਦੁਸ਼ਮਣ ਜਿਹੜਾ ਆ, ਜੇ ਰੈਫਰੈਂਡਮ ਕਰਕੇ ਹਰਦੀਪ ਸਿੰਘ ਨਿੱਜਰ ਹੋਣਾ ਦੇ ਜਿਹੜੀਆਂ ਛਾਤੀ 'ਚ ਗੋਲੀਆਂ ਵੱਜੀਆਂ ਨੇ, ਉਹ ਰੈਫਰੈਂਡਮ ਕਰਕੇ ਵੱਜੀਆਂ ਨੇ ਕਿ ਉਹ ਰੈਫਰੈਂਡਮ ਦੀ ਸਪੀਚ ਕਰਕੇ ਨਿਕਲਿਆ ਸੀ 10 ਮਿੰਟ ਪਹਿਲਾਂ। ਜਿੱਥੇ ਗੁਰਪਤਵੰਤ ਸਿੰਘ ਪੰਨੂ ਹੋਣਾ ਦੀ ਗੱਲ ਕਰਦੇ ਆ ਕਿ ਉਹਨਾਂ ਨੂੰ ਪਲਾਟ ਕਰਨ ਦੀ ਜਿਹੜੀਆਂ ਕੋਸ਼ਿਸ਼ਾਂ, ਉਹਨਾਂ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। 80,000 ਡਾਲਰ ਜਿਹੜਾ ਆ ਉਹ ਉੱਥੇ ਖਰਚਿਆ ਗਿਆ ਵੀ ਗੌਰਮੈਂਟ ਦੀ ਸਰਕਾਰ ਵੱਲੋਂ, ਹਿੰਦੁਸਤਾਨ ਦੀ ਸਰਕਾਰ ਵੱਲੋਂ, ਵੀ ਉਹਨਾਂ ਨੂੰ ਮਾਰ ਦਿੱਤਾ ਜਾਵੇ, ਰੈਫਰੈਂਡਮ ਖਤਮ ਹੋ ਜਾਵੇ। ਅੱਜ ਚਾਹੇ ਅਸੀਂ ਕਿਸਾਨੀ ਸੰਘਰਸ਼ ਦੀ ਗੱਲ ਕਰਦੇ ਹਾਂ, ਚਾਹੇ ਸਾਡਾ ਪਾਣੀਆਂ ਦਾ ਮਸਲਾ, ਚਾਹੇ ਸਾਡਾ ਬਾਹਰ ਇੱਧਰ ਮਸਲੇ ਹੋਣ, ਉਹ ਮਸਲੇ ਜਦ ਤੱਕ ਤੁਹਾਡੀਆਂ ਕੰਟਰੀ ਨਹੀਂ ਨਾ ਬਣ ਜਾਂਦੀ ਉਦ ਤੱਕ ਮਸਲੇ ਨਹੀਂ ਹੱਲ ਹੁੰਦੇ। ਦੀਪ ਸਿੱਧੂ ਨੂੰ ਅਸੀਂ ਸਾਰੇ ਹੀ ਸੁਣਦੇ ਸੀ, ਹੁਣ ਸਾਰੇ ਉਹਨੂੰ ਸ਼ਹੀਦ ਕਹਿੰਦੇ ਨੇ ਵੀ ਮੁੰਡਾ ਬਹੁਤ ਸੋਹਣਾ ਬੋਲਦਾ ਸੀ, ਉਹਨੇ ਆਪਣਾ ਕੰਮਕਾਰ ਛੱਡ ਦਿੱਤਾ। ਆਪਣਾ ਜਿਹੜਾ ਕੰਮ ਕਰਦਾ ਸੀ ਉਹ ਬੜਾ ਵਧੀਆ ਕੰਮ ਸੀ ਉਹਦਾ, ਪਰ ਉਹ ਲੋਕਾਂ ਨੂੰ ਸਮਝਾਉਂਦਾ ਚਲਾ ਗਿਆ ਵੀ ਤੁਹਾਡਾ ਹੱਲ ਜਿਹੜਾ ਉਹ ਆਜ਼ਾਦੀ ਆ। ਅਸੀਂ ਅੱਜ ਵੀ ਸਮਝਦੇ ਹਾਂ, ਪਰ ਕਈ ਵਾਰ ਅਸੀਂ ਜਿਹੜਾ ਵੇਲਾ ਲੰਘਿਆ ਹੁੰਦਾ ਉਹ ਹੱਥ ਨਹੀਂ ਆਉਂਦਾ, ਪਰ ਹੱਥ ਜਿਹੜਾ ਆ ਉਹ ਲਿਆਉਣਾ ਪੈਣਾ। ਉਹ ਸਦੀਵੀ ਹੱਲ ਜਿਹੜਾ ਆ ਉਹ ਤੁਹਾਡਾ ਆਪਣਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੀ ਆਜ਼ਾਦੀ। ਅੱਜ ਹਰ ਇੱਕ ਨੌਜਵਾਨ ਪੰਜਾਬ ਦਾ ਇਹ ਗੱਲ ਕਹਿ ਰਿਹਾ ਵੀ ਇੱਥੇ ਖਾਲਿਸਤਾਨ ਦੇ ਝੰਡੇ ਚਾੜ ਦਿਓ ਬਾਰਡਰਾਂ ਦੇ ਉੱਤੇ। ਕਹਿੰਦੇ ਆ ਨਾ ਕਿ ਨਹੀਂ ਕਹਿੰਦੇ? ਅੱਜ ਬਜ਼ੁਰਗ ਕੀ ਜੋ ਮਰਜ਼ੀ ਕਹਿ ਲਓ, ਹਰੇਕ ਕਹਿੰਦਾ ਵੀ ਸਾਡਾ ਬਾਰਡਰ ਬਣ ਗਿਆ ਹੁਣ। ਪਰ ਲੋੜ ਜਿਹੜੀ ਆ ਉਹ ਪੰਜਾਬ ਨੂੰ ਹਿੰਦੁਸਤਾਨ ਦੀ ਨਹੀਂ ਹੈ। ਇਹ ਗੱਲ ਸਮਝ ਲੈਣੀ ਚਾਹੀਦੀ ਆ। ਹਿੰਦੁਸਤਾਨ ਨੂੰ ਪੰਜਾਬ ਦੀ ਲੋੜ ਆ। ਚਾਹੇ ਪਹਿਲਾਂ ਹਰੀ ਕ੍ਰਾਂਤੀ ਦੀ ਗੱਲ ਕਰ ਲਈਏ, ਉਦੋਂ ਵੀ MSPਆਂ ਉਦੋਂ ਹੀ ਜਾਰੀ ਹੋਈਆਂ ਸੀ। ਇਹ ਬੜਾ, ਜੇ ਇਸ ਵਿਸ਼ੇ ਦੇ ਉੱਤੇ ਗੱਲ ਕਰ ਲਈਏ ਤਾਂ 2-3 ਘੰਟੇ ਘੱਟ ਨਹੀਂ ਹੈ। ਪਰ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਣ ਦੀ ਲੋੜ ਆ ਕਿ ਹੱਲ ਚਾਹੇ ਬੰਦੀ ਸਿੰਘਾਂ ਦਾ ਰਿਹਾਈ ਦਾ ਹੋਵੇ, ਚਾਹੇ ਅੰਮ੍ਰਿਤਪਾਲ ਦੀ ਹੋਵੇ, ਚਾਹੇ ਕਿਸਾਨੀ ਸੰਘਰਸ਼, ਹੱਲ ਜਿਹੜਾ ਆ ਉਹ ਖਾਲਿਸਤਾਨ ਆ। ਅੱਜ ਆਪਾਂ ਰੈਫਰੈਂਡਮ ਦੀ ਵੋਟ ਜਿਹੜੀ ਆ ਉਹ 31 ਮਾਰਚ ਨੂੰ ਰੈਫਰੈਂਡਮ ਦੀਆਂ ਵੋਟਾਂ ਹੋਣੀਆਂ ਨੇ। ਤੁਸੀਂ ਇੱਥੇ ਅਹਿਦ ਕਰਕੇ ਜਾਓ, ਵਾਅਦਾ ਕਰਕੇ ਜਾਓ, ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਰਹਿੰਦੇ ਨੇ, ਯਾਰ ਮਿੱਤਰ ਨੇ, ਬੈਲੀ ਨੇ, ਕੋਈ ਭੈਣ ਸਾਡੀ ਰਹਿੰਦੀ ਹੋਵੇ, ਉਹਨਾਂ ਨੂੰ ਫੋਨ ਕਰਕੇ ਕਿਹੋ ਵੀ ਇਕੱਠ ਜਿਹੜਾ ਆ ਉਹ ਹੋਣਾ ਚਾਹੀਦਾ 31 ਮਾਰਚ ਨੂੰ ਸੈਕਰਮੈਂਟੋ ਦੇ ਵਿੱਚ। ਪਹਿਲਾਂ ਵੀ ਉੱਥੇ ਇਕੱਠ ਹੋਏ ਨੇ, ਇੱਥੋਂ ਸ਼ੁਰੂਆਤ ਹੋਈ ਆ। ਤੁਸੀਂ ਉਹਦੇ ਜਿਹੜੇ ਅਗਵਾਈ ਕੀਤੀ ਆ ਇਸ UK ਨੇ, ਜਿਹੜੀਆਂ ਸੰਗਤਾਂ ਨੇ, ਪਰ ਅੱਜ ਰੈਫਰੈਂਡਮ ਦੀ ਮੁਹਿੰਮ ਕਿੱਥੇ ਤੱਕ ਪੁੱਜੀ ਆ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਮੈਂ ਇੱਕ ਗੱਲ ਸ਼ਾਮ ਦੇ ਪ੍ਰੋਗਰਾਮ ਦੀ ਦੱਸ ਦੇਣਾ ਚਾਹੁੰਦਾ। ਗੁਰੂ ਨਾਨਕ ਗੁਰਦੁਆਰਾ ਐਡਵਰਡ ਸਟਰੀਟ ਦੇ ਵਿੱਚ ਕਿਸਾਨੀ ਮਸਲੇ ਦੇ ਉੱਤੇ ਅਸੀਂ ਸਾਰੇ ਕਹਿੰਦੇ ਆ ਵੀ ਹੱਲ ਕੀ ਹੋਣਾ ਚਾਹੀਦਾ ਆ। 3 ਘੰਟੇ ਦਾ ਪ੍ਰੋਗਰਾਮ ਹੋਣਾ ਐਡਵਰਡ ਸਟਰੀਟ ਗੁਰਦੁਆਰਾ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਉੱਥੇ ਪਹੁੰਚ ਕੇ ਉੱਥੇ ਵੀ ਸ਼ਮੂਲੀਅਤ ਕਰੀਏ, ਲੋਕਾਂ ਨੂੰ ਦੱਸੀਏ। ਅੱਜ ਤੁਹਾਡੇ ਕੋਲ ਮੀਡੀਆ ਦਾ ਯੁੱਗ ਆ। ਅੱਜ ਜੇ ਮੀਡੀਆ ਦੀ ਮੈਂ ਗੱਲ ਕਰਾਂ ਕਿ ਮੀਡੀਆ ਤੁਹਾਡੇ ਪ੍ਰਤੀ ਜਿਹੜਾ ਆ ਵਿਚਰਦਾ ਜਾਂ ਤੁਹਾਡੇ ਪੱਖ 'ਚ ਖੜਦਾ, ਇਹ ਵੀ ਸਮਝਣ ਦੀ ਲੋੜ ਆ। ਸਾਡੇ ਆਪਣੇ ਮੀਡੀਆ ਵੀ ਆਏ ਨੇ, ਅਸੀਂ ਇਹਨਾਂ ਨੂੰ ਵੀ ਦੇਖਣਾ ਕਿ ਸਾਡੀ ਗੱਲ ਕਰਦੇ ਵੀ ਨੇ ਕਿ ਨਹੀਂ ਕਰਦੇ। ਅੱਜ ਦੁਨੀਆ ਦੇ ਉਹ ਮੀਡੀਆ BBC ਵਰਗੇ ਤੁਹਾਡੀਆਂ ਖਬਰਾਂ ਲਾ ਰਹੇ ਨੇ। ਕਈ ਵੇਲੇ ਸਾਡੇ ਮੀਡੀਆ ਵੀ ਜਿਹੜੇ ਆ ਉਹ ਪਾਸਾ ਖਿੱਚ ਜਾਂਦੇ ਨੇ ਵੀ ਭਾਈ ਅਸੀਂ ਇਹਦੀ ਗੱਲ ਨਹੀਂ ਕਰਨੀ। ਅਸੀਂ ਜ਼ਰੂਰ ਇਹ ਬੇਨਤੀ ਆ, ਸਾਰੇ ਸਾਡੇ ਭਰਾ ਨੇ, ਅਸੀਂ ਇੱਕੋ ਹੀ ਆ, ਪਰ ਗੱਲ ਜਿਹੜੀ ਆਪਣੇ ਹੱਕਾਂ ਦੀ ਉਹ ਬੇਬਾਕੀ ਦੇ ਨਾਲ ਲਾਇਆ ਕਰੀਏ। ਧੰਨਵਾਦ ਜੀ ਸਾਰਿਆਂ ਨੇ। 6 ਤੋਂ 9 ਵਜੇ ਤੱਕ ਪ੍ਰੋਗਰਾਮ ਆ ਐਡਵਰਡ ਸਟਰੀਟ। ਕਿਸਾਨੀ ਮਸਲਿਆਂ ਦੇ ਉੱਤੇ, ਮੁੱਦਿਆਂ ਦੇ ਉੱਤੇ ਲਾਈਵ ਪ੍ਰੋਗਰਾਮ ਚੱਲਣਾ ਪੈਨਲ ਤੇ। ਸਾਰਿਆਂ ਨੂੰ ਬੇਨਤੀ ਆ ਜੀ,
ਸਾਰੇ ਹੀ ਪਹੁੰਚਣ 6 ਤੋਂ 9 ਵਜੇ ਤੱਕ ਐਡਵਰਡ ਸਟਰੀਟ ਗੁਰੂ ਨਾਨਕ ਗੁਰਦੁਆਰੇ ਦੇ ਵਿੱਚ। ਧੰਨਵਾਦ ਜੀ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਤੁਸੀਂ ਸਾਰੇ ਬੁਲਾਰਿਆਂ ਦੇ ਵਚਨ ਸੁਣੇ ਨੇ, ਸਾਰਿਆਂ ਦੇ ਵਿਚਾਰ ਸੁਣੇ ਆ, ਪਰ ਬੜੀ ਹੈਰਾਨੀ ਦੀ ਗੱਲ ਆ ਵੀ ਆਪਾਂ ਇੰਨੇ ਸਾਲਾਂ ਤੋਂ ਮੁਜ਼ਾਹਰੇ ਕਰਦੇ ਆ, ਆਪਾਂ ਸਿੰਘ ਉਹੀ ਰਹਿ ਜਾਂਦੇ ਆ ਜਿਹੜੇ ਇੱਕ ਦੂਏ ਨੂੰ ਦੇਖਦੇ ਆ, ਇੰਨੇ ਸਾਲਾਂ ਤੋਂ ਜਾਣਦੇ ਆ। ਜਿਹੜੇ ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ ਵੀ ਜਿਹੜੇ ਆਪਾਂ ਕਿਸਾਨੀ ਸੰਘਰਸ਼ ਦੀ ਗੱਲ ਕਰਦੇ ਆ, ਜਦੋਂ ਆਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਹ ਸਾਰੇ ਵਿਸ਼ੇ ਸਨ, ਧਰਮ ਯੁੱਧ ਮੋਰਚਾ ਲੱਗਾ, ਹਥਿਆਰਬੰਦ ਮੋਰਚਾ ਲੱਗਾ, ਤਾਂ ਜਿਹੜੇ ਕਾਮਰੇਡ ਅੱਜ ਤੁਹਾਡੇ ਬਾਲੀ ਵਾਰਸ ਬਣ ਕੇ ਮੋਹਰੇ ਘੁੰਮਦੇ ਰਹੇ, ਉਹਨਾਂ ਨੇ ਸਭ ਤੋਂ ਵੱਧ ਸਾਡੇ ਸਿੰਘ ਸ਼ਹੀਦ ਕਰਾਏ, ਉਹਨਾਂ ਨੇ ਸਭ ਤੋਂ ਵੱਧ ਸਾਡਾ ਸ਼ਿਕਾਰ ਖਿਡਾਇਆ, ਸਾਡੇ ਵਿੱਚ ਬੈਠ ਕੇ ਸਾਡੇ ਨੌਜਵਾਨ ਸਾਡੇ ਭਰਾਵਾਂ ਦੀਆਂ ਮੁਕਬਲੀਆਂ ਕੀਤੀਆਂ, ਸਾਡੇ ਭਰਾਵਾਂ ਨੂੰ ਸ਼ਹੀਦ ਕਰਾਇਆ। ਉਹੀ ਅੱਜ ਸਾਡੇ ਲੰਬੜਦਾਰ ਬਣ ਕੇ ਤੁਹਾਨੂੰ ਲੁੱਟਿਆ ਉਹਨਾਂ ਨੇ ਕਰੋੜਾਂ 'ਚ ਪਿਛਲੇ ਸਾਲਾਂ ਦੇ ਵਿੱਚ, ਤਾਂ ਫਿਰ ਤੁਹਾਨੂੰ ਵੇਚ ਕੇ ਆ ਗਏ 2 ਸਾਲ ਲਈ। ਹੁਣ 2 ਸਾਲਾਂ ਬਾਅਦ ਫਿਰ ਤੁਸੀਂ ਬਾਰਡਰਾਂ 'ਤੇ ਦੌੜੇ ਫਿਰਦੇ ਹੋ। ਕਿਉਂ ਨਹੀਂ ਪਛਾਣਦੇ? ਕਿਉਂ ਨਹੀਂ ਆਪਾਂ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਨਿਖਾਰ ਕੇ ਕੌਮ ਦੇ ਵਿੱਚੋਂ ਬਾਹਰ ਖੜਾ ਕਰਦੇ? ਜੇ ਕੋਈ ਕਿਸੇ ਨੂੰ ਕਰਨ ਦੀ ਗੱਲ ਕਰਦਾ ਆ ਵੀ ਇਹ ਬੰਦਾ ਗਲਤ ਆ, ਤਾਂ 4 ਜਾਣੇ ਉਹਦੇ ਹੱਕ 'ਚ ਜਾ ਕੇ ਖੜ ਜਾਂਦੇ ਆ। ਉਹੀ ਲੋਕ ਰੁੜਕੇ ਵਾਲੇ ਕਾਂਤੀ ਵਰਗੇ ਜਿਨ੍ਹਾਂ ਨੇ ਸਾਡੇ ਭਰਾ ਸ਼ਹੀਦ ਕਰਾਏ, ਅੱਖੀਂ ਦੇਖਣ ਦੇ ਵਿੱਚ ਸ਼ਹੀਦ ਕਰਾਏ, ਸੋਢੀ ਉਹਨਾਂ ਨੂੰ, ਦੀਪੇ ਉਹਨਾਂ ਨੂੰ ਕਿੰਨੀ ਵਾਰੀ ਉਹਨਾਂ ਨਾਲ ਗੋਲੀਆਂ ਚੱਲੀਆਂ, ਉਹ ਲੋਕ ਤੁਹਾਡੇ ਅੱਜ ਲੰਬੜਦਾਰ ਬਣ ਕੇ ਮੋਹਰੇ ਘੁੰਮਦੇ ਸੀ, ਤੇ ਸਾਡੇ ਬੰਦੇ ਉਹਨਾਂ ਦੇ ਨਾਲ ਸਟੇਜਾਂ ਸਾਂਝੀਆਂ ਕਰਦੇ ਸੀ। ਕਿਹੜੀ ਪ੍ਰਾਪਤੀ ਕਿੱਦਾਂ ਕਰ ਲਓਗੇ ਤੁਸੀਂ ਪ੍ਰਾਪਤੀ? ਮੁਖਬਰ ਤੁਹਾਡੇ ਵਿੱਚ ਬੈਠਾ, ਗਦਾਰ ਤੁਹਾਡੇ ਨਾਲ ਬੈਠਾ। ਹੁਣ ਉਦੋਂ ਬਾਅਦ ਆਪਾਂ ਭਾਈ ਅਮਰਤਪਾਲ ਦੀ ਗੱਲ ਕਰ ਲਈਏ। ਅਮਰਤਪਾਲ ਨੂੰ ਫੜਾਉਣ ਵਾਲੇ ਕੌਣ ਨੇ? ਤੁਹਾਡੇ ਆਪਣਿਆਂ ਨੇ ਫੜਾਇਆ, ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸੀ, ਸਤਿਕਾਰ ਕਮੇਟੀਆਂ ਬਣਾ ਕੇ ਜਿਹੜੇ ਗਿਆਨੀਆਂ ਨੂੰ ਕੁੱਟ ਰਹੇ ਸੀ, ਪ੍ਰਚਾਰਕਾਂ ਨੂੰ ਕੁੱਟ ਰਹੇ ਸੀ। ਪਹਿਲਾ ਪਰਚਾ ਦੱਸੋ ਕਿਹਨੇ ਦਰਜ ਕਰਾਇਆ ਉਹਦੇ ਤੇ? ਪਤਾ ਨਹੀਂ ਕਿਸੇ ਨੂੰ। ਸਰਬੱਤ ਖਾਲਸਿਆਂ 'ਚ ਤੁਸੀਂ ਉਹਨਾਂ ਨੂੰ ਜਥੇਦਾਰ ਬਣਾਇਆ ਤੇ ਆਣ ਕੇ ਉਹ ਭਿੰਨ ਡਏ ਆ ਆਪਣੇ ਤੋਂ ਛੋਟੇ ਸਿੰਘਾਂ ਨਾਲ। SSP ਦੇ ਬਹਿ ਕੇ ਉਹਨੇ ਪਰਚਾ ਦਰਜ ਕਰਾਇਆ। ਕਿੱਥੇ ਗਿਆ ਉਹ ਮੁੰਡਾ ਅੱਜ? ਹੁਣ ਉਹ ਮਾਹੌਲ ਕਿਹਨੇ ਬਣਾਇਆ? ਜੇ ਅੱਜ ਉਹ ਦਿਬਰੂਗੜ੍ਹ ਦੀ ਜੇਲ੍ਹ 'ਚ ਗਿਆ, ਉਹ ਮਾਹੌਲ ਕਿਹਨੇ ਬਣਾਇਆ? ਉਹ ਗਰਾਊਂਡ ਕਿਹਨੇ ਤਿਆਰ ਕੀਤੀ? ਪਲੇਅਰ ਕਿਦੋਂ ਖੇਡਦਾ? ਜਦੋਂ ਗਰਾਊਂਡ ਤਿਆਰ ਹੁੰਦੀ ਆ। ਉਹ ਗਰਾਊਂਡ ਕਿਹਨੇ ਤਿਆਰ ਕੀਤੀ? ਕਾਹਤੇ ਨਹੀਂ ਭਾਈ ਉਹਨੂੰ ਕਹਿੰਦੇ? ਕਿਤੇ ਨਾ ਕਿਤੇ ਜਿੰਨਾ ਚਿਰ ਅਸੀਂ ਮੁਲਾਜ਼ੇਦਾਰੀਆਂ 'ਚੋਂ ਬਾਹਰ ਨਹੀਂ ਨਿਕਲਦੇ, ਨਿਖਰ ਕੇ ਗੱਲ ਨਹੀਂ ਕਰਦੇ, ਉਹਨਾਂ ਚਿਰ ਤੁਹਾਡੇ ਜਿੱਦਾਂ ਮਰਜ਼ੀ ਮੁਜ਼ਾਹਰੇ ਕਰੀਆ। ਹੁਣ ਇੱਥੇ ਨੌਜਵਾਨ ਨੇ ਚੈਰਿਟੀਆਂ ਚਲਾਉਂਦੇ ਨੇ, ਵੱਡੇ ਵੱਡੇ ਕੈਂਪ ਲਾਉਂਦੇ ਨੇ, ਕਾਹਤੇ ਨਹੀਂ ਆਉਂਦੇ ਮੁਜ਼ਾਹਰਿਆਂ ਤੇ? ਉਹਨਾਂ ਨੂੰ ਦੁੱਖ ਨਹੀਂ, ਕਿਤੇ ਨਾ ਕਿਤੇ ਲਾਲਸਾ ਪੈ ਗਈ ਆ, ਜ਼ਮੀਰ ਮਰ ਗਈ ਆ। ਰਾਣੀ ਦੀ ਨੋਟ ਵਾਲਾ ਫੋਟੋ ਮੋਹਰੇ ਅੱਖਾਂ ਤੇ ਘੁੰਮਦਾ ਰਹਿੰਦਾ ਆਲ ਦਾ ਟਾਈਮ। ਇਹਦੇ ਲਈ ਘਰ ਫੂਕਣੇ ਪੈਂਦੇ ਨੇ। ਜਿਹੜੇ ਹੁਣ ਇੰਨੇ ਸਾਲਾਂ ਤੋਂ ਸਿੰਘ ਚੱਲੇ ਨੇ, ਇਹਨਾਂ ਕੋਲ ਨਹੀਂ ਬੜਬੜੀਆਂ ਗੱਡੀਆਂ, ਇਹਨਾਂ ਕੋਲ ਨਹੀਂ ਬੜੇ ਬੜੇ ਘਰ। ਰੀਜ਼ਨ 40 ਸਾਲਾਂ ਤੋਂ ਉਹਨਾਂ ਯੋਧਿਆਂ ਦੇ ਨਾਲ ਸਹਿਯੋਗ ਕਰਦੇ ਰਹੇ ਨੇ, ਆਪਣਾ ਦਸਵੰਧ ਪਿੱਛੇ ਭੇਜਦੇ ਰਹੇ ਨੇ, ਸਿੰਘਾਂ ਨੂੰ ਦਸਵੰਧ ਭੇਜਦੇ ਰਹੇ ਨੇ, ਸ਼ਹੀਦ ਪਰਿਵਾਰਾਂ ਨੂੰ ਭੇਜਦੇ ਰਹੇ ਨੇ। ਅੱਜ ਕੈਂਪਾਂ ਦੇ ਨਾਂ ਤੇ, ਪ੍ਰਚਾਰ ਦੇ ਨਾਂ ਤੇ, ਜਥੇ ਮੰਗਾਉਣ ਦੇ ਨਾਂ ਤੇ ਪੈਸੇ ਬਣਾਏ ਜਾ ਰਹੇ ਨੇ। ਕੀ ਆ ਦੂਰ ਆ ਬਾਰਡਰ ਪੈਂਦਾ? ਕਾਹਦੇ ਨਹੀਂ ਆਏ ਭਾਈ? ਅਸੀਂ ਹੋਰ 2 ਨਾ 4 ਸਾਲ ਆ, 10 ਸਾਲ ਆ, ਫਿਰ ਉਹਦਾ ਆਪਣੇ ਕੈਂਪਾਂ ਤੇ ਬੋਲਦੇ ਨਹੀਂ, ਬਥੇਰਾ ਮੂੰਹ ਅੜਦੇ ਆ। ਇਹ ਨਹੀਂ ਕਹਿੰਦੇ ਨਹੀਂ ਲਾਉਣੇ ਚਾਹੀਦੇ। ਕੀ ਬੀਜਦੇ ਆ? ਗੈਰਤਮੰਦ ਬਣਾਉਂਦੇ ਆ, ਗੈਰਤ ਮਾਰੀ ਜਾਂਦੇ ਆ। ਮੀਰੀ ਤੇ ਪੀਰੇ ਦੀ ਜਿੰਨਾ ਚਿਰ ਗੱਲ ਨਹੀਂ ਕਰਦੇ, ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਕਰਦੇ, ਮੀਰੀ ਤੇ ਪੀਰੀ ਦੇ ਸਿਧਾਂਤ ਦੀ ਗੱਲ ਨਹੀਂ ਕਰਦੇ। 6ਵੇਂ ਪਾਤਸ਼ਾਹ ਨੂੰ ਪਤਾ ਸੀ ਮੇਰੀ ਕੌਮ ਨੂੰ ਇਹ ਲੋੜ ਆ। ਜੇ ਕੱਲੀਆਂ ਸ਼ਹੀਦੀਆਂ ਪਾ ਕੇ ਕੰਮ ਚੱਲਦਾ ਹੁੰਦਾ ਤਾਂ ਹੋ ਸਕਦਾ ਉਹ ਵੀ ਚਲਾ ਲੈਂਦੇ। ਉਹਨਾਂ ਨੂੰ 6 ਜੰਗਾਂ ਤੇ 14 ਜੰਗਾਂ ਕਰਨ ਦੀ ਲੋੜ ਨਾ ਪੈਂਦੀ। ਆਪਾਂ ਚਾਹੁੰਦੇ ਹਾਂ ਸ਼ਾਂਤਮਈ ਹੋਈ ਜਾਵੇ, ਸਾਰਾ ਕੁਝ ਸ਼ਾਂਤਮਈ ਹੋਣਾ ਵੀ ਚਾਹੀਦਾ।
ਜਿੱਥੇ ਬਾਣੀ ਤੇ ਬਾਣੇ ਦੀ ਲੋੜ ਆ ਉੱਥੇ ਜ਼ਮੀਰ ਦੀ ਵੀ ਲੋੜ ਆ, ਉੱਥੇ ਤਾਕਤ ਦੀ ਵੀ ਲੋੜ ਆ, ਸਿਰ ਦੀ ਵੀ ਲੋੜ ਆ। ਇਹ ਨਾ ਹੋਵੇ ਵੀ ਆਪਾਂ ਇਹ ਦੇਖੀ ਜਾਈਏ ਮੈਂ ਇੰਡੀਆ ਨੂੰ ਵੀ ਜਾਣਾ, ਅਸੀਂ ਵੀ ਜਾਣਾ ਹੀ ਆ ਭਾਈ, ਅਸੀਂ ਕਿਹੜਾ ਨਹੀਂ ਜਾਣਾ, ਜਾਂਦੇ ਆ, ਸਾਰੇ ਜਾਂਦੇ ਆ। ਜਿੰਨਾ ਚਿਰ ਅੰਜਲ ਲਿਖਿਆ ਉਹਨਾਂ ਚਿਰ ਫਿਰੀ ਜਾਵਾਂਗੇ, ਜਦੋਂ ਮੁੱਕ ਗਿਆ ਠੀਕ ਆ, ਇਹਦੇ ਵਿੱਚ ਕਿਹੜੀ ਗੱਲ ਆ। ਹੋ ਸਕਦਾ ਅੱਗੇ ਵੀ ਮੁੱਕ ਚੁੱਕਾ ਹੋਵੇ, ਪਹਿਲਾਂ ਵੀ ਇੱਥੇ ਜਾਂਦਿਆਂ ਦਾ ਐਕਸੀਡੈਂਟ ਹੋ ਗਿਆ, ਉਦੋਂ ਵੀ ਮੁੱਕ ਹੀ ਜਾਣਾ। ਆਪਣਿਆਂ ਨੂੰ ਵੀ ਪਛਾਣੋ ਭਾਈ, ਜਿਹੜੇ ਪ੍ਰਚਾਰਕ ਆਉਂਦੇ ਆ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਪ੍ਰਚਾਰਕਾਂ ਨਾਲ ਲਿੰਕ ਰੱਖਦੇ ਆ, ਸਟੇਜਾਂ ਤੋਂ ਕਿਤੇ ਨਹੀਂ ਗੱਲ ਹੋ ਰਹੀ। ਹੁਣ ਦਾ ਇਤਿਹਾਸ ਵੀ ਤੁਹਾਡਾ ਵਿਗਾੜ ਕੇ ਸੁਣਾਇਆ ਜਾ ਰਿਹਾ। ਸ਼ਹੀਦੀ ਇਤਿਹਾਸਾਂ ਨੂੰ, ਦੂਜੇ ਇਤਿਹਾਸਾਂ ਨੂੰ ਵਿਗਾੜ ਕੇ ਸਟੇਜਾਂ ਤੇ ਉਹ ਤਾਂ ਗੀਤਕਾਰਾਂ ਵਾਲੇ ਕੰਮ ਕਰਨ ਲੱਗ ਗਏ ਸਾਡੇ ਪ੍ਰਚਾਰਕ। ਜਿੱਥੇ ਅੜਦੇ ਦੇਖਦੇ ਆ ਉੱਥੇ ਹੋਰ ਕੁਝ ਸ਼ੁਰੂ ਕਰ ਲੈਂਦੇ ਆ, ਵਧਾਈਆਂ ਦੇਣੀਆਂ ਸ਼ੁਰੂ ਕਰ ਲੈਂਦੇ ਆ। ਇਹ ਸਾਰੀਆਂ ਚੀਜ਼ਾਂ ਦੇ ਧਿਆਨ ਰੱਖਣ ਦੀ ਲੋੜ ਆ। 40 ਸਾਲ ਆ ਰਿਹਾ, ਸਾਰੇ ਸਿੰਘਾਂ ਨੇ ਦੱਸਿਆ, ਆਪ ਜੀ ਨੂੰ ਬੇਨਤੀ ਕੀਤੀ, ਆਪਾਂ ਵੱਧ ਚੜ ਕੇ ਸਾਰਿਆਂ ਨੇ ਸਹਿਯੋਗ ਦੇਣਾ, ਆਪੋ ਆਪਣਾ ਅੰਦਰ ਪਛਾਣੋ। ਹੁਣ ਇੱਥੇ ਇੰਨਾ ਕੁਝ ਹੋਇਆ, ਅਪਰੂਵਡ ਰਿਪੋਰਟ ਬਣੀ ਆ, ਉਹਦੇ ਵਿੱਚ ਕੌਣ ਭਾਗੀਦਾਰੀ ਆ? ਉਹਦੇ ਵਿੱਚ ਵੀ ਆਪਣਿਆਂ ਦਾ ਬੇੜਾ ਗਰਕ ਹੋਇਆ। ਮੈਂ ਇਸ ਗੱਲ ਕਹਿਣ ਤੋਂ ਕਰੇਜ ਨਹੀਂ ਕਰਦਾ, ਤੁਹਾਡੇ ਆਪਣਿਆਂ ਨੇ ਤੁਹਾਡੀਆਂ ਜੜ੍ਹਾਂ ਵੱਡੀਆਂ। ਸ੍ਰੀ ਸਾਹਿਬ ਦੇ ਪਾਬੰਦੀ ਲਵਾਉਣ ਦੀਆਂ ਕਿੰਨੀਆਂ ਸਾਜ਼ਿਸ਼ਾਂ ਹੋਈਆਂ ਤੁਹਾਡੇ ਲਈ। ਹੁਣ ਯੂਨੀਵਰਸਿਟੀਆਂ 'ਚ ਹੁਣ ਤੁਹਾਡੀਆਂ ਪੱਗਾਂ ਤੇ ਵੀ ਤੁਹਾਨੂੰ ਪਤਾ ਹੋਊਗਾ, ਜਿਹੜੇ ਨੌਜਵਾਨ ਆਪਣੇ ਤੁਹਾਡੀਆਂ ਪੱਗਾਂ ਦੇ ਵਿੱਚ ਵੀ ਵਿਤਕਰਾ ਪਾਤਾ ਵੀ ਆਹ ਪੱਗ ਵਾਲਾ ਜਿਹੜਾ ਪੋਲੀਟੀਕਲ ਬੰਦਾ, ਜਿਹੜਾ ਗੋਲ ਪੱਗ ਵਾਲਾ ਇਹ ਅੱਤਵਾਦੀ ਆ। ਤੁਹਾਨੂੰ ਪਤਾ ਇਸ ਗੱਲ ਦਾ? ਫੋਟੋਆਂ ਲਾ ਕੇ ਪੜਾਇਆ। ਕਾਹਦੇ ਨਹੀਂ ਸਿੱਖ ਆਪਾਂ ਸਿੱਖਦੇ, ਕਾਹਦੇ ਨਹੀਂ ਉਹਨਾਂ ਨੂੰ ਡੱਕਦੇ? ਜੇ ਆਪਾਂ ਕਮੇਟੀਆਂ ਦੀ ਵੀ ਗੱਲ ਕਰਦੇ, ਕਮੇਟੀਆਂ 'ਚ ਆਪਣੇ ਬੰਦਿਆਂ ਨੂੰ ਵੱਧ ਤੋਂ ਵੱਧ ਪ੍ਰੇਰੋ, ਟਾਈਮ ਕੱਢੋ, ਨਾਲ ਉਹਨਾਂ ਦੇ ਕੰਮ ਕਰਾਓ, ਸਹਿਯੋਗ ਕਰਾਓ। ਉਹ ਆਪੇ ਗੰਦੇ ਬੰਦੇ ਬਾਹਰ ਹੋ ਜਾਣਗੇ, ਆਪੇ ਗੰਦੇ ਬੰਦੇ ਬਾਹਰ ਹੋ ਜਾਣਗੇ। ਜੇ ਅਸੀਂ ਜਾਣਾ ਨਹੀਂ, ਦੂਜੇ ਨੂੰ ਪਿੱਟੀ ਜਾਵਾਂਗੇ, ਫਿਰ ਤਾਂ ਕੁਝ ਬਣਨਾ ਨਹੀਂ ਭਾਈ। ਤਗੜੇ ਹੋ ਕੇ ਆਪ ਜਾ ਕੇ ਵਿੱਚ ਸੇਵਾ ਕਰਾਓ, ਅਗਲੇ ਆਪੇ ਨਿਕਲ ਜਾਣਗੇ। ਜਦੋਂ ਥਾਂ ਛੱਡਿਆ ਕੋਈ ਨਾ ਕੋਈ ਤਾਂ ਗੱਡੀ ਖੜੀ ਕਰੂਗਾ ਹੀ। ਜੇ ਪਾਰਕਿੰਗ ਵੇਲੀ ਕਿਸੇ ਨਾ ਕਿਸੇ ਨੇ ਤਾਂ ਗੱਡੀ ਖੜੀ ਕਰਨੀ ਹੈ, ਉਹਦਾ ਕਿਹੜਾ ਉਹਨੂੰ ਲੈਣਾ ਪੈਣਾ ਰੋਡ ਟੈਕਸ ਪੇ। ਅਗਲਾ ਕਹਿੰਦਾ ਮੈਂ ਵੀ ਤਾਂ ਗੁਰਦੁਆਰੇ ਹੀ ਆਉਣਾ, ਮੈਂ ਕਿਹੜਾ ਨਹੀਂ ਆਉਂਦਾ। ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲੋ, ਆਪਾਂ ਆਪਣੀ ਜ਼ਿੰਮੇਵਾਰੀ ਸੰਭਾਲੀਏ। ਮਾਡਰਨ ਦੇ ਨਾਂ ਤੇ ਹੁਣ ਬੱਚੇ ਆਏ ਹੋਏ ਨੇ, ਅੱਧਿਆਂ ਜ਼ਿਆਦਿਆਂ ਨੂੰ ਪੰਜਾਬੀ 'ਚ ਨਾਂ ਨਹੀਂ ਲਿਖਣਾ ਆਉਂਦਾ। ਤੁਹਾਡਾ ਜ਼ੋਰ ਲੱਗਾ ਪਿਆ ਪੰਜਾਬੀ ਤੇ। 3 ਪਰਿਵਾਰਾਂ ਦੀ ਮੈਂ ਇੰਟਰਵਿਊ ਕਰਾਉਣ ਗਿਆ ਇੱਥੇ ਸਟੈਪ ਸੈਂਟਰ ਦੇ ਵਿੱਚ, ਬੱਚਿਆਂ ਨੂੰ ਨਾਂ ਨਹੀਂ ਲਿਖਣਾ ਆਇਆ। ਮੈਂ ਕਦੇ ਬੀਬੀ ਦੇ ਮੂੰਹ ਵੱਲ ਨੂੰ ਦੇਖਾਂਗਾ ਤੇ ਉਹਦੇ ਨਿਆਣੇ ਦੇ ਮੂੰਹ ਵੱਲ ਨੂੰ ਦੇਖਾਂ। ਮੈਂ ਕਿਹਾ ਹਿੰਦੀ 'ਚ ਆਉਂਦਾ? ਕਹਿੰਦੇ ਇੰਗਲਿਸ਼ 'ਚ ਆਉਂਦਾ। ਮੈਂ ਕਿਹਾ ਇੰਗਲਿਸ਼ ਆਉਂਦੀ? ਮੈਂ ਉਹ ਕੁੜੀ ਨੂੰ ਕਿਹਾ, ਮੈਂ ਕਿਹਾ ਇਹਨਾਂ ਗੱਲਾਂ ਕਰ। ਉਹ ਕਹਿੰਦੀ ਉਹ ਵੀ ਨਹੀਂ ਆਉਂਦੀ, ਉਹ ਕਹਿੰਦੀ ਉਹ ਵੀ ਨਹੀਂ ਆਉਂਦੀ ਇਹਨਾਂ ਨੂੰ। ਉਹ ਸਟੈਪ ਸੈਂਟਰ 'ਚ ਕੁੜੀ ਆਪਣੀ ਰੀਚ, ਉਹ ਕਹਿੰਦੀ ਮੇਰੇ 2 ਬੱਚੇ ਸਮੇਤ ਗੁਰਦੁਆਰੇ ਪੜਾਉਣ ਆਉਂਦੀ ਆ, ਮੈਂ ਆਪਣੇ 2 ਬੱਚੇ ਕਹਿੰਦੀ ਪੰਜਾਬੀ ਪੜ੍ਹਨ ਲਾਏ ਆ। ਜਿਹੜੇ ਸਾਡੇ ਉੱਥੋਂ ਆ ਰਹੇ ਆ ਉਹ ਨਾ ਉੱਧਰ ਜੋਗੇ ਨਾ ਉੱਧਰ ਜੋਗੇ, ਨਾ ਉਹਨਾਂ ਨੂੰ ਪੰਜਾਬੀ ਆਉਂਦੀ ਨਾ ਇੰਗਲਿਸ਼ ਆਉਂਦੀ ਆ। ਇੱਥੇ ਵਾਲਿਆਂ ਨੂੰ ਆਪਣਾ ਜ਼ੋਰ ਲੱਗਾ ਪਿਆ। ਭਾਈ ਸੰਭਾਲਣਾ ਕਿਹਨੂੰ ਆ? ਭਈਆਂ ਨੂੰ। ਪਹਿਲਾਂ ਆਪਣਿਆਂ ਨੂੰ ਤਕੜੇ ਕਰੀਏ। ਸਾਰਿਆਂ ਦਾ ਜ਼ੋਰ ਲੱਗਾ ਵੀ ਭਾਈ ਮੈਂ ਹਾਲੇ ਤੋਂ ਟਿਕਟ ਲੈਣੀ ਆ। ਪਹਿਲਾਂ ਆਪਣਿਆਂ ਨੂੰ ਤਕੜੇ ਕਿੱਦਾਂ ਕਰਨਾ, ਉਹ ਵੀ ਆਪਾਂ ਜ਼ੋਰ ਲਾ ਕੇ ਤਕੜੇ ਕਰੀਏ ਉਹਨਾਂ ਨੂੰ। ਨਲਕੇ ਜੋਗਾ ਤਾਂ ਆਪਾਂ ਥਾਂ ਨਹੀਂ ਦੇਣ ਨੂੰ ਤਿਆਰ ਕਿਸੇ ਨੂੰ ਵੀ ਤੂੰ ਇੱਥੇ ਨਲਕਾ ਲਾ ਲਾ। ਉਹਦੇ ਵੀ ਪੈਸੇ ਮੰਗਦੇ ਆ, ਅਗਲੇ ਤੋਂ ਖੋਲਾ ਪਿਆ ਹੋਵੇ ਉਹਦੇ ਵੀ ਮੰਗਦੇ ਆ। ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ, ਆਪਣੀ ਜ਼ਿੰਮੇਵਾਰੀ ਪਛਾਣੀਏ, ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੱਸੀਏ। ਭਾਈ ਤੇਰੇ ਲਈ ਤਾਂ ਛੱਡਿਆ, ਬੱਚੇ ਤੇਰੇ ਗੁਰਸਿੱਖ ਚਾਹੀਦੇ ਆ, ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਚਾਹੀਦੀ ਆ। ਤੁਸੀਂ ਲੋਕਾਂ ਨੂੰ ਆਪ ਤਕੜੇ ਕੀਤਾ, ਕਿਸੇ ਦਾ ਕਸੂਰ ਨਹੀਂ ਹੈਗਾ। ਕਨਵੈਂਟਾਂ 'ਚ ਸਕੂਲਾਂ 'ਚ ਨਿਆਣੇ ਤੁਸੀਂ ਆਪਣੇ ਪੰਡ ਪਾਏ ਆ, ਆਪਣਿਆਂ ਤੇ ਪਾਏ ਹੋਏ ਨੇ। ਇਸ ਕਰਕੇ ਬੇਨਤੀ ਆ, ਆਪਾਂ ਹਮੇਸ਼ਾ ਪੰਥ ਦੇ ਨਾਲ ਆ, ਕੌਮ ਦੇ ਕੂਕਰ ਆ, ਕੌਮ ਦੇ ਸਿਪਾਹੀ ਆ, ਕੌਮ ਦੇ ਨਾਲ ਆ। ਹਮੇਸ਼ਾ ਅਸੀਂ ਚੜ੍ਹਦੀ ਕਲਾ 'ਚ ਇੱਦਾਂ ਹੀ ਰਵਾਂਗੇ, ਚਾਹੇ ਗੁਰੂ ਘਰ 'ਚ ਸੇਵਾ ਮਿਲੇ ਨਾ ਮਿਲੇ, ਕਰੀਏ ਨਾ ਕਰੀਏ, ਸਾਨੂੰ ਕੋਈ ਫਰਕ ਨਹੀਂ। ਚੜ੍ਹਦੀ ਕਲਾ ਦੇ ਨਾਲ ਜਿੰਨਾ ਚਿਰ ਜ਼ਿੰਦਗੀ ਮਹਾਰਾਜ ਨੇ ਬਖਸ਼ੀ ਆ ਉਹਨਾਂ ਚਿਰ ਇਹਨਾਂ ਦੇ ਨਾਲ ਆ। ਇੱਦਾਂ ਹੀ ਸਹਿਯੋਗ ਦਿੰਦੇ ਰਵਾਂਗੇ, ਦਿੰਦੇ ਰਹਿਣਾ ਆ। ਗੁਰੂ ਕਿਰਪਾ ਕਰੇ। ਦੇਖੋ ਬਾਣੀ ਤੇ ਬਾਣੇ ਦੇ ਨਾਲ ਚੜੀਏ, ਗੁਰੂ ਦੇ ਨਾਲ ਜੁੜੀਏ। ਪਹਿਲਾਂ ਗੁਰੂ ਦੇ ਸ਼ਾਂਕੇ ਨਾ ਕਰੀਏ। ਜਦੋਂ ਗੁਰੂ ਦੇ ਸ਼ਾਂਕੇ ਕਰੋਗੇ, ਜਿਹੜਾ ਜਿਹਨੇ ਆਪਾਂ ਨੂੰ ਜ਼ਿੰਦਗੀ ਦਾਤ ਬਖਸ਼ੀ ਆਪਾਂ ਨੂੰ, ਉਹਦੇ ਤੇ ਜਦੋਂ ਸ਼ਾਂਕੇ ਕਰਾਂਗੇ ਫੇਰ ਖੁਆਰੀ ਹੋਣੀ ਆ। ਚਾਹੇ ਅੱਜ ਕਰਾ ਲਿਓ, ਚਾਹੇ ਕੱਲ ਨੂੰ ਕਰਾ ਲਿਓ। ਗੁਰੂ ਦੇ ਨਾਲ ਜੁੜੀਏ, ਆਪਣੇ ਇਤਿਹਾਸ ਦੇ ਨਾਲ ਜੁੜੀਏ, ਆਪਣੇ ਬੱਚਿਆਂ ਨੂੰ ਸਿੱਖੀ ਸਿਖਾਈਏ, ਪੰਜਾਬੀ ਸਿਖਾਈਏ, ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹਾਈਏ।
ਗੁਰੂ ਮਹਾਰਾਜ ਕਿਰਪਾ ਕਰਨਗੇ। ਜਦੋਂ ਬੱਚਿਆਂ ਨੂੰ ਇਤਿਹਾਸ ਪੜ੍ਹਾਇਆ ਹੋਊਗਾ ਉਹਨਾਂ ਦੇ ਅੰਦਰ ਆਪੇ ਹੀ ਜ਼ਮੀਰ ਜਾਗ ਪੈਣੀ ਆ, ਉਹਨਾਂ ਨੂੰ ਆਪੇ ਹੀ ਆਪਣੀ ਜ਼ਿੰਮੇਵਾਰੀ ਦਾ ਪਤਾ ਲੱਗਣ ਲੱਗ ਜਾਣਾ ਵੀ ਸਾਨੂੰ ਬਾਹਲਾ ਲੋੜ ਨਹੀਂ ਪੈਣੀ। ਪਰ ਇਹ ਗੱਲ ਆ, ਜਿੱਥੇ ਬਾਣੀ ਤੇ ਬਾਣਾ ਪੜਾਉਣਾ ਆ ਉੱਥੇ ਨਾਲ ਇਤਿਹਾਸ ਜ਼ਰੂਰ ਪੜਾਓ। ਸੰਤ ਕਹਿੰਦੇ ਹੁੰਦੇ ਸੀ ਉੱਥੇ ਭਾਈ ਮਤੀ ਦਾਸ ਦੀ ਫੋਟੋ ਰੱਖਿਆ ਕਰੋ, ਉੱਥੇ ਚਰਖੜੀ ਦੀ ਫੋਟੋ ਰੱਖਿਆ ਕਰੋ। ਫੋਟੋਆਂ ਤਾਂ ਲਾ ਲਈਆਂ ਅਸੀਂ, ਹੁਣ ਕਹਿਣਾ ਤਾਂ ਨਹੀਂ ਚਾਹੀਦਾ, ਫਿਰ ਇੱਥੇ ਵੀ ਕਈਆਂ ਨੂੰ ਵੱਟ ਚੜ੍ਹ ਜੂਗਾ। ਭੁੱਲਾਂ ਚੁੱਕਾਂ ਦੀ ਖਿਮਾ, ਚੜ੍ਹਦੀ ਕਲਾ ਦੇ ਨਾਲ ਆਪਾਂ ਇਹ ਜਿਹੜੇ ਕਾਰਜ ਕਰਨੇ ਆ। ਇਸ ਕਰਕੇ ਆਪਣੇ ਵਿੱਚ ਬੈਠੇ ਜਿਹੜੀਆਂ ਭੇਡਾਂ ਉਹਨਾਂ ਨੂੰ ਵੀ ਪਛਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਗਤ ਇੱਥੇ ਪਹੁੰਚੀ ਆ, ਬਹੁਤ ਸ਼ਾਰਟ ਨੋਟਿਸ ਦੇ ਵਿੱਚ ਜਿਹਨਾਂ ਕਾਰਜਾਂ ਲਈ ਆਪਾਂ ਅੱਜ ਟੈਸਟ ਕੀਤਾ ਸੀ, ਜਿਵੇਂ ਕਿਸਾਨ ਮੋਰਚਾ, ਵਾਰਸ ਪੰਜਾਬ ਦੇ ਭਾਈ ਅਮਰਤਪਾਲ ਸਿੰਘ ਦੇ ਸਾਥੀਆਂ ਨੇ ਜੋ ਭੁੱਖ ਹੜਤਾਲ ਰੱਖੀ ਉਹਦੇ ਸੰਬੰਧ ਵਿੱਚ, ਅਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿੱਚ ਜੋ ਆਪਾਂ ਪ੍ਰੋਟੈਸਟ ਰੱਖਿਆ ਸੀ, ਉਹਦੀ ਹੁਣ ਸਮਾਪਤੀ ਹੈ। ਜਿੰਨਾ ਵੀ ਮੀਡੀਆ, ਚਾਹੇ ਟੈਲੀਵਿਜ਼ਨ ਵਾਲੇ, ਸੋਸ਼ਲ ਮੀਡੀਆ ਵਾਲੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਸੰਗਤ ਆਈ ਦਾ ਧੰਨਵਾਦ, ਗੁਰਦੁਆਰੇ ਦੇ ਪ੍ਰਬੰਧਕਾਂ ਦਾ ਧੰਨਵਾਦ ਜਿਹੜੇ ਤੇ ਸਾਰੇ ਪਹੁੰਚੇ ਹਨ। ਸੋ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।